फतेहपुर गर्भ की टीम और जिहड़ी टीम इधर ग्राउंड नंबर तीन चो जित गई रायपुर के महला चौक का मैच है जिहड़ी टीम जित गई दबाण लाओ जी प्ले आ मैच बरे पीछा है लाओ सामने मैच बड़ा टॉप का खेडा जाएगा इधर रायसर की टीम आ गई मैं तक रहा ग्राउंड नंबर दो इधर स्टेज वाली साइड पहला स्कोर रायसर दे हिस्से जुड़ गया जी टीम जी यूपी शास्त्री चैने वाल हार गई वीरे यूपी नु जी रायसर की टीम के खाते में जा जुड़ गई है वी रन जीतने नु सूरमा हर दम रहे तैयार ओदी जित हमेशा दोस्तों आओ जेड़ा पहला करजे वार ओदी जित हमेशा दोस्तों आओ जेड़ा पहला करजे वार पहली सफलता रायसर की टीम के खाते में जुड़ गई है सेंटर च जस्सा है नाल खब्बे पासे जेड़ा मुंडा सरदार खेड़दा बंटी है भी मुंडे की खेड बड़ी साफ सुथरी है नाल जस्सी है और खब्बे हत्ता जेड़ा बाहर का खिलाड़ी खेड रहा अज रायसर की टीम के लिए है मेरे मित्रों कलाले वाला लड्डू है और नाल तिंद है एक वड्डी टीम जिहड़ी शिकारी है नेड़ते गगन खेड़दा मुंडा है ये भी कई मेलियां दा बेस्ट रहण दा मान हासिल करी बैठा है लाओ पहले दो नंबर जिहड़े है वह रायसर की टीम के खाते में जुड़ गए हैं और यूपी की टीम के लिए है मैं तक रहा भी पहियाल दा चौंटी है और सेंटर दे विच है नाल खब्बे पासे लव कोश है मुंडे का नाम जिहड़ा मुंडा नेड़ते खेड़दा फौजी साहब यह भी मुंडा मोटरसाइकिल का जेतू है ये भी खेड़ बड़ी निराली है ते नाल मैं टकरियां भी सज्जे पासे जिहड़ा खिलाड़ी खेड़दा है जोगिंदर नाम है पर प्यार दे नाल ये मुंडे नूं दुनिया शास्त्री कहती है मैच टॉप का है और सामने कमाल जिहड़ी हो गई है मेरे मित्रों पहले तीन नंबर जिले बरनाले की टीम रायसर की टीम के खाते में जुड़ गई है ला भी ग्राउंड नंबर तीन के पॉइंट दसी राजू कितने कितने वीरे बड़े भाई दस्यो पॉइंट कहां पे मेरा 30 किलोमीटर है हां हां सत गया 10 11 ठीक है रविंद्र सिंह जीमा जी ओए टूटी है नहीं कोई पैर तो उन्होंने मैच कहते तकड़ा खेडिया जा रहा है मेरे भीरियो शुरुआती पॉइंटा दे विच लीड जिहड़ी जरूर रायसर दी टीम ने लै ली आ पर ऐन दुनिया नूं उम्मीद आ वी मैच कांटे की टक्कर होणी है मेरे भीरियो क्योंकि टीमां दोवें उच्चकेटी दीआं ने दुनिया दे वड्डे पलक ते वाले नाल दी दुनिया दे आ मैच दे विच भिड़दे आ करते वड्डे आ ते कहिंदे मैच तकड़ा खेडिया जा रहा रायसर ते कहिंदे शास्त्री यूपी दीआं टीमां दे दरम्यान ते मुंडे कहिंदे बल्ले बल्ले करवा रहे आ प्रदर्शन किया इधर कहते खेल के मैदान अंदर लग्या हो जोर कहते खिलाड़ियों का बल्ले भाओ तेरे भूले आ मैच टॉप का है मैच क्वार्टर देख लो शुरू होने लग्या आओ लग्या कप का फैसला होने देखो मारी होई है विसल देखो रेफरी ने है ते दर्शक लगे ने ताड़ियां लाउण देखो ते दोवें टीमां लाउणगियां जोर पूरा मार लैंदा है बाजी हुण कौण देखो मार लैंदा है बाजी हुण कौण देखो
पहले चार जोड़ते हैं और सामने पांचवे की मुंडे तैयारी आओ जोड़ते जवानी होंगी है उमरां दा खेड बई है आओ सामने है रायसर वाले जसे ने ट्राई की है पांचवां नंबर कौन जोड़ता अपनी टीम के लिए है ते जा सर्विस होगी चेंज ये तो टाइम ने दसना मेरे मित्रों क्योंकि मैच मेरे मित्रों हाल ही कुछ कहा जा सकता है भी कि टीम ने जितना है उधरले पासे आम मुंडे का तजर्बा सिर चढ़ के बोलता है इनू दुनिया वाली वालदा उस्ताद कहती है कि भरिया जे होवे गीजा ते जिंदगी का मेला हुंदा है और पुछदा नहीं कोई इत्थे जे नहीं पल्ले धेला हुंदा है ते बह के चरणा विच सिखे है असली उह चेला हुंदा है सुर दे विच वजे सदा जो उसे नू साज कहिंदे है ते जी तो गुण लईए काका ओनू उस्ताद कहते हैं आओ जी तो गुण लईए काका ओनू उस्ताद कहते हैं उस्तादा वर्गे प्लेयर पुजे हुए ने पहली सफलता केड़े खिलाड़ी ने जोड़नी है भैया का चौंटी कोई बाल लाउंदा है ते जां फिर जूबी वाले भूरे ने कमाल कोई करनी है पर कली कली अख जड़ी है शास्त्री ते टिकी हुई है भी आ मुंडे दे कलाकारी है वड्डी है मेरे मित्रो मैच टॉप दियां टीमां दा जितूगा कौन इहदे टाइम दसूगा आओ दोनों टीमां दा जोर जिहड़ा हद्दों वध लग्गिया पिया है वाह ओए जसी एंड कमाल कर गया मुंडा सर्विस एक बार फिर चेंज है 4-0 लाओ 4 पॉइंट अभी लीड के मेरा इस फर्दी टीम ने ले रही है मेरी व्यू बल्ले बल्ले कदे बोडे करवाउंदे जा रहे हैं 4-0 राय सर इधर खाता नहीं खुल्या जी नाल वेले हो गया पर हले तक बैठे है क्योंकि बोडे शवाई है मेरी व्यू फिर वालीबाल दे गोपी बैठा नाल कदे रुड़की वर्गे बैठे है बोडे चर्चे खिलाड़ियां दे पर मैं ते कहंदे तगड़ा खेलिया जा रहा है फील्ड दे मैदान अंदर है बुड्ढा कहंदे समीर राय सर जसा ट्राई करदा 4 पॉइंटा दी मैं भी लीड हो गई है जट्टी पासी करनी भैड़िया नौजवाना है बाला लाउणियां भैड़िया ने शास्त्री जी तजर्बा दिखाउणा भैड़ा सरबंधी 4 पॉइंटा दी लीड और रायसर दी टीम ने से आ मैच कहते उच्च कोटी का दुनिया चुड़ी बैठी है भी मैच कहते तगड़ा खेलिया जा रहा है जितने वाली सैमी खेलेगी और सामने पहले पांच जोड़ के मुंडिया ने कहते दुनिया सोचा दे विच आओ मुंडे कहते यूपी वाले सोचा दे विच पाते ने है पांच पॉइंट है रायसर दे और यूपी वाले मुंडिया का हले खाता नहीं खुलिया मेरे मित्रों और सामने कले कले की अख हूं रायसर वाले चोबर दिया है गुरां दा लाल भी मेरे मित्रों ऐन टिकटकी ला के मैचों का आनंद माणदा है इधर 3 नंबर ग्राउंड से भी है लास्ट क्वार्टर फाइनल जिहड़ा आपां तक रहे खेड दे मैदान च चल रहा है जितण वाली टीम ने खेडना है दवान खेड़े वाले चोबरां दे नाल ते पेचा मेरे मित्रों वो भी जिहड़ा वड्डा पैणा है खेड दे मैदान दे विच कदे ना ग्राउंड च वजन थापियां मेदियां च सिटने जे चौल ते कड़ी है ते उन्हां की आजादियां दा रेट पुछना जिन्हें भाई सराबे दी है किताब नहीं पढ़ी है ते ढिलों टाने पैर छड़ दे निशान जितदे है आओ नरूए दे चेले है अफगान जितदे है ते टरुआ दे नानके लाहौर नहीं हुंदे लिमटा ते चक्कियां ना जान अणखा ते अकलां नूं पैंदे कदे चोर नहीं हुंदे है आओ लिमटा ते चक्कियां ना जान अणखा अकलां नूं पैंदे कदे चोर नहीं हुंदे है 5 ते 0 दी टक्कर आओ बईयाल दा चौंटी मेरे मित्रों ट्राई ते करदा है पर रायसर वाले मुंडे है बाल कोई खांदे नहीं है ये मोड़ी तुरे आउंदे है ये मुंडिया का भी डिफेंस जेड़ा मन्या पर मन्या है रायसर वाला जसी है आओ रायसर दे जसे ने कहते मेरे मित्रों ट्राई ते कीती है आम मुंडे नूं दुनिया वालीबाल दी तोप कहती है फौजी साहब आओ कमाल जड़ी हो गई है भूरे ने ट्राई कीती है मेरे मित्रों पर सब दे दिलां दीआं धड़कणां तेज ने है पहले 5 पॉइंट जुड़ गए ने है ते जसी है तू तगड़ा रही है ਪਈਏ ਵਾਲੀ ਇਹਦੀ ਅੱਖ ਮੈਨੂੰ ਤੇਰੇ ਤੇ ਲੱਗਦੀ ਹੈ ਔਰ ਸਾਹਮਣੇ ਆਓ ਆਓ ਤੇਰੇ ਆ ਲੈ ਵੀ ਬਾਈ ਰਾਇਸਰ ਦੀ ਟੀਮ ਦਾ ਜੇ ਪ੍ਰਦਰਸ਼ਨ ਵਧੀਆ ਲੱਗਿਆ ਇੱਕ ਤਾੜੀ ਮਾਰੋ ਪਹਿਲਾਂ ਰਾਇਸਰ ਦੀ ਟੀਮ ਦੇ ਲਈ ਹੈ ਪਹਿਲੇ 6 ਹੋ ਗਏ ਸੋਨੀ 6 ਔਰ ਉਧਰਲੇ ਪਾਸੇ ਖਾਤਾ ਨਹੀਂ ਖੁੱਲਿਆ ਮੈਂ ਪਹਿਲਾਂ ਦੱਸਿਆ ਹੈ ਵੀ ਜਿਹੜੇ ਦਿਨ ਫਿੱਟ ਹੁੰਦਾ ਹੈ
दुश्मन नाल पंगा लईए ते मुड़के ना आओ ढिले पईए नक विच दम करके रहीए एवे कोई न्यौदा नहीं है एक बारी लग्या वेला मुड़ के हाथ आउंदा नहीं है एक बारी लग्या वेला आओ आ गया रैसर वाली काम आउंदा है पर होगी कमाल है मेरे मित्रों खेड दे मैदान दे विच जीरो से चेंज आ जी मोटरसाइकिल जिते है मुंडे ने किसी गल जिते है क्यों बद बल्ले बल्ले करवा गई है मुंडे कहते तगड़ा प्रदर्शन है तगड़ा मैच है दुनिया कहते टको टकी जिथे बैठी है उची रह गई है दवान खेड सैमी एवरे जी रायकोट के महला चो जितू इना जेतू सैमी खेडू फतेहपुर ना रवि ना बी इधर कहते चर्चे उधर नहीं पता तरने की स्कोर आ रिजल्ट दसांगे भाई दूर बैठा था स्कोर दुनिया स्टार्ट करते इधर चर्चे है इधर ड्रामा दी कहते दुनिया दबानी है मुंडा कहते बल्ले बल्ले करवाउण दा दम रख जो अंडर हैंड दे नाल चर्चे बड़े भी चेंज होंगे नंबर जुड़ता गल कहते समय की होनी है वड्डियां नूं फिकर पै जांदा जो इधरले पासे मेरे मित्रों जस्से दे बाल हुंदी है चुनौती बनिया पिया है लावी रायसर वालिया जसी मैं तैनू पहला भी कहा भी मैनू बइए वालिए दी अख तेरे ते लगदी है आओ सामने कलारे वाला लड्डू ट्राई करदा तजर्बा बड़ा मुंडे दा है खेड दे मैदान दे विच पर पहली सफलता दे लई है मुंडे कहिंदे जद्दोजहद कर रहे ने आओ खेड दे मैदान दे विच मेरे मित्रों भी 64 फुट थां विच 12 खड़ते अज वेखी चंद किवें नवे चढ़ते नवा पड़ना रिकॉर्ड ते पुराना टुटूगा अज नियामतपुर दा मेला वेखो कौन लुटूगा पैण दियां शाटां ते स्मैश वजूगी है हुण गल मित्रों टिकाने लगूगी है आओ हुण गल मित्रों टिकाने लगूगी है गल ते हुण टिकाने लगनी है ना ते बाल ओ टिकण दिंदे आ मेरे मित्रों ते ना बाल ए टिकण दिंदे आ पर मेरे मित्रों कमाल हो के रहनी है जां ते रायसर वाले ते कली कली आखा है भी इहने कोई ना कोई थप्पड़ पा के कमाल जिहड़ी कर देनी है और जां फिर मेरे मित्रों कले कले दी अख मुंडे दी गलबात हो रही है पर बई वालिया ऐदा बाला मोड़न नाल गल नहीं बननी है और नंबर ते तेरे मित्रा बल लागे जोड़िया जाना है ये तेनू भी पता है आओ खेड दे मैदान विच खिच दी लकीर ते हुण पता लगू भाई की दा तगड़ा शरीर पर मेरे मित्रों जिन्हां दी किस्मत अज तेज होवेगी है जेडे मेहनत वद करके आए ने ओ जित जाणगे है ते बाकी कुछ ना कुछ आओ कटला बुद्ध तलेरिया दी तिती होनी है मां ने इनू गुड़ती है हौसला बुलंद इंस्टाग्राम ते आ जानी है तड़के
ਮੋਲੀ ਪੈੜੀ ਬਾਲ ਮਾਰੀ ਆ ਤਾਂ ਯਾਰ ਰੌਲਾ ਜੱਸੇ ਦਾ ਐਵੇਂ ਧਾਨੀ ਪਿੰਡ ਪਿੰਡ ਰੌਲਾ ਜੱਸੇ ਦਾ ਇਹ ਆ ਅੱਸਿਆ ਬਹੁਤ ਠੀਕ ਆ ਬਈ ਗਿੱਲ ਪਰਿਵਾਰ ਦਾ ਨੰਬਰ ਜੋੜ ਗਿਆ ਇਹਦਾ ਯਾਰ ਐਮੀ ਮੈਂ ਗਿਆ ਉਹਦੇ ਕੋਲੇ ਹੱਥ ਟੈਟੂ ਸਾਪ ਦੇਣਾ ਸੀ ਇਹਨੇ ਜੱਸੇ ਨੇ ਜੇ ਇਹ ਜੀ ਮੂਹਰੇ ਕਰ ਲੈਣਾ ਔਰ ਜੋਗਾ ਸਾਹਿਬ ਐਮੀ ਪੈਸੇ ਦਿੱਤੇ ਉਹਨੂੰ 5000 ਤਿੰਨ ਨੰਬਰ ਦੇ ਪੁਆਇੰਟ ਪੁੱਛ ਕੇ ਦੱਸੀ ਜੋਗੇ ਬਈ ਜਿਹਨੇ ਟੈਟੂ ਬਣਾਉਣਾ ਜੱਸੇ ਮੂਹਰੇ ਹੋ ਜਾਓ ਬਾਲ ਬਣਾ ਕੇ ਬਈ ਗੱਲ ਸਿੱਧੀ ਆ 1100 ਜੱਸੇ ਮਾ ਬਾਲ ਤੋਂ ਖੁਸ਼ ਹੋ ਗਏ ਟੀਮ ਜਿਹੜੀ ਜਿੱਤ ਗਈ ਆ ਸੈਮੀ 'ਚ ਪਹੁੰਚ ਗਏ ਨੇ ਮੁੰਡੇ ਵੱਡੀਆਂ ਮੁਬਾਰਕਾਂ ਨੇ ਆ ਬਾਤ ਖੁਸ਼ ਹੋ ਗਏ ਮੁੰਡੇ ਫਾਈਨਲ ਜਿੱਤਣਗੇ ਤੇ 10000 ਦਿੱਤਾ ਜਾਣਾ ਚੰਡੀ ਖੇੜਾ ਖੜਦਾ ਕੀਦਾ ਆ ਗਿਆ 1100 ਮਾਣ ਕਰ ਦਿਆਂਗੇ ਮੁੰਡੇ ਦੇ ਬਹੁਤ ਬੜਾ ਧੰਨਵਾਦ ਹੈ ਬੁੱਧ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਸਾਡਾ ਵੱਡਾ ਬਾਈ ਹੈ ਬੁੱਧ ਸਿੰਘ ਬਾਜਵਾ ਕੈਨੇਡਾ ਵਾਲਾ ਉਹ ਵੀਰ ਨੇ ਆ ਬਾਤ ਤੋਂ ਖੁਸ਼ ਹੋ ਕੇ ਜੱਸੇ ਦੀ 1100 ਰੁਪਏ ਜਿਹੜਾ ਪੁੱਜਦਾ ਕੀਤਾ ਗਿਆ ਮੈਂ ਤੇ ਦਿਲੋਂ ਧੰਨਵਾਦ ਕਰਦਾ ਸਾਡੇ ਬੱਲੇ ਬਾਈ ਦਾ ਉਹ ਤਾਂ ਬਾਹਰ ਫੋਨ ਪੇ ਕਿਵੇਂ ਕਰ ਦੂ ਨਾ ਨਾ ਇਹ ਤਾਂ ਪਹਿਲਾਂ ਦਾ ਕਰਿਆ ਵਾ ਤਾਂ ਕਿਸੇ ਨੇ ਬੇਸਣਾ ਹੋ ਬਹੁਤ ਤਾਂ ਕਰੇ ਤਾਂ ਨਹੀਂ ਪੈਸੇ ਮੈਨੂੰ ਇੱਕ 1100 ਆ ਬਾਈ ਨੇ ਭੇਜੇ ਕਿਹੜੇ ਨੇ ਕਿਹਦੇ ਕਿਹਦਾ ਭੇਜਿਆ ਵਿਸ਼ਾਲ ਵੀਰੇ ਦੱਸਿਓ ਮੜਾ 1100 ਤੁਹਾਡਾ ਪਹੁੰਚਿਆ ਮੇਰੇ ਕੋਲੇ ਵਿਸ਼ਾਲ ਵੀਰੇ ਕਿਹਦੇ ਲਈ ਉਹ ਕਰਿਓ ਮੜਾ ਕਨਫਰਮ ਜੀ ਕੀ ਆ 500 ਜੱਸੇ ਦਾ ਠੀਕ ਆ ਜੀ ਹੋਰ ਦੱਸਿਓ ਜੀ ਵਿਸ਼ਾਲ ਜੀ 600 ਰਹਿ ਗਿਆ ਪਿੱਛੇ ਹੋਰ ਵਿਸ਼ਾਲ ਵੀਰੇ ਹੋਰ ਦੱਸਿਓ ਜਿਹੜਾ 600 ਰਹਿ ਗਿਆ ਜੀ 500 ਦਾ ਜੱਸੇ ਦਾ ਹੋ ਗਿਆ ਬਾਲ ਤੋਂ ਖੁਸ਼ ਹੋ ਗਏ ਠੀਕ ਆ ਜੀ ਬਤਾ ਦਿਓ ਜੀ 500 ਦੇ ਦਾਂਗਾ ਪਿਛਲੀ ਬਾਲ ਤੋਂ ਖੁਸ਼ ਹੋ ਕੇ ਵਿਸ਼ਾਲ ਆ ਬਾਈ ਸਾਡੀ ਜ਼ਿੰਦਗੀ ਦੇ ਪਿਆਰੇ ਵੀਰ ਆ ਉਧਰ ਮੇਰੇ ਮਿੱਤਰੋ ਪੁੱਤ ਸਿੰਘ ਬਾਜਵੇ ਦਾ ਕਹਿੰਦੇ ਕੈਨੇਡਾ ਵਾਲੇ ਦਾ ਸਹਿਜਣਾ ਪਿੰਡ ਹੈ ਬੜਾ ਮਾਣ ਕਰਦਾ ਵੀਰ ਸਾਡਾ ਪਰ ਚੱਲਦਾ ਹੋਇਆ ਮੈਚ ਖੇਡਦੇ ਗਰਾਊਂਡ ਦੇ ਅੰਦਰ ਲਓ ਸਾਹਮਣੇ ਮੇਰੇ ਮਿੱਤਰੋ ਤਿੰਨ ਫੇਰ ਪਰ ਮੈਨੂੰ ਕਲਾਲੇ ਵਾਲਾ ਗੱਡੂ ਤਿਆਰ ਪਰ ਤਿਆਰ ਹੈ ਖੇਡਦੇ ਗਰਾਊਂਡ ਦੇ ਅੰਦਰ ਮੈਚ ਦੇ ਚੋਟੀ ਦਾ ਬੜਾ ਸੋਹਣਾ ਖੇਡਿਆ ਜਾ ਰਿਹਾ ਹੈ ਖੇਡਦੇ ਮੈਦਾਨ ਦੇ ਅੰਦਰ ਬਈ ਵਾਲਿਆ ਲੋਕੀ ਤੈਨੂੰ ਪ੍ਰਿੰਸ ਕਹਿ ਕੇ ਆਵਾਜ਼ਾਂ ਮਾਰਦੇ ਆ ਜੱਟਾ ਆਹ ਦੁਨੀਆ ਨੂੰ ਦੱਸਣਾ ਪੈਣਾ ਖੇਡਦੇ ਮੈਦਾਨਾਂ ਦੇ ਵਿੱਚ ਵੀ ਮੈਨੂੰ ਦੁਨੀਆ ਪ੍ਰਿੰਸ ਕਹਿੰਦੀ ਹੈ ਤੇ ਕਹਿੰਦੀ ਕਿਸੇ ਕਿੰਨੇ ਹੋ ਗਏ ਸੋਨੀ ਸੱਤ ਜੀਰੋ ਸੱਤ ਜੀਰੋ ਹੋ ਗਏ ਵੀਰੇ ਸੱਤ ਰੈਸਰ ਦੇ ਨਾਲ ਮੈਨੂੰ ਲੱਗਦਾ ਵੀ ਅੱਜ ਕੁਰਕਸ਼ੇਤਰ ਦੇ ਵਿੱਚ ਵੀ ਰੌਣਕਾਂ ਲੱਗਣੀਆਂ ਸਾਜਣਾ ਸਾਧਨ ਬਸ ਜੌਂਟੀ ਨੂੰ ਪਾਇਓ ਪਾਣੀ ਇਨੋ ਹੈ ਆ ਵੀ ਲੈ ਆਓ ਦੀਵਾਨ ਖੇੜਾ ਦੀ ਇਹ ਵੀ ਟੀਮਾਂ ਵੀਰੇ ਪਹਿਲੇ ਸੈਮੀ ਲਈ ਤਿਆਰ ਬਰ ਤਿਆਰ ਰਹਿਣਗੇ ਜੀ ਰਾਏਕੋਟ ਦੇ ਦੀਵਾਨ ਖੇੜਾ
ਖਾਲਸਾ ਜੀ ਇਨੋ ਹੈਗਾ ਇਨੋ ਮੈਚ ਕਰਵਾਇਆ ਜਾਵੇਗਾ ਇਨੋ ਦੀਆਂ ਕੁੜੀਆਂ ਵੀ ਲਾਇਆ ਕਰੋ ਪੰਜ ਚਾਰ ਜੀ ਕਿਹੜੇ ਗਰਾਊਂਡ ਤੇ ਕਰਾਉਣਾ ਜੀ ਮੈਚ ਦੀਵਾਨ ਖੇੜਾ ਤੇ ਰਾਏਕੋਟ ਉਹ ਕਮੇਟੀ ਦੱਸੂ ਵੀਰੇ 7 ਮਿੰਟ ਦੀ ਰੈਸਟ ਹੈ ਕਮੇਟੀ ਦੱਸੂ ਕਿੱਧਰ ਕਰਾਉਣਾ ਜੀ ਉਹ ਮੈਚ ਖੇਡ ਕੇ ਗਈ ਹੈ ਬੜੀਆਂ ਤਗੜੀਆਂ ਬਾਲਾਂ ਮਾਰੀ ਆਉਂਦਾ ਹੈ ਦੀਵਾਨ ਖੇੜ ਦੀ ਟੀਮ ਦੇ ਨਾਲ ਜਿਹੜਾ ਸੈਮੀ ਫਾਈਨਲ ਮੈਚ ਹੋਵੇਗਾ ਲੈ ਵੀ 7 ਹੋ ਗਏ ਸੋਨੀ ਪੰਡ ਜੀ 7 ਨੰਬਰ ਹੋ ਗਏ ਜੀ ਰਾਏਸਰ ਦੀ ਟੀਮ ਦੇ ਹਾਂਜੀ ਰਣਜੀਤ ਜੋਹਲ ਜਨੇਤਪੁਰਾ ਜੀ ਕੀ ਹਾਲ ਆ ਜੀ ਇਹ ਲਾਸਟ ਕੁਆਟਰ ਚੱਲੀ ਜਾਂਦਾ ਰਣਜੀਤ ਯੂਪੀ ਤੇ ਰੈਸਰ ਦਾ ਰੈਸਰ ਦੇ 7 ਨੇ ਇੱਧਰ 0 ਆਇਆ ਯੂਪੀ ਦੀ ਇਹ ਲਾਸਟ ਕੁਆਟਰ ਫਾਈਨਲ ਮੈਚ ਆ ਰਣਜੀਤ ਵੀਰੇ ਇਹਨਾਂ ਦੀ ਜੇਤੂ ਰਵੀ ਨਾਲ ਖੇਡੂ ਪਹਿਲਾ ਦੂਜਾ ਸੈਮੀ ਪਹਿਲਾ ਸੈਮੀ ਰੈਕੋਰਡ ਤੇ ਰਵੀ ਦਾ ਬਾਈ ਫਤਿਹਪੁਰ ਚ ਖੇਡਦਾ ਰਵੀ ਕੋਈ ਸ਼ੱਕ ਨੀ ਮੇਰੇ ਮਿੱਤਰੋ ਖੇਡ ਗਰਾਊਂਡ ਦੇ ਅੰਦਰ ਰਣਜੀਤ ਵੀ ਲਾਈਵ ਆ ਜਨੇਤਪੁਰ ਦਾ ਜੇ ਕਿਤੇ ਇੱਥੇ 19-21 ਹੋ ਗਈ ਫਿਰ ਆਣ ਨਾ ਨਾ ਯੂਪੀ ਤੱਕ ਧਰਮਪ੍ਰੀਤ ਹੀ ਚੱਲੂ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਸਾਹਮਣੇ ਮੈਂ ਚੋਟੀ ਦਾ ਉਧਰ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਹੈ ਸਾਡਾ ਵੱਡਾ ਬਾਈ ਮੇਰੇ ਮਿੱਤਰੋ ਰਣਜੀਤ ਚੌਲ ਜਨੇਤਪੁਰੇ ਦੀ ਧਰਤੀ ਦਾ ਉਹ ਵੀਰ ਵੀ ਲਾਈਵ ਜੁੜਿਆ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਰ ਗੱਲਾਂ ਬਾਤਾਂ ਕਹਿੰਦੇ ਮੇਰੇ ਮਿੱਤਰੋ ਪ੍ਰਤਾਪ ਸਪੋਰਟਸ ਵਾਲੇ ਵੀਰਾਂ ਦੀਆਂ ਆਹ 7 ਸਮੁੰਦਰੋਂ ਪਾਰ ਹੁੰਦੀਆਂ ਪਰ ਇੱਧਰ ਵੀ ਮੈਂ ਜਿਹੜਾ ਚੋਟੀ ਦਾ ਖੇਡਾ ਜਾ ਰਿਹਾ ਸ਼ਾਸਤਰੀ ਦੀ ਟੀਮ ਨੇ ਵੀ ਮੇਰੇ ਮਿੱਤਰੋ ਬਹੁਤ ਵੱਡੇ ਵੱਡੇ ਮੇਲੇ ਜਿੱਤ ਕੇ ਤੇ ਇਤਿਹਾਸ ਰਚੇ ਹੋਏ ਹੈ ਪਰ ਅੱਜ ਤੇ ਗੱਲਬਾਤ ਜਿਹੜੀ ਵੱਡੀ ਹੈ ਖੇਡ ਮੈਦਾਨ ਦੇ ਅੰਦਰ ਉਹ ਮੁੰਡੇ ਧਰ ਧਰ ਕਰਵਾਈ ਆਉਂਦੇ ਆ ਵੀ ਮੁੰਡਿਓ ਟੱਟ ਬੈਠਕਾ ਮਾਰੋ ਕੁੜੀਓ ਆਪਣਾ ਰੂਪ ਸਵਾਰੋ ਤੁਹਾਨੂੰ ਕੀ ਮਜਬੂਰੀ ਹੈ ਵੀ ਬਾਕੀ ਦੇ ਕੰਮ ਬਾਅਦ ਚ ਪਹਿਲਾਂ ਸਿਹਤ ਜ਼ਰੂਰੀ ਹੈ ਸਿਹਤਾਂ ਜ਼ਰੂਰੀ ਹੈ ਇਹਨਾਂ ਮੁੰਡਿਆਂ ਦੀਆਂ ਤੇ ਫੇਰ ਜਾ ਕੇ ਕਿਤੇ ਮੰਜ਼ਲਾਂ ਸਰ ਹੁੰਦੀਆਂ ਨੇ ਖੇਡਦੇ ਗਰਾਊਂਡਾਂ ਦੇ ਅੰਦਰ ਆਹ ਕਹਿੰਦੇ ਇਹਨਾਂ ਦੇ ਪਿੰਡਾਂ ਦੇ ਮੁੰਡਿਆਂ ਜਿਹੜੇ ਆਹ ਵੱਡਾ ਮੇਲਾ ਕਰਵਾ ਰਹੇ ਹੈ ਤੇ ਵੀਰਾਂ ਦਾ ਵੱਡਾ ਧੰਨਵਾਦ ਆ ਸ਼ਹੀਦ ਪ੍ਰੀਤਮ ਸਿੰਘ ਮੇਰੇ ਮਿੱਤਰੋ ਆਪਾਂ ਕਹਿ ਦਈਏ ਵੀ ਪ੍ਰੀਤਮ ਸਿੰਘ ਵੀਰ ਚੱਕਰ ਖੇਡ ਸਟੇਡੀਅਮ ਦੇ ਵਿੱਚ ਲੱਗੀਆਂ ਹੋਈਆਂ ਰੌਣਕਾਂ ਨੇ ਆਹ ਵੱਡਾ ਮੇਲਾ ਤੇ ਮੈਨੂੰ ਲੱਗਦਾ ਵੀ ਲਾਸਟ ਜਿਹੜਾ ਬਾਲ ਓਏ ਚੌਂਟੀ ਸਰਾ ਬਾਲ ਯਾਰ ਬਹੁਤ ਤਗੜੀ ਬਾਲ ਮਾਰੀ ਆ ਸਿੰਗਲ ਲੈਣ ਹਾਂ ਇਹ ਚੌਂਟੀ ਪਈਏ ਆਲ ਪਿੰਡ ਦਾ ਇਹਨੂੰ ਐਵੇਂ ਨਹੀਂ ਥੋੜੀਆਂ ਪ੍ਰਿੰਸ ਕਹਿੰਦੀ ਇੱਕ ਗੱਲ ਦੇਖੀ ਆ ਮੈਂ ਮੈਚ ਸਕੋਰ ਲੱਗਾ ਚੇਂਜ ਬੋਲ ਰਿਹਾ ਬਾਈ ਚੇਂਜ ਹੈ ਨਾ ਤੁਸੀਂ ਹਿਸਾਬ ਨਾਲ ਵੀ ਜੇ ਕਿਤੇ ਟਾਈਮ ਦੇ ਵਿੱਚ ਆਪਾਂ ਮੇਲਾ ਸ਼ੁਰੂ ਕਰੀਏ ਨਾ ਤੇ ਜ਼ਮੀਨ ਆਸਮਾਨ ਦਾ ਫਰਕ ਪਵੇ ਬੁਲਾਰੇ ਹੋਣ ਦੇ ਨਾਤੇ ਸਾਨੂੰ ਬੋਲਣਾ ਪੈਂਦਾ ਵੀ ਵੀਰ ਬਣ ਕੇ ਸਮੇਂ ਦੀ ਆਪਾਂ ਲਿਆਕਤ ਨੂੰ ਸਮਝਿਆ ਕਰੀਏ ਗੱਲ ਤਾਂ ਸਿਆਣੀ ਆ ਹੁਣ ਤੁਸੀਂ ਬਾਕੀ ਸਾਹਿਬ ਆਪ ਲਾ ਲਓ ਵੀ ਹੁਣ ਬੰਦੇ ਦੇਖਣ ਵਾਲੇ ਕਿੰਨੇ ਕੁ ਨੇ ਜਾਂਦੇ ਵੀਰ ਜਿਹੜੇ ਘਰੇ ਘਰਾਂ ਦੇ ਵਿੱਚ ਲਾਈਵ ਜੁੜੇ ਉਹ ਬੈਠੇ ਆ ਕਮੇਟੀ ਵਾਲੇ ਆ ਮੈਨੂੰ ਲੱਗਦਾ ਵੀ ਆਹ ਫਤਿਹਪੁਰ ਦੀ ਟੀਮ ਬੈਠੀ ਆ ਜਾਂ ਕੱਲੇ ਲਾਈਵ ਵਾਲਾ ਤੇ ਦੋ ਜਾਰ ਅਸੀਂ ਬੋਲਣ ਵਾਲੇ ਆ ਵੀਰ ਬਣ ਕੇ ਯਾਰ ਇੰਨਾ ਕਰਿਆ ਕਰੋ ਭਰਾ ਬਣ ਕੇ ਸਮੇਂ ਦੀ ਲਿਆਕਤ ਨੂੰ ਆਪਾਂ ਸਮਝਿਆ ਕਰੀਏ ਤੇ ਚੰਗੀ ਗੱਲ ਹੈ ਜੇ ਆਪਾਂ ਚਾਹੀਏ ਨਾ ਵੀ ਸਾਡੀ ਖੇਡ ਦੇ ਵਿੱਚ ਵੀ ਗੱਡੀਆਂ ਮੋਟਰਸਾਈਕਲ ਤੇ ਚਲੋ ਆ ਗਏ ਆ ਟਰੈਕਟਰ ਆਉਣ ਤੇ ਭਰਾ ਬਣ ਕੇ ਆਪਾਂ ਨੂੰ ਕੋਈ ਰੂਲ ਐਂਡ ਰੈਗੂਲੇਸ਼ਨ ਬਣਾਉਣੇ ਪੈਣੇ ਆ ਤੇ ਇਹਨਾਂ ਦਾ ਗੱਲਾਂ ਤੇ ਆਪਾਂ ਗੌਰ ਜ਼ਰੂਰ ਕਰੀਏ ਵੀ ਮੈਂ ਭਾਵੇਂ ਤੁਹਾਡੇ ਸਾਰਿਆਂ ਨਾਲੋਂ ਛੋਟਾ ਇੱਥੇ ਬਾਅਦ ਦੇ ਵਿੱਚ ਆਇਆ ਵਾਲੀਬਾਲ ਦੇ ਵਿੱਚ ਪਰ ਫਿਰ ਵੀ ਭਰਾ ਬਣ ਕੇ ਇਹਨਾਂ ਗੱਲਾਂ ਨੂੰ ਜਦੋਂ ਦੇਖਦੇ ਆ ਨਹੀਂ ਨਹੀਂ ਹੋਰ ਨਹੀਂ ਲੱਗੀ ਬਹੁਤਾ ਜੇ ਕਿਤੇ ਜੇ ਮੇਰੇ ਮਿੱਤਰੋ ਆਹੀ ਖੇਡ ਸਟੇਟ ਆਹੀ ਮੈਚ ਜੇ ਬਾਈ 9-10 ਵਜੇ ਲੱਗੇ ਤੇ ਜੰਗਲੀ ਵਾਲਿਆ ਮਾਹੌਲ ਕੁਝ ਹੋਰ ਹੀ ਹੋਵੇ ਮੇਰੀ ਬੇਨਤੀ ਆ ਭਰਾ ਬਣ ਕੇ ਇਹਨਾਂ ਗੱਲਾਂ ਦਾ ਆਪਾਂ ਗੌਰ ਕਰੀਏ ਔਰ ਮੇਰੇ ਮਿੱਤਰੋ ਗਰਾਊਂਡਾਂ ਦੀ ਰੌਣਕ ਨੂੰ ਵਧਾਇਆ ਕਰੀਏ ਜਲਦੀ ਆਇਆ ਕਰੀਏ ਥੋੜਾ ਬਹੁਤ ਕੰਮ ਸਾਰੀ ਦੁਨੀਆਂ ਨੂੰ ਹੁੰਦੇ ਆ ਇਹਦੇ ਵਿੱਚ ਕੋਈ ਸ਼ੱਕ ਨਹੀਂ ਪਰ ਨੰਬਰ ਪਹਿਲੇ ਦੇ ਲਈ ਮੇਰੇ ਮਿੱਤਰੋ ਯੂਪੀ ਸ਼ਾਸਤਰੀ ਦੀ ਟੀਮ ਖੇਡਦੀ ਆ ਖੇਡਦੇ ਗਰਾਊਂਡ ਦੇ ਅੰਦਰ ਆਹ ਮੁੰਡੇ ਜੂਝ ਰਹੇ ਆ ਆਓ ਪੱਲੇ ਪੱਲੇ ਹੁਣ ਕਿਹਨੇ ਨੰਬਰ ਜੋੜਨਾ ਖੇਡ ਮੈਦਾਨ ਦੇ ਅੰਦਰ ਖਾਤਾ ਕਿਹਨੇ ਖੋਲਣਾ ਔਰ ਪਹਿਲਾ ਨੰਬਰ ਹੀ ਮੇਰੇ ਮਿੱਤਰੋ ਪਹਾੜ ਬਣਿਆ ਖੜਾ ਹੈ ਕਿਉਂਕਿ ਰਾਏਸਰ ਵਾਲਾ ਅੱਜ ਕਹਿੰਦੇ ਆਈ ਤੇ ਆਇਆ ਹੋਇਆ ਹੈ ਆਹ ਮੁੰਡੇ ਨੇ ਕਹਿੰਦੇ ਕਮਾਲ ਕਰੀ ਪਈ ਹੈ ਮੇਰੇ ਮਿੱਤਰ ਨਹੀਂ ਨਹੀਂ ਵੀਰੇ ਲਾਸਟ ਕੁਆਟਰ ਆ ਜੀ ਉਧਰ ਪਹਿਲਾ ਨੰਬਰ ਕੌਣ ਜੋੜੇਗਾ ਕੱਲੀ ਕੱਲੀ ਆਖਾਂ ਜੌਂਟੀ ਦੇ ਹੈ ਵੀ ਆਹ ਮੁੰਡਾ ਨੰਬਰ ਜੋੜ ਸਕਦਾ ਹੈ ਪਰ ਜੌਂਟੀ ਹੈ ਆਹ ਮਾਣ ਰੱਖਣਾ ਪੈਣਾ ਜੇ ਆਹ ਮੁੰਡੇ ਮਾਣ ਕਰਦੇ ਆ ਤੇ ਹਾਂਜੀ ਹਾਂਜੀ ਇੰਨਾ ਹੀ ਜੇਤੂ ਖੇਡੂ ਫਤਿਹਪੁਰ ਨਾਲ ਰਵੀ ਨਾਲ ਵੀਰੇ ਸੈਮੀ ਪਹਿਲਾ ਸੈਮੀ ਹੋਣਾ ਰੈਕੋਟ ਤੇ ਦੀਵਾਨ ਖੇੜੇ ਦਾ ਸ਼ੇਰੂ ਦਾ ਆਹ ਖੇਡ ਦੇ ਮੈਦਾਨ ਦੇ ਵਿੱਚ ਲਓ ਪਹਿਲੀ ਸਫਲਤਾ ਕੌਣ ਜੋੜਦਾ ਲਵਕੁਸ਼ ਤੇ ਜਾਂ ਫਿਰ ਆਸ਼ੂ ਤੋੜਦਾ ਕੋਈ ਪੱਟੀ ਹੈ ਤੇ ਜਾਂ ਭੂਰੇ ਨੇ ਕੇ ਆਉਂਦੀ ਜਾਂਦੀ ਬਾਲ ਫੜਦੀ ਹੈ ਇਹਦੇ ਮੇਰੇ ਮਿੱਤਰੋ ਹਾਲੇ ਬਹੁਤ ਟਾਈਮ ਲੱਗ ਜਾਣਾ ਆਪਾਂ ਨੂੰ ਜਾਣਨ ਦੇ ਲਈ ਹੈ
ਵੀ ਕਿਹੜੀਆਂ ਟੀਮਾਂ ਨੇ ਮੇਰੇ ਮਿੱਤਰੋ ਗੱਲਬਾਤ ਦਿਖਾਉਣੀ ਆ ਅੱਗੇ ਦੀਆਂ ਮੈਚਾਂ ਦੇ ਵਿੱਚ। ਆ ਪਹਿਲੇ ਨੰਬਰ ਦੇ ਲਈ ਹੈ ਮੁੰਡਿਆਂ ਦਾ ਕਹਿੰਦੇ ਪੂਰਾ ਜ਼ੋਰ ਲੱਗਿਆ ਪਿਆ ਹੈ ਤੇ ਲੱਗੇ ਕਿਉਂ ਮੇਲਾ ਨਿਆਮਤਪੁਰ ਦਾ ਮੇਰੇ ਮਿੱਤਰੋ ਤੇ ਵੱਡੀ ਗੱਲਬਾਤ ਹੈ ਖੇਡ ਦੇ ਮੈਦਾਨ ਦੇ ਵਿੱਚ ਪਹਿਲਾ ਨੰਬਰ ਇੱਕ ਵੱਡੀ ਚੁਣੌਤੀ ਹੈ ਮੇਰੇ ਮਿੱਤਰੋ ਆਓ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਮਿੱਤਰੋ ਵੀ ਤਿੰਨ ਸ਼ਾਟਾਂ ਲਾਉਂਦੇ ਆ ਤੋਂ ਡਿਫੈਂਸ ਪਾਉਂਦੇ ਆ ਤੇ ਨੈਟ ਤੋਂ ਸਮੈਸ਼ ਵੱਜੇ ਆ ਸਾਰੀ ਚਾਹੁੰਦੇ ਆ ਫਿਰ ਨਾਮ ਦੇਣ ਲਈ ਕਮੇਟੀ ਸੱਦੂਗੀ ਆ ਹੁਣ ਗੱਲ ਮਿੱਤਰੋ ਟਿਕਾਣੇ ਲੱਗੂਗੀ ਹੈ ਹੁਣ ਗੱਲ ਮਿੱਤਰੋ ਟਿਕਾਣੇ ਲੱਗੂਗੀ ਹੈ ਪਰ ਗੱਲ ਟਿਕਾਣੇ ਲੱਗੂਗੀ ਕਿਸੇ ਗੱਲ ਦੇ ਨਾਲ ਇਹ ਮੇਰੇ ਮਿੱਤਰੋ ਗੱਲ ਪੱਕੀ ਹੈ ਵੀ ਗੱਲ ਟਿਕਾਣੇ ਲੱਗੂਗੀ ਆ ਪਰ ਲੱਗਣੀ ਤੇ ਕਿਸੇ ਗੱਲ ਦੇ ਨਾਲ ਐ ਨੀ ਮੁੰਡੇ ਲੋਟ ਆਉਂਦੇ ਬਈ ਵਾਲੀਆ ਉਹ ਹੱਲ ਕੋਈ ਹੋਰ ਕਰਨਾ ਪੈਣਾ ਇਹਨਾਂ ਦਾ ਜਿਹੜੇ ਹਿਸਾਬ ਨਾਲ ਕੰਮ ਚੱਲੀ ਆਉਂਦਾ ਤੇ ਮੇਰੇ ਮਿੱਤਰੋ ਦਿੱਲੀ ਬਾਹਲੀ ਦੂਰ ਲੱਗਦੀ ਹੈ ਉਹ ਸਾਹਮਣੇ ਮੈਚ ਮੇਰੇ ਮਿੱਤਰੋ ਕੁਆਟਰ ਫਾਈਨਲ ਹੈ ਦੂਜੇ ਸੈਮੀ ਦੀਆਂ ਟੀਮਾਂ ਜਲਦੀ ਦੇ ਨਾਲ ਨੇੜੇ ਆ ਜਾਣ ਵਾਹ ਹੋਏ ਤੇਰੇ ਚੁਬਰਾ ਇਹ ਆ ਰਾਇਸਰ ਵਾਲਾ ਜੱਸੀ ਹੈ ਬੜਾ ਦਿਮਾਗੀ ਖਿਡਾਰੀ ਹੈ ਮੁੰਡੇ ਨੇ ਕਮਾਲ ਕਰ ਦਿੱਤੀ ਹੈ ਬਾਕੀ ਯਾਰ ਮੁੰਡੇ ਨੇ ਜਿਹੜੀ ਕਮਾਲ ਕਰ ਦਿੱਤੀ ਆ 7-0 ਦੀ ਟੱਕਰ ਜਿਹੜੀ ਗਰਾਊਂਡ ਦੇ ਅੰਦਰ ਹੈ ਜੱਸੀ ਸਾਡਾ ਪਿਆਰਾ ਵੀਰ ਆ ਛੋਟਾ ਭਰਾ ਹੈ ਸਾਡਾ ਨਾਲ ਪੰਡੀ ਉਣੀਆਂ ਦਿੰਦ ਵਰਗੇ ਹੈ ਤੇ ਕਰਾਲੇ ਦੇ ਲੱਡੂ ਨੂੰ ਭਲਾ ਕੌਣ ਨਹੀਂ ਜਾਣਦਾ ਜੱਸੇ ਦਾ ਨਾਂ ਪੂਜਦਾ ਨਾ ਮੈਦਾਨਾਂ ਦੇ ਵਿੱਚ ਤੇ ਹੈਂਡਲ ਦੀ ਦੁਨੀਆ ਦਵਾਨੀ ਹੈ ਖੇਡ ਦੇ ਗਰਾਊਂਡਾਂ ਦੇ ਵਿੱਚ ਵੀ ਅਸੀਂ ਪਿੰਡਾਂ ਦੇ ਆ ਮੁੰਡੇ ਆਓ ਰੰਗ ਕਾਲੇ ਵਲੀਏ ਵੀ ਕੱਲ ਕੱਲ ਤੇ ਗਰਾਲੀ ਡਾਉਣ ਵਾਲੇ ਵਲੀਏ ਲਾਓ ਸਾਹਮਣੇ ਮੇਰੇ ਮਿੱਤਰੋ ਹਾਲੇ ਤੱਕ ਜੀਰੋ ਨਹੀਂ ਟੁੱਟੀ ਖੇਡ ਮੈਦਾਨ ਦੇ ਅੰਦਰ ਆਓ ਇੱਕ ਸਾਹਮਣੇ ਮੇਰੇ ਮਿੱਤਰੋ ਮੁੰਡੇ ਬੱਲੇ ਬੱਲੇ ਕਰਾ ਰਹੇ ਆ ਵੀ ਹੜਵੇ ਬਾਬਲਾ ਹੜਵੇ ਮੇਰਾ ਮਾਝ ਸਾਕ ਨਾ ਕਰਵੇ ਵੀ ਮਾਝੇ ਦੇ ਜੱਟ ਅੜਬ ਸੁਣੀ ਦੇ ਉੱਠਾਂ ਨੂੰ ਪਾਉਂਦੇ ਖੜਵੇ ਵੀ ਖੜਦਾ ਮੈਥੋਂ ਪਾਣੀ ਹੋਣੀ ਮੈਨੂੰ ਕਮਲੀ ਦੇਣਗੇ ਕਰਵੇ ਮੇਰਾ ਉੱਡੇ ਡੋਰੀਆ ਆ ਮਹਿਲਾ ਵਾਲੇ ਘਰ ਵੇ ਵੀ ਮੇਰਾ ਉੱਡੇ ਡੋਰੀਆ ਆ ਮਹਿਲਾ ਵਾਲੇ ਘਰ ਵੇ ਲਾਓ ਸਾਹਮਣੇ ਮੇਰੇ ਮਿੱਤਰੋ ਤੇ ਗੱਲਾਂ ਬਾਤਾਂ ਤੇ ਵੱਡੀਆਂ ਨੇ ਖੇਡ ਗਰਾਊਂਡ ਦੇ ਵਿੱਚ ਤੇ ਉਧਰ 7-0 ਫੇਰ ਚੇਂਜ ਆ ਵੀਰੇ ਜੀਰੋ ਤੇ 7 ਦੀ ਟੱਕਰ ਹੈ ਜੀਰੋ ਤੇ 7 ਦੀ ਟੱਕਰ ਹੈ ਤੇ ਮੈਚ ਕਹਿੰਦੇ ਬੜੇ ਵਧੀਆ ਖੇਡੇ ਜਾ ਰਹੇ ਆ ਔਰ ਸਾਹਮਣੇ ਮੇਰੇ ਮਿੱਤਰੋ ਸੋਚਾਂ ਦੇ ਵਿਚਾਰਾਂ ਜਿਹੜੀਆਂ ਚੱਲ ਰਹੀਆਂ ਨੇ ਵੀ ਆ ਮੇਰੇ ਮਿੱਤਰੋ ਹਾਲਾਤਾਂ ਨੂੰ ਕਿਵੇਂ ਬਦਲਿਆ ਜਾ ਸਕਦਾ ਹੈ ਇਹ ਮੁੰਡੇ ਸੋਚਾਂ ਦੇ ਵਿਚਾਰਾਂ ਜਿਹੜੀਆਂ ਕਰ ਰਹੇ ਨੇ ਵੀ ਜੱਜਦਾ ਨਹੀਂ ਬੰਦਾ ਸਦਾ ਪੈਂਟ ਕੋਟਾਂ ਨਾ ਹਮੇਸ਼ਾ ਗੱਲ ਬਣਦੀ ਨਹੀਂ ਹੈ ਯਾਰ ਉਹ ਕੋਟਾਂ ਨਾ ਤੇ ਵੱਜਦੇ ਕਸੂਤੀ ਸੱਟ ਗਿੱਲ ਰੋਂਦਿਆ ਆਓ ਪੀੜਾਂ ਵੀ ਨਹੀਂ ਫਿਰ ਤੇ ਸਹਾਰ ਹੁੰਦੀਆਂ ਤੇ ਕਰੇ ਕੀ ਨਸ਼ੇੜੀ ਹੈ ਜਿਹਦਾ ਪੁੱਤ ਬਣ ਗਏ ਹੈ ਹਰ ਥਾਂ ਨੀ ਮਾਵਾਂ ਜ਼ਿੰਮੇਵਾਰ ਹੁੰਦੀਆਂ ਬਈ ਕਰੇ ਕੀ ਨਸ਼ੇੜੀ ਹੈ ਆਓ ਜਿਹਦਾ ਪੁੱਤ ਬਣ ਗਏ ਹੈ ਹਰ ਥਾਂ ਨੀ ਮਾਵਾਂ ਆਓ ਜ਼ਿੰਮੇਵਾਰ ਹੁੰਦੀਆਂ ਪਰ ਆ ਜ਼ਿੰਮੇਵਾਰੀ ਚੁਣਦੀ ਹੈ ਸਾਂਭਣੀ ਪੈਣੀ ਹੈ ਨੰਬਰ ਪਹਿਲਾ ਜੋੜਨਾ ਪੈਣਾ ਹੈ ਮੈਚ ਦੇ ਵਿੱਚ ਵਾਪਸੀ ਕਰਨੀ ਪੈਣੀ ਹੈ ਨਹੀਂ ਤੇ ਰਾਇਸਰ ਬੰਟੀ ਨੇ ਟਰਾਈ ਜਿਹੜੀ ਕੀਤੀ ਹੈ ਲਾਓ ਸਾਹਮਣੇ ਬੰਟੀ ਨੇ ਜਿਹੜੀ ਟਰਾਈ ਕੀਤੀ ਹੈ ਉਧਰ ਸਾਡੀ ਜ਼ਿੰਦਗੀ ਦਾ ਬਹੁਤ ਪਿਆਰਾ ਵੀਰ ਹੈ ਸਾਡਾ ਵੱਡਾ ਬਾਈ ਹੈ ਭਾਈ ਦਿਲਪ੍ਰੀਤ ਖਿੱਲ ਕੈਨੇਡਾ ਵਾਲਾ ਸਾਡਾ ਭਰਾ ਭਾਈ ਕਹਿੰਦਾ ਵੀ ਜੇ ਮੁੰਡੇ ਸ਼ਾਸਤਰੀ ਵਾਲੇ ਇੱਥੋਂ ਜਿੱਤਦੇ ਆ ਤੇ ਆਪਾਂ 5100 ਦੇ ਨਾਲ ਸ਼ਾਸਤਰੀ ਦਾ ਬੋਲਿਆ ਕਰ ਪੂਰਾ ਵੀ ਸ਼ਾਸਤਰੀ ਦਾ ਸਨਮਾਨ ਹੋਊਗਾ ਓਕੇ ਜੀ ਓਕੇ ਆਪਾਂ ਜਿਹੜਾ ਸ਼ਾਸਤਰੀ ਦਾ ਸਨਮਾਨ ਉਹ 5100 ਦੀ ਨਗਦ ਰਾਸ਼ੀ ਦੇ ਨਾਲ ਕਰ ਦੇਣਾ ਬਹੁਤ ਵੱਡਾ ਧੰਨਵਾਦ ਸਾਰੀ ਟੀਮ ਓਕੇ ਜੀ ਓਕੇ ਸ਼ਾਸਤਰੀ ਦਾ ਬਹੁਤ ਵੱਡਾ ਧੰਨਵਾਦ ਆਪਾਂ ਤੇ ਕਰਦੇ ਆ ਜੇ ਜਿੱਤੂਗੀ ਤੇ ਵੀਰੇ ਸਾਰੀ ਟੀਮ ਹੀ ਇਹਦੇ ਵਿੱਚ ਕੋਈ ਸ਼ੱਕ ਨਹੀਂ ਓਕੇ ਜੀ ਓਕੇ ਓਕੇ ਜ਼ਰੂਰ ਜ਼ਰੂਰ ਸਰ ਔਰ ਤੁਹਾਡਾ ਕਿਹਾ ਸਿਰ ਮੱਥੇ ਆ ਪਰ ਇੱਧਰ ਮੈਚ ਬੜਾ ਚੋਟੀ ਦਾ ਦਿਲਪ੍ਰੀਤ ਖਿੱਲ ਕੈਨੇਡਾ ਵਾਲਾ ਸਾਡਾ ਵੀਰ ਕਹਿੰਦਾ ਵੀ ਜੇ ਸ਼ਾਸਤਰੀ ਦੀ ਟੀਮ ਆ ਮੈਚ ਜਿੱਤੀ ਆ ਤੇ ਆਪਾਂ ਸ਼ਾਸਤਰੀ ਦਾ ਸਨਮਾਨ ਜਿਹੜਾ ਮੇਰੇ ਮਿੱਤਰੋ 5100 ਦੀ ਨਗਦ ਰਾਸ਼ੀ ਦੇ ਨਾਲ ਕਰ ਦੇਣਾ ਲਾਓ ਸਾਹਮਣੇ ਮੇਰੇ ਮਿੱਤਰੋ ਲੱਗਦਾ ਹੋਇਆ ਚੋਰ ਖੇਡ ਦੇ ਗਰਾਊਂਡ ਦੇ ਅੰਦਰ ਤੇ ਉੱਧਰ
पानी दी सेवा करन ते हाले तक करी आउंदे आ ते मैं एक मिनट भी नहीं देखिया भाई यार भी पानी आले दोने वीर बैठे होण भाई यार जिने जिने पानी पीता मनीष वीरे केड़ा पिंड आ जी अपना अनाउंसमेंट हो जूगी पहला पैसे सेंड कर दियो जी एक बार जो आप वरत लें फिर पता लग जाता पैसे आने ना पैसे सेंड कर दो जी 11,000 जदे अनाउंस हो जाना जी जवाकां चौरासी भुल गई खरे कि राजे आए आओ रटे मरवाते गूगल पे फोन पे पेटीएम कुछ भी कर सकते हो भुल गई नंबर एक पर 7-0 फिर देंगे जी रिकॉर्ड च बाहरों लाडी पई है वाला सिफर की टक्कर है लवी आखोगे दसी सुनी नहीं जी क्या सर्व चेंज है 7-0 जी जी सर्व चेंज 7-0 की टक्कर है खेड के मैदान के मेरे मित्रों हाले भी दुनिया ਦੇ ਵਿੱਚ ਸੋਚਾਂ ਵਿਚਾਰਾਂ ਨੇ ਵੀ ਕਿਹੜੇ ਖਿਡਾਰੀ ਨੇ ਸਫਲਤਾ ਜੋੜਨੀ ਹੈ ਮੈਚ ਬੜਾ ਟੌਪ ਦਾ ਖੇਡਿਆ ਜਾ ਰਿਹਾ ਹੈ ਨਿਆਮਤਪੁਰ ਦੀ ਧਰਤੀ ਹੈ ਔਰ ਕੁਆਟਰ ਫਾਈਨਲ ਜਿਹੜੇ ਰਾਊਂਡ ਚੱਲ ਰਹੇ ਨੇ ਮੇਰੇ ਮਿੱਤਰੋ ਲੈ ਵੀ ਬਾਈ ਪਹਿਲੇ ਸੈਮੀ ਦੀਆਂ ਟੀਮਾਂ ਉਹ ਜਲਦੀ ਦੇ ਨਾਲ ਜੀ ਹੈ ਦੀਵਾਨ ਖੇੜਾ ਤੇ ਰਾਏਕੋਟ ਜੀ ਦੀਵਾਨ ਖੇੜਾ ਤੇ ਰਾਏਕੋਟ ਦੀਆਂ ਟੀਮਾਂ ਦੇ ਖਿਡਾਰੀ ਵੀਰੇ ਆ ਜਾਣ ਮੇਰੀ ਬੇਨਤੀ ਹੈ ਜੀ ਇਹ ਪਹਿਲਾ ਸੈਮੀ ਫਾਈਨਲ ਜਿਹੜਾ ਮੈਚ ਖੇਡਿਆ ਜਾਵੇਗਾ ਔਰ ਵੇਖਾਂਗੇ मेरे मित्रो एक बड़ा फर्क है पठिया चो दाती गुमण दा आओ साडे घर विच पै जे सोग जिहा ते बिजली दे बिल आवण दा सानू भय मरगां दे भोग जिहा ਆਓ ਸਾਡੇ ਸਦਾ ਸੁਹਾਗਣ ਨਹੀਂ ਵਸਦੀ ਹੈ ਸਾਡੇ ਚੂੜੇ ਜਾਂਦੇ ਖਿੰਡ ਕੁੜੇ ਤੇ ਮੇਰਾ ਸਤਲੁਜ ਲਾਗੇ ਟਿੱਬਿਆਂ ਦੇ ਵਿੱਚ ਛੋਟਾ ਜਿਹਾ ਇੱਕ ਪਿੰਡ ਕੁੜੇ ਹੈ ਪਰ ਰਾਏਸਰ ਪਿੰਡ ਜ਼ਿਲ੍ਹੇ ਬਰਨਾਲੇ ਦਾ ਇੱਕ ਵੱਡਾ ਪਿੰਡ ਹੈ ਤੇ ਵੱਡੀ ਟੀਮ ਬਣੀ ਹੋਈ ਹੈ ਮੇਰੇ ਮਿੱਤਰੋ ਤੇ ਫਰਕ ਵੀ ਮੁੰਡਿਆਂ ਨੇ ਵੱਡਾ ਪਾ ਦਿੱਤਾ ਹੈ ਪਹਿਲੇ 7 ਪੁਆਇੰਟ ਜੋੜ ਗਏ ਹੈ ਤੇ ਮੁੰਡਿਆਂ ਨੇ ਜਿਹੜੀ ਕਮਾਲ ਕਰ ਦਿੱਤੀ ਹੈ ਹੁਣ 8ਵਾਂ ਨੰਬਰ ਜੇ ਜੁੜ ਗਿਆ ਤੇ ਫਿਰ ਮੇਰੇ ਮਿੱਤਰੋ ਇਹਨਾਂ ਕਾਬੂ ਨਹੀਂ ਆਉਣਾ ਲਵ ਕੁਛ ਆਓ ਫਿੱਟ ਹੋਣਾ ਪੈਣਾ ਇਕੱਲੇ ਕਹਿਰੇ ਬੰਦੇ ਦਾ ਕੰਮ ਨਹੀਂ ਰਹਿ ਗਿਆ ਅੱਜ ਮੇਰੇ ਮਿੱਤਰੋ ਰਾਏਸਰ ਦੀ ਟੀਮ ਨੂੰ ਹਰਾਉਣ ਦੇ ਲਈ ਹੈ ਸਾਰੀ ਟੀਮ ਨੂੰ ਬਰਾਬਰ ਜੋਰ ਲਾਉਣਾ ਪੈਣਾ ਹੈ ਇੱਧਰ 8ਵੇਂ ਦੀ ਤਿਆਰੀ ਹੈ ਉਧਰਲੇ ਪਾਸੇ ਸਰਵਿਸ ਚੇਂਜ ਕਰਨ ਦੇ ਲਈ ਹੈ ਮੁੰਡਿਆਂ ਦਾ ਸਾਰਾ ਜੋਰ ਲੱਗਿਆ ਪਿਆ ਹੈ ਵੀ ਜੋਰ ਤੇ ਜਵਾਨੀ ਹੁੰਦੀ ਹੈ ਉਮਰਾਂ ਦਾ ਖੇਡ ਬਈ ਹੈ ਇਹਦੇ ਵਿੱਚ ਹੁੰਦਾ ਯਾਰੋ ਸਾਨਾ ਵਾਲਾ ਭੇੜ ਬਈ ਹੈ ਇਹਦੇ ਵਿੱਚ ਹੁੰਦਾ ਯਾਰੋ ਸਾਨਾ ਵਾਲਾ ਭੇੜ ਬਈ ਹੈ ਐਨ ਕਮਾਲ ਦਾ ਮੈਚ ਹੈ ਮੇਰੇ ਮਿੱਤਰੋ ਇਹ ਵੀ ਇਤਿਹਾਸ ਦੇ ਵਿੱਚ ਇੱਕ ਮੇਰੇ ਮਿੱਤਰੋ ਸੁਨਹਿਰੀ ਅੱਖਰਾਂ ਦੇ ਵਿੱਚ ਲਿਖਿਆ ਜਾਣ ਵਾਲਾ ਮੈਚ ਹੋਵੇਗਾ ਕਿਉਂਕਿ ਦੋਨੋਂ ਟੀਮਾਂ ਟਾਪਦੀਆਂ ਨੇ ਹੈ ਔਰ ਮੇਰੇ ਮਿੱਤਰੋ ਦੋਨੋਂ ਟੀਮਾਂ ਦਾ ਜ਼ੋਰ ਬੜਾ ਲੱਗਿਆ ਹੋਇਆ ਹੈ ਕਿਉਂਕਿ ਸੈਮੀ ਦੀ ਟਿਕਟ ਮਿਲ ਜਾਣੀ ਹੈ ਜਿਹੜੀ ਟੀਮ ਨੇ ਆ ਚੱਲਦੇ ਹੋਏ ਮੈਚ ਦੇ ਵਿੱਚੋਂ ਬਾਜ਼ੀ ਮਾਰ ਲਈ ਹੈ ਪਰ ਬਾਜ਼ੀ ਕੌਣ ਮਾਰੂਗਾ ਇਹ ਤੇ ਹਾਲੇ ਰੱਬ ਜਾਣਦਾ ਹੈ ਇਹ ਤੇ ਹਾਲੇ ਰੱਬ ਜਾਣਦਾ ਵੀ ਕਿਹੜੇ ਚੋਪਰਾ ਨੇ ਜਿੱਤ ਜਾਣਾ ਹੈ ਆਓ ਸਾਹਮਣੇ ਰਾਏਸਰ ਦੇ ਜੱਸੀ ਨੇ ਟਰਾਈ ਤੇ ਕੀਤੀ ਹੈ ਵੀ ਦਿਲਾ ਖੇਡ ਇਸ਼ਕ ਦੀ ਬਾਜ਼ੀ ਹੈ ਕਦੇ ਹਰ ਕੇ ਪੈ ਜੀ ਨਾ ਖਿਡਾਰੀ ਜਿੱਤ ਵੀ ਜਾਂਦੇ ਨੇ ਖਿਡਾਰੀ ਹਰ ਵੀ ਜਾਂਦੇ ਨੇ ਲੈ ਜੀ ਗੁਰਾਂ ਦੇ ਨਾਲ ਕਈ ਗੱਲ ਯਾਰਾਂ ਚੱਲਦੇ ਮੈਚ ਦੀ ਲਓ ਮੇਰੇ ਵੀਰੇ ਬੜਾ ਤਗੜਾ ਮੈਚ ਕਹਿੰਦੇ ਖੇਡਿਆ ਜਾ ਰਿਹਾ ਕਿਉਂਕਿ ਟੀਮਾਂ ਦਾ ਲੱਗਿਆ ਹੋਇਆ ਜ਼ੋਰ ਹੈ ਖੇਡ ਦੇ ਮੈਦਾਨ ਉੱਤੇ ਤੇ ਮੁੰਡੇ ਕਹਿੰਦੇ ਬੱਲੇ ਬੱਲੇ ਕਢਾ ਰਹੇ ਆ ਖੇਡ ਦੇ ਮੈਦਾਨ ਉੱਤੇ ਦੁਨੀਆ ਚੁੜੀ ਬੈਠੀ ਆ ਵੀ ਮੈਚ ਕਹਿੰਦੇ ਤਗੜਾ ਖੇਡਿਆ ਜਾ ਰਿਹਾ ਓਏ ਹੋਏ ਹੋਏ ਪਰ ਚੌਂਟੀ ਨੇ ਕਹਿੰਦੇ ਕਮਾਲ ਕਰ ਦਿੱਤੀ ਆ ਮੇਰੇ ਵੀਰੋ ਤੂੰ ਤਾਂ ਗੋਲਾ ਹੀ ਮੋੜਿਆ ਆ ਤੇ ਚੌਂਟੀ ਤੂੰ ਪਤਾ ਗੋਲਾ ਹੀ ਮੋੜਿਆ ਨੌਜਵਾਨਾ ਦੱਸਲੇ ਪੂਰੀ ਐਨ ਜਾਨ ਦੇ ਨਾਲ ਮਾਰੀ ਪਰ ਚੌਂਟੀ ਨੇ ਵੀ ਕਹਿੰਦੇ ਜੋ ਕਮਾਲ ਕਰ ਦਿੱਤੀ ਆ ਦੁਨੀਆ ਆ ਚੀਜ਼ਾਂ ਭਾਲਦੀ ਆ ਦੁਨੀਆ ਆ ਚੀਜ਼ਾਂ ਭਾਲਦੀ ਆ ਜੁੜੇ ਬੈਠੇ ਆ ਲੋਕ ਭਾਵੇਂ ਐਨ ਪਾਠੀ ਵੇਲਾ ਹੋਵੇ ਆ ਪਰ ਲੋਕੀ ਕਹਿੰਦੇ ਜੁੜੇ ਬੈਠੇ ਆ ਭਾਵੇਂ ਲਾਈਵ ਤੇ ਭਾਵੇਂ ਗਰਾਊਂਡ ਜਵਾਲ ਕਹਿੰਦੇ ਆਊਟ ਆ ਖੇਡ ਦੇ ਮੈਦਾਨ ਅੰਦਰ
ਵਾਲ ਜਿਹੜੀ ਆਊਟ ਹੋ ਗਈ ਹੈ ਲਓ ਸਰਬ ਜਿਹੜੀ ਚੀਜ਼ ਹੈ ਇੱਕ ਵਾਰ ਫਿਰ ਤੋਂ ਮੇਰੇ ਮਿੱਤਰੋ 0 ਤੇ 8 ਵੱਡਾ ਫਰਕ ਹੈ 8 ਨੇ ਕਿ 7 ਨੇ ਸੋਨੀ ਸ਼ਾਸਤਰੀ ਦੀ ਟੀਮ ਵੀ ਇੱਕ ਮੰਡੀ ਪਰਮੰਦੀ 7 ਨੇ ਕਿ 8 ਮੁੰਡੇ ਆਉਂਦੇ ਨਹੀਂ ਹੈ ਤੇ ਆਉਂਦੇ ਕਿਸੇ ਗੱਲ ਦੇ ਨਾਲ ਹੀ ਹੈ ਔਰ ਇਧਰਲੇ ਪਾਸੇ ਰਾਇਸਰ ਦੀ ਟੀਮ ਦਾ ਵੀ ਮੇਰੇ ਮਿੱਤਰੋ ਬੋਲ ਬਾਲਾ ਜਿਹੜਾ ਵੱਡਾ ਹੈ ਜ਼ਿਲ੍ਹੇ ਬਰਨਾਲੇ ਦੀ ਇੱਕ ਮੰਡੀ ਦੇ ਪਰਮੰਦੀ ਟੀਮ ਹੈ रायकोट दे दबान खेड़ा 2 मिनट का टाइम है मेरे दोनों टीमां दे कोल जी जल्दी दे नाल टीमां ग्राउंड नंबर 1 दे विच आ जाण रायकोट दे दबान खेड़ा दी सैफली आओ मेरे वीर बन के जल्दी यार ग्राउंड नंबर 1 च ਲਓ ਮੈਚ ਇਹਦਾ ਨਹੀਂ ਪਤਾ ਕਿੰਨਾ ਟਾਈਮ ਚੱਲ ਜੇ ਬਈ ਭਰਾ ਬਣ ਕੇ ਆ ਜਾਣ ਦੀ 1 ਨੰਬਰ ਗਰਾਊਂਡ ਦੇ ਅੰਦਰ ਟੀਮਾ ਹੈ ਕਿਉਂਕਿ ਮੈਚ ਜੁੱਟੀ ਰਿਹਾ ਹੈ ਸਮਾਂ ਵੀ ਬਹੁਤ ਹੋ ਚੱਲਿਆ ਭਰਾ ਬਣ ਕੇ ਤੁਸੀਂ ਅੱਜ ਵੀ ਖੇਡ ਲਾਉਣਾ ਐਨ ਵਰਿੰਦਰ ਨੇ ਵੀ ਕਿਤੇ ਲਾਈਨ ਕਰ ਲਾਉਣਾ ਆਪਾਂ ਸਮੇਂ ਦੀ ਕਦਰ ਕਰੀਏ ਤੇ 1 ਨੰਬਰ ਗਰਾਊਂਡ ਦੇ ਵਿੱਚ ਵੀ ਮੈਚ ਜਿਹੜਾ ਸ਼ੁਰੂ ਕਰਵਾ ਦਈਏ ਐਨ 0 ਕਹਿੰਦੇ 7 ਆਇਆ ਸੀ ਹਰ ਗਿਆ ਵੀਰੇ ਯੂਪੀ ਨੂੰ ਹਰ ਗਿਆ ਜੀ ਦੂਜਾ ਰਾਊਂਡ ਵੀ ਯੂਪੀ ਕੋਈ ਕਲਾ ਕਰੀ ਕਰਨੀ ਭੈੜੀ ਆ 0 ਤੇ 1 ਤੇ ਕਰਨਾ ਭੈਣਾ 0 ਤੇ 1 ਤੇ ਕਰਨਾ ਭੈਣਾ ਬੁੱਢੇ ਕਹਿੰਦੇ ਰਾਜਸਰ ਵਾਲੇ ਅੱਜ ਕਮਾਲ ਕਰਦੇ ਨਜ਼ਰ ਆ ਰਹੇ ਆ ਪਰ ਵਾਪਸੀ ਯੂਪੀ ਦੀ ਟੀਮ ਵੀ ਕਹਿੰਦੇ ਵੱਡੇ ਵੱਡੇ ਮੈਚਾਂ ਦੇ ਵਿੱਚ ਕਰਨ ਦਾ ਦਮ ਰੱਖਦੀ ਆ ਕਰਦੇ ਵਾਲਿਆ ਬੱਲੇ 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 ਆਓ ਬੱਲੇ ਪਹਿਲੇ ਪੁਆਇੰਟ ਦੀ ਤਲਾਸ਼ ਹਾਲੇ ਤੱਕ ਹੈ ਅਈ ਨਿਕਦੇ ਸ਼ਾਸਤਰੀ ਦੀ ਟੀਮ ਨੂੰ ਕੁਝ ਨਾ ਕੁਝ ਕਰਨਾ ਭੈਣਾ ਹੈ ਬੁੱਢੇ ਰਾਜਸਰ ਵਾਲੇ ਵੱਡੀ ਲੀਡ ਲੈਂਦੇ ਨਜ਼ਰ ਆ ਰਹੇ ਆ ਬੁੱਢੇ ਰਾਜਸਰ ਵਾਲੇ ਵੱਡੀ ਲੀਡ ਲੈਂਦੇ ਜਿਹੜੇ ਨਜ਼ਰ ਆ ਰਹੇ ਹੋ ਬੱਲੇ ਬਾਹੋ ਨੌਜਵਾਨਾ ਲੱਗਿਆ ਹੋਇਆ ਜ਼ੋਰ ਹੈ ਕਹਿੰਦੇ ਦੋਨੇ ਟੀਮਾਂ ਦਾ ਬੁੱਢੇ ਐ ਕਹਿ ਦਈਏ ਵੀ ਚੋਟੀ ਦੀਆਂ ਟੀਮਾਂ ਨੇ ਤੇ ਖਿਡਾਰੀ ਵੀ ਕਹਿੰਦੇ ਪੂਰਾ ਜ਼ੋਰ ਲਾ ਰਹੇ ਆ ਇੱਕ ਇੱਕ ਪੁਆਇੰਟ ਦੇ ਲਈ ਵੱਡੀ ਜਦੋਂ ਚਾਹੇ ਕਹਿੰਦੇ ਚੱਲਦੀ ਹੋਈ ਖੇਡ ਦੇ ਮੈਦਾਨ ਉੱਪਰ ਇੱਕ ਨੰਬਰ ਗਰਾਊਂਡ ਦੇ ਵਿੱਚ ਵੀ ਟੀਮਾਂ ਆ ਜਾਣ ਦੀ ਭਰਾ ਬਣ ਕੇ ਜਲਦੀ ਦੇ ਨਾਲ 1 ਨੰਬਰ ਗਰਾਊਂਡ ਦੇ ਵਿੱਚ ਵੀ ਟੀਮਾਂ ਜਿਹੜੀਆਂ ਆ ਜਾਣ ਉਹਦੇ ਕਹਿੰਦੇ ਬੱਲੇ ਬੱਲੇ ਕਰਵਾ ਰਹੇ ਆ ਖੇਡ ਦੇ ਮੈਦਾਨ ਉੱਪਰ ਔਰ ਸਰਦਾਰ ਕਹਿੰਦੇ ਟਰਾਈ ਕਰਦਾ ਹੈ ਕਿਤੇ ਬੰਦੇ ਵੀ ਕਮਾਲ ਆ ਪਰ ਹਲੇ ਤੱਕ ਖਾਤਾ ਖੁੱਲਿਆ ਨਹੀਂ ਕਹਿੰਦੇ ਯੂਪੀ ਦੀ ਟੀਮ ਦਾ ਅਲੀ ਕੁਝ ਕਰਨਾ ਭੈਣਾ ਜੁੱਟੀ ਟਿਕਾ ਤੇਰੇ ਤੇ ਆ ਜਾਂ ਫਿਰ ਸਟਾਰ ਉਹ ਚਲਾਉਣਾ ਵੀ ਐ ਚਲਾਉਣਾ ਵੀ ਕੁਝ ਕਰੇਗਾ ਉਹ ਲਾਓ ਵਧੀਆ ਗਰਾਊਂਡ ਆ ਉਹ ਵਧੀਆ ਜੀ 1 ਨੰਬਰ ਜਾ ਜੀਏ ਲਾਈਟਾਂ ਘੱਟ ਨਹੀਂ ਉਧਰ ਬੜੀ ਲਾਈਟਾਂ ਹੀ ਘੱਟ ਵੀ ਆਹ ਦੇਖ ਲਓ ਜੀ ਜਿੱਦਾਂ ਸੈੱਟ ਲੱਗਦਾ ਹੈ ਟੀਮ ਦੇਖ ਲਓ ਤੁਸੀਂ ਜਿਵੇਂ ਮਰਜ਼ੀ ਲਾ ਲਓ ਮੈਂ ਤਾਂ ਲਾਈਟਾਂ ਹੀ ਆ ਰਹੀਆਂ ਉਧਰ ਵਧੀਆ ਨੇ ਜਿੱਦਾਂ ਸੈੱਟ ਲੱਗਦਾ ਉਦਾਂ ਖੇਡ ਜੀ ਪਖੜਾ ਦਾ ਹੈਗਾ ਉਹ ਜੇ ਮੈਂ ਖੇਡ ਕੇ ਆਇਆ ਦੇਖ ਲਓ ਜਿਵੇਂ ਮਰਜ਼ੀ ਖੇਡ ਜਿੱਦਾਂ ਸੈੱਟ ਲੱਗਦਾ ਉਸੇ ਗਰਾਊਂਡ ਤੇ ਖੇਡ ਲਈ ਆਪਾਂ ਕਿਉਂਕਿ ਟੀਮਾਂ ਭਾਵੇਂ 1 ਦੇ ਵਿੱਚ ਭਾਵੇਂ 3 ਦੇ ਵਿੱਚ ਪਰ 2 ਦੇ ਵਿੱਚ ਤੇ ਐਨ ਕਹਿੰਦੇ ਵੀ ਹੱਲਾ ਗੱਲਾ ਪੂਰਾ ਹੀ ਹੋਇਆ ਹੋਗਾ ਛੱਡ ਦੇ ਇਹਨਾਂ ਨੂੰ ਕਾਹਨੂੰ ਚੱਲ ਗੁੱਲਾ ਪੂਰਾ ਹੀ ਹੋਇਆ ਹੋਗਾ ਤਾਂ ਬੁੱਢੇ ਕਦੇ ਕਮਾਲ ਕਰ ਰਹੇ ਆ ਬਾਲ ਕਦੇ ਲੰਮਾ ਸਵਾਈ ਲੈ ਵੀ ਗੋਪੀ ਥੱਲੇ ਗਿਰ ਰਹੀ ਐਨ ਪੁਆਇੰਟ ਵਾਲਾ ਵੀ ਸਰਪਸ ਭੁੱਲਣ ਤੱਕ ਚਲਿਆ ਜਾਂਦਾ ਹੈ ਅਜੇ ਕਹਿੰਦੇ ਚੁਰਤੇ ਵੱਡੇ ਕਰਵਾਏ ਹੋਏ ਆ ਖਿਡਾਰੀਆਂ ਨੇ ਫੀਲਡ ਦੇ ਮੈਦਾਨ ਅੰਦਰ ਅਭੀ ਚੌਂਟੀ ਹੱਲੇ ਵੀ ਖਾਤਾ ਖੁੱਲਿਆ ਨਹੀਂ ਪਹਿਲੇ ਨੰਬਰ ਦੀ ਤਲਾਸ਼ ਆ ਟੀਮ ਨੂੰ ਵਾਕਈ ਵਾਕਈ ਚਰਤੇ ਵੱਧੇ ਆ ਗੁੱਪੀ ਕਹਿੰਦਾ ਇੰਨੇ ਟਾਈਮ ਤਾਂ ਫੱਟੇ ਵਾਲੇ ਸਾਈਡਾਂ ਚੇਂਜ ਕਰਵਾ ਦਿੰਦੇ ਆ ਈਸੀ ਵਾਲਾ ਬੈਠਾ ਵੀ ਇੰਨਾ ਟਾਈਮ ਇੱਕ ਵਾਲ ਚੱਲ ਗਈ ਫੱਟੇ ਵਾਲੇ ਤੇ ਉਹਨੂੰ ਸਾਈਡਾਂ ਚੇਂਜ ਕਰ ਦਿੰਦੇ ਆ ਵਿੱਚ ਹੋ ਸਕਦਾ ਵੱਡੇ ਚਰਤੇ ਤਾਂ ਇਹ ਸਭ ਹੀ ਹਾਰਾ ਦੋ ਹੀ ਸੀ ਲਿਓ ਕੇ ਗੁੱਪੀ ਮੁੰਡਿਆਂ ਨੂੰ ਤਕੜੇ ਕਰਨਾ ਪੈਣਾ ਹੈ ਐਨ ਗੇਮ ਮੈਚ ਦਿਖਾਉਣੇ ਪੈਣੇ ਜੇ ਇਦਾਂ ਖੇਡ ਖੇਡੀ ਜਾ ਰਹੀ ਹੈ ਤਾਂ ਟੀਮਾਂ ਕਹਿੰਦੇ ਬੱਲੇ ਬੱਲੇ ਕਰਵਾ ਰਹੀਆਂ ਨੇ ਲੰਮਾ ਸਮਾਂ ਬਾਲ ਵੀ ਭੁੱਲ ਜਾਂਦੀ ਆ ਇੱਕ ਬਹੁਤ ਥੱਲੇ ਗਿਰੀ ਸੀ ਉਹਨੇ ਕਹਿੰਦੇ ਕਮਾਲ ਕਰ ਰਹੇ ਆ ਦੋਵੇਂ ਪਾਸਿਓ ਖਿਡਾਰੀ ਕਹਿੰਦੇ ਪੂਰਾ ਜ਼ੋਰ ਲਾ ਰਹੇ ਆ ਇਹ ਮੇਰੇ ਮਿੱਤਰੋ ਜ਼ੋਰ ਜਿਹੜਾ ਦੋਨਾਂ ਟੀਮਾਂ ਦਾ ਲੱਗਿਆ ਹੋਇਆ ਹੈ ਔਰ ਖੌਰੇ ਕਿਹੜਿਓ ਬੰਦੇ ਭਾਗਾਂ ਵਾਲੇ ਊਠ ਦਾ ਚਾਮਾ ਮੁੰਡਿਆਂ ਦੇ ਡਿੱਕੇ ਆ ਗਿਆ ਹੈ ਔਰ ਮੇਰੇ ਮਿੱਤਰੋ ਬਾਲ ਜਿਹੜੀ 5-5 7-7 ਮਿੰਟ ਜਿਹੜੀ ਡਿੱਗਦੀ ਨਹੀਂ ਧਰਤੀ ਤੇ ਹੈ ਕਿਉਂਕਿ ਬਹੁਤ ਕਰੀ ਆਉਂਦੇ ਆ ਕਰਦੀ ਹੈ ਜ਼ੋਰ ਬੜਾ ਲੱਗਿਆ ਹੋਇਆ ਹੈ ਲੈ ਵੀ ਆ ਗਏ 1 ਨੰਬਰ ਗਰਾਊਂਡ 'ਚ ਬਾਈ ਦੀ ਹੈ ਰਾਏਕੋਟ ਦੇ ਦੀਵਾਨ ਖੇੜਾ ਦੀ ਹੈ
ਬਾਈ ਜੀ ਦੋਨਾਂ ਟੀਮਾਂ ਦਾ ਇੱਕ ਇੱਕ ਪਲੇਅਰ ਸਟੇਜ ਤੇ ਆ ਜਾਓ ਜੀ ਐ ਤਾਂ ਗੱਲ ਨਹੀਂ ਬਣਨੀ ਵੀਰੇ ਟਾਸ ਕਰਾਈ ਜਾਊਗੀ ਗਰਾਊਂਡ ਦੀ ਵੀ ਜੀ ਆ ਜਾਓ ਮੇਰਾ ਵੀਰ ਪੂਰੀ ਕਰ ਲਓ ਫਿਰ ਆਪਸ ਮਈ ਸਟੇਜ ਤੇ ਕੀ ਕਰਨਾ ਆ ਜਾਓ ਇੱਕ ਇੱਕ ਕਰ ਲਓ ਇੱਥੇ ਸ਼ੇਰੂ ਕਰ ਲਓ ਇੱਥੇ ਟਾਸ ਬਾਈ ਆਪ ਹੀ ਕਰ ਲੈਂਦੇ ਆ ਟਾਸ ਕਰ ਲਓ ਜੀ ਇੱਥੇ ਲੈ ਵੀ ਵਰਿੰਦਰ ਇੱਥੇ ਕਰ ਲਓ ਜੀ ਟਾਸ ਸਿੱਕਾ ਹੈਗਾ ਕਰ ਲਓ ਟਾਸ ਮੇਰਾ ਵੀਰ ਬਣ ਕੇ ਗਰਾਊਂਡ ਤੇ ਬਣ ਕੇ ਮੈਚ ਤੇ ਸ਼ੁਰੂ ਕਰਨਾ ਪੈਣਾ ਭਾਵੇਂ 1 ਨੰਬਰ ਦੇ ਭਾਵੇਂ 3 ਨੰਬਰ ਦੇ ਟਾਸ ਕਰ ਲਈਏ ਜਿਹੜੀ ਟੀਮ ਜਿੱਤ ਜਾਵੇ ਬੜਦੀ ਦੇ ਗਰਾਊਂਡ ਤੇ ਆ ਸਿੱਕਾ ਹੈਗਾ ਮੇਰੇ ਕੋਲ ਜੀ ਪਾਣੀ ਭੇਜੋ ਗਰਾਊਂਡ ਨੰਬਰ 2 ਜੀ ਆ ਜਾਓ ਇੱਕ ਜਣਾ ਆ ਜਾਓ ਸ਼ੇਰੂ ਟਾਸ ਕਰ ਲਓ ਬਾਈ ਗਰਾਊਂਡ ਦਾ ਪਾਣੀ ਜ਼ਰੂਰ ਭੇਜ ਦਿਓ ਜੀ 2 ਨੰਬਰ ਗਰਾਊਂਡ ਤੇ ਹੈ ਲੈ ਵੀ ਚੇਂਜ ਹੋਈ ਆ ਫਿਰ 8-0 ਆ ਜਾਓ ਇੱਕ ਜਣਾ ਆ ਜਾਓ ਵੀਰੇ ਨੇੜੇ ਆ ਜਾਓ ਜੀ ਕੀ ਕਰਦੇ ਆ ਮੈਂ ਗਰਾਊਂਡ ਦਾ ਟਾਸ ਕਰਦੇ ਆ ਹਾਂਜੀ ਤੁਸੀਂ ਦੱਸੋ ਵੀਰੇ ਜੇ ਕੀ ਮੰਗਣਾ ਤੁਸੀਂ ਫਿਰ ਉਹ ਗਰਾਊਂਡ ਆ ਜਾਓ ਜੇ ਹੈੱਡ ਆ ਗਿਆ ਤਾਂ ਤੁਹਾਡਾ ਉਹ ਗਰਾਊਂਡ ਆ ਜੇ ਟੇਲ ਆ ਗਿਆ ਤਾਂ ਠੀਕ ਆ 5 ਰੁਪਏ ਦਾ ਸਿੱਕਾ ਟੇਲ ਆ ਗਿਆ ਵੀਰੇ ਚਲੋ ਜੀ 1 ਨੰਬਰ ਗਰਾਊਂਡ ਦੇ ਵਿੱਚ ਮੈਚ ਸ਼ੁਰੂ ਕਰਾ ਲਈਏ ਜੀ 1 ਨੰਬਰ ਦੇ ਵਿੱਚ ਰੈਫਰੀ ਨੂੰ ਬੇਨਤੀ ਆ 1 ਨੰਬਰ ਗਰਾਊਂਡ ਦੇ ਵਿੱਚ ਮੈਚ ਆਪਾਂ ਜਿਹੜਾ ਸ਼ੁਰੂ ਕਰਵਾਈਏ ਜਲਦੀ ਦੇ ਨਾਲ ਰਵੀ ਦਾ ਵੀਰੇ ਇਹਨਾਂ ਦੀ ਜੇਤੂ ਨਾਲ ਸੈਮੀ ਹੋਣਾ ਬਾਈ ਰਵਿੰਦਰ ਬਾਈ ਘਰ ਤੇ ਵਟਿਆ ਸਰਵਿਸ ਕਰਦੇ ਫੇਰ ਚੇਂਜ ਹੋ ਗਈ ਆ ਕਿੰਨੇ ਸਕੋਰ ਆ 7-0 ਫਤਿਹਪੁਰ ਇੱਕ ਪਲੇਅਰ ਹੋਰ ਲਾਓ ਇੱਧਰ ਰੈਫਰੀ ਮੇਰਾ ਵੀਰ ਬਣ ਕੇ ਬੇਨਤੀ ਹੈ ਜੀ 7-0 ਚੇਂਜ ਹੀ ਹੋ ਜਾਂਦੀ ਹੈ ਵੀਰੇ ਲਾਓ ਮੇਰਾ ਵੀਰ ਹੋਰ ਕੋਈ ਰੈਫਰੀ ਹੈ ਨਹੀਂ ਆਪਣੇ ਕੋਲ ਲਾਓ ਰੈਫਰੀ ਮੇਰਾ ਵੀਰ ਬਣ ਕੇ ਵਰਿੰਦਰ ਕਹੀ ਮੇਰਾ ਵੀਰ ਬਣ ਕੇ ਵੀਰ ਨੂੰ 7-0 ਅਸੀਂ ਨਿਕਲਦੇ ਚੜ੍ਹਤਿਆਂ ਤੇ ਸਰਵਿਸ ਦੇ ਰਾਜਸਰ ਦੇ 7-0 ਦੇ ਨਾਲ ਮੁੰਡੇ ਕਹਿੰਦੇ ਬੱਲੇ ਬੱਲੇ ਕਰਵਾ ਰਹੇ ਆ ਪਰ ਇੱਦਾਂ ਨਹੀਂ ਲੱਗਦਾ ਵੀ ਅਸੀਂ ਯੂਪੀ ਦੀ ਟੀਮ ਕੋਈ ਬਾਲਾ ਪਿਛੜ ਗਈ ਆ ਨੰਬਰ ਭਾਵੇਂ 7 ਹੈ ਪਰ ਬੁੱਢਿਆਂ ਨੇ ਕਹਿੰਦੇ ਕਰਦੇ ਇੱਧਰੋਂ ਵੀ ਘੱਟ ਰੱਖੀ ਆ ਇੱਥੇ ਦੁੱਧਾ ਸਭ ਤੋਂ ਲੰਮਾ ਮੈਚ ਉੜ ਦੀ ਆਸ ਆ ਅੱਜ ਦੇ ਦੁੱਧਾ ਸਭ ਤੋਂ ਲੰਮਾ ਮੈਚ ਲੱਭਣ ਦੀ ਆਸ ਆ ਬੁੱਢਿਆਂ ਨੇ ਕਹਿੰਦੇ ਦੋਵੇਂ ਟੀਮਾਂ ਦਾ ਜ਼ੋਰ ਲੱਗਿਆ ਆ ਉਧਰ 1 ਨੰਬਰ ਗਰਾਊਂਡ ਦੀਆਂ ਟੀਮਾਂ ਮੈਚ ਸ਼ੁਰੂ ਕਰ ਲੈਣ ਰੈਫਰੀਆਂ ਨੂੰ ਬੇਨਤੀ ਹੈ ਜੀ ਕਰਵਾਓ ਜੀ 1 ਨੰਬਰ ਦੇ ਵਿੱਚ ਮੈਚ ਸ਼ੁਰੂ ਲਓ ਕਹਿੰਦੇ ਖੇਡ ਦੇ ਐਲਾਨ ਅੰਦਰ ਵੀ ਜੌਂਟੀ ਚੇਂਜ ਤੇ ਲੈਣੀ ਭੈੜੀਆਂ ਤਜਵਾਨਾ ਨੰਬਰ 7 ਕਰ ਗਿਆ ਰਾਜਸਰੀਏ ਵੀ ਦੱਸਿਆ 1-2 ਮਾਰੋ ਸਿੰਗਲ ਹੈਂਡ ਨੇ ਤੇ ਦੁਨੀਆਂ ਨੇ ਤਾਲੀਆਂ ਬਹਾਰੇ ਲਾ ਰਹੀ ਆ ਨੰਬਰ ਤੋੜਨਾ ਪੈਣਾ ਲੰਮਾ ਸਵਾਲਿਆ ਸੂਈ 7 ਤੇ ਖੜ ਗਈ ਆ ਸੂਈ ਆਹ 7 ਤੇ ਖੜਦੀ ਨਜ਼ਰ ਆ ਰਹੀ ਆ ਰਾਜਸਰ ਵਾਲਿਆ ਕੁਝ ਕਰਨਾ ਭੈੜਾ ਦੱਸਿਆ ਇੱਧਰ ਚੁੱਟੀ ਨੇ ਵੀ ਵੱਡੀ ਵਿਉਂਤਬੰਦੀ ਕਰਦੇ ਆ ਰਹੇ ਆ ਵੀ ਨੰਬਰ ਪਹਿਲੇ ਦੀ ਤਲਾਸ਼ ਆ ਜੇ ਇੱਕ ਵਾਰ ਤੁਰ ਪਏ ਗੱਲ ਇਹ ਵੀ ਆ ਵੀ ਇਹ ਵੀ ਮੋੜਦੇ ਫਿਰ ਔਖੇ ਹੋ ਜਾਣੇ ਆ ਜੇ ਯੂਪੀ ਵਾਲਿਆਂ ਨੇ ਇੱਕ ਵਾਰ ਨੰਬਰ ਤੋੜ ਲਏ ਮੋੜਦੇ ਫਿਰ ਔਖੇ ਹੋ ਜਾਣੇ ਆ ਅੱਜ ਤਗੜਾ ਕਹਿੰਦੇ ਲੱਗਿਆ ਹੋਇਆ ਪੂਰਾ ਜ਼ੋਰ ਲਾ ਬੱਲੇ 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 ਇਹ ਆਹ ਮੁੰਡਾ ਕਹਿੰਦੇ ਕਮਾਲ ਓ ਬਾਲ ਓਏ ਜੌਂਟੀ ਸਰਾ ਬਾਲ ਯਾਰ ਬਹੁਤ ਤਗੜੀ ਬਾਲ ਮਰੀ ਆ ਜੌਂਟੀ ਬਈ ਵਾਲੀ ਆ ਜੌਂਟੀ ਨੇ 0-7 ਫੇਰ ਚੇਂਜ ਆ ਵੀਰੇ ਹਾਲੇ ਤੇ ਮੇਰੇ ਮਿੱਤਰੋ ਬਹੁਤ ਕੁਝ ਹੋਣਾ ਹੈ ਵੀ ਹਾਲੇ ਤੇ ਤੀਰ ਕਮਾਨ ਦੇ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਹਾਲੇ ਤੇ ਕੋਲ ਜਵਾਨ ਦੇ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਔਰ ਹਾਲੇ ਤੇ ਔ ਸ਼ਾਸਤਰੀ ਮੈਦਾਨ ਦੇ ਵਿੱਚ ਹੈ ਕੁਝ ਵੀ ਹੋ ਸਕਦਾ ਹੈ ਪਰ ਪਹਿਲਾ ਨੰਬਰ ਹੀ ਮੇਰੇ ਮਿੱਤਰੋ ਐਨ ਇੱਕ ਵੱਡੀ ਚੁਣੌਤੀ ਹੈ ਲਓ ਸਾਹਮਣੇ ਬਾਲ ਕੌਣ ਲਾਉਂਦਾ ਪਈਆ ਦੇ ਚੌਂਟੀ ਨੇ ਟਰਾਈ ਜਿਹੜੀ ਫੜੀ ਹੋਈ ਹੈ ਖੇਡਦੇ ਆ ਬਰਾਂ ਦੇ ਵਿੱਚ ਆ ਪਹਿਲਾ ਨੰਬਰ ਦੇ ਚੌਂਟੀ ਹੈ ਛੋੜਨਾ ਪੈਣਾ ਨਹੀਂ ਲੋਕਾਂ ਨੇ ਕਹਿਣਾ ਵੀ ਦੁਨੀਆਂ ਦੇ ਵੱਡੇ ਵੱਡੇ ਪਲ ਇਕੱਠੇ ਹੋ ਕੇ ਆਏ ਆ ਪਰ ਰਾਜਸਰ ਵਾਲੇ ਨੇ ਨੰਬਰ ਦੀ ਠੀਕ ਆ ਦਿਲਪ੍ਰੀਤ ਵੀਰੇ ਇਹ ਗੱਲ ਜਿਹੜੀ ਪੱਕੀ ਆ ਮੈਂ ਜਿੱਤ ਗਿਆ ਦਿਲਪ੍ਰੀਤ ਨੇ ਕੈਨੇਡਾ ਵੱਲੋਂ ਇਹ ਨਹੀਂ ਦਿੱਤੀ ਜੁੜਿਆ ਤੇ ਲੋਕਾਂ ਕਹਿਣਾ ਵੀ ਟੀਮ ਤੇ ਤਕੜੀ ਬਣਾਈ ਸੀ ਪਰ ਗੱਲਬਾਤ ਓਡੀ ਬਣੀ ਨਹੀਂ ਮੁੰਡਿਆਂ ਤੋਂ ਆਹ ਜ਼ੋਰ ਤੇ ਲਾਉਣਾ ਹੀ ਪੈਣਾ ਮੇਰੇ ਮਿੱਤਰੋ ਖੇਡਦੇ ਮੈਦਾਨ ਦੇ ਵਿੱਚ ਮੈਚ ਜਿਹੜਾ ਟੌਪ ਦਾ ਖੇਡਿਆ ਜਾ ਰਿਹਾ ਹੈ ਵੀ ਜਿਨ੍ਹਾਂ ਦੇ ਮੋਢਿਆਂ ਤੇ ਭੈਣਾਂ ਦਾ ਵਜਨ ਹੁੰਦਾ ਕੰਧ ਕਦੇ ਟੱਪਦੇ ਨਹੀਂ ਤਖਤ ਹਜ਼ਾਰਿਆਂ ਦੀ ਹੈ ਤੇ ਘਣ ਵਾਂਗੂ ਭਾਰੀ ਜਿਹੜੇ ਹੈਵੀ ਸੋਚ ਰੱਖਦੇ ਨੇ ਉਹਨਾਂ ਨਾਲ ਬਣਦੀ ਨਹੀਂ ਹੈ ਹਵਾ ਦੇ ਗੁਬਾਰਿਆਂ ਦੀ ਹੈ ਰਸਤੇ ਤਰੱਕੀਆਂ ਦੇ ਘੋੜੇ ਬਣ ਦੌੜਦੇ ਨੇ
ਹੱਕ ਦੀ ਜੋ ਕਰਦੇ ਕਮਾਈ ਹੁੰਦੇ ਨੇ ਤੇ 17ਵੇਂ ਤੋਂ ਲੈ ਕੇ ਵੀਰੇ 19ਵੇਂ ਦਾ ਅੱਧ ਸਾਲ ਜ਼ਿੰਦਗੀ ਚ ਸਾਂਭਣ ਵਾਲੇ ਢਾਈ ਹੁੰਦੇ ਨੇ 17ਵੇਂ ਤੋਂ ਲੈ ਕੇ ਵੀਰੇ 19ਵੇਂ ਦਾ ਅੱਧ ਔਰ ਸਾਲ ਜ਼ਿੰਦਗੀ ਚ ਸਾਂਭਣ ਵਾਲੇ ਢਾਈ ਹੁੰਦੇ ਨੇ ਮੁੰਡੇ ਭੱਜੇ ਫਿਰਦੇ ਆ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ ਵਧੀਆ ਵਧੀਆ ਹੈਪੀ ਚਹਿਲ ਵਧੀਆ ਵੀਰੇ ਕੌਣ ਜੋੜਦਾ ਹੈ ਆਓ ਸਾਹਮਣੇ ਯੂਪੀ ਵਾਲਿਆ ਜੱਸੇ ਦਾ ਮੈਚ ਹੀ ਚੱਲੀ ਜਾਂਦਾ ਵੀਰੇ ਯੂਪੀ ਨਾਲ ਜੀ ਦੁਨੀਆ ਨੇ ਫੇਰ ਮੰਨਣਾ ਵੀ ਆ ਮੁੰਡੇ ਚ ਵੀ ਕੋਈ ਸਕੋਰ 0-0 ਆ ਯੂਪੀ ਦੀ 7 ਆ ਜੱਸੇ ਦੇ ਵੀਰੇ ਉਧਰ ਦਿਲਪ੍ਰੀਤ ਗਿੱਲ ਕੈਨੇਡਾ ਵਾਲਾ ਕਹਿੰਦਾ ਵੀ ਜੇ ਚੌਂਟੀ ਇੱਥੋਂ ਮੈਚ ਜਿੱਤਦਾ ਤੇ ਆਪਾਂ ਐਲਈਡੀ ਦੇ ਕੇ ਸਨਮਾਨ ਕਰਦੇ ਹੈਗੇ ਜੇ ਚੌਂਟੀ ਇੱਥੋਂ ਮੈਚ ਜਿੱਤਦਾ ਤੇ ਐਲਈਡੀ ਦਿੱਤੀ ਜਾ ਰਹੀ ਆ ਇੱਧਰ ਝੋਟਾ ਬੈਠਾ ਕਹਿੰਦਾ ਇਹ ਕੀ ਸੋ ਆਪਣਾ ਕਰ ਦੋ ਨਗਦੋ ਨਗਦ ਦੇ ਦਿਆਂਗੇ ਇੱਥੀ ਗਰਾਊਂਡ ਦੇ ਵਿੱਚ ਵੱਡੇ ਚਰਚੇ ਆ ਮੈਂ ਵੀ ਚੌਂਟੀ ਐਂਡ ਚਰਚੇ ਕਰਵਾਉਣੇ ਪੈਣੇ ਦੁਨੀਆ ਤੇਰੀ ਵੱਡੀ ਫੈਨ ਆ ਪਰ ਅੱਜ ਰਾਜਸਰ ਦਾ ਜੱਸਾ ਕਦੇ ਕਮਾਲ ਕਰਦਾ ਨਜ਼ਰ ਆ ਰਿਹਾ ਜੇ ਮੈਚ ਜਿੱਤਦਾ ਤੇ ਦਿਲਪ੍ਰੀਤ ਗਿੱਲ ਕੈਨੇਡਾ ਦੇ ਵਿੱਚੋਂ ਲਾਈਵ ਜੁੜਿਆ ਭਰਾ ਕਹਿੰਦਾ ਵੀ ਕੈਲੜੀ ਦੇ ਦਿਆਂਗੇ ਤੇ ਚੌਂਟੀ ਇੱਥੋਂ ਮੈਚ ਜਿੱਤਦਾ ਪਰ ਰਾਜਸਰ ਦੀ ਟੀਮ ਨੇ ਕਹਿ ਦਈਏ ਵੀ ਸਾਰੇ ਫਾਟਕ ਨੰਬਰ ਵਾਲੇ ਉਹ ਬੰਦ ਕਰ ਰੱਖਿਆ ਵਾਲੇ ਪਹਿਲੇ ਨੰਬਰ ਦੀ ਉਧਰ ਦਿਲਪ੍ਰੀਤ ਗਿੱਲ ਸਾਡਾ ਵੀਰ ਹੈ ਕੈਨੇਡਾ ਵਾਲਾ ਉਹਦੇ ਵੱਲੋਂ ਐਲਈਡੀ ਦਿੱਤੀ ਜਾਣੀ ਆ ਜੋਂਦੀ ਹੈ ਜੇ ਆਹ ਮੈਚ ਜਿੱਤ ਗਿਆ ਤੇ ਗੱਲਾਂ ਵੱਡੀਆਂ ਹੋਣਗੀਆਂ ਮੇਲਾ ਮੇਰੇ ਮਿੱਤਰੋ ਵਧਾਣ ਦਾ ਵੀ ਹੈ ਐਨ ਕਹਿੰਦੇ ਵੱਡਾ ਹੋਣਾ ਵਾਲੀਵਾਲ ਦੇ ਇਤਿਹਾਸ ਦਾ ਤੇ 3 ਮੋਟਰਸਾਈਕਲ ਦਿੱਤੇ ਜਾਣਗੇ ਜੇ ਚੌਂਟੀ ਇੱਥੋਂ ਜਿੱਤ ਗਿਆ ਤੇ ਵੱਡੇ ਮਾਣ ਸਨਮਾਨ ਜਿਹੜੇ ਐਲਈਡੀ ਨਾਲ ਕੀਤੇ ਜਾਣਗੇ ਦਿਲਪ੍ਰੀਤ ਗਿੱਲ ਸਾਡੇ ਭਰਾ ਦੇ ਵੱਲੋਂ ਵੱਡੇ ਮਾਣ ਸਨਮਾਨ ਹੋਣਗੇ ਤੇ ਨਾਲ ਭਰਾ ਬੈਠੇ ਆ ਕਹਿੰਦੇ 2100 ਆਪਾਂ ਦੇ ਦਿਆਂਗੇ ਮਾਣ ਸਨਮਾਨ ਜਿਹੜੇ ਵੱਡੇ ਨੇ ਆਓ ਬੱਲੇ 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 ਪਿਆਰਾ ਵੱਖਰਾ ਪਰ ਬਾਈ 1 ਦੇ ਸੋਨੀ ਕਾਹਦਾ ਨਹੀਂ ਚੱਲਦਾ ਮੈਚ ਵੀਰ ਵੜ ਕੇ ਸ਼ੁਰੂ ਕਰਵਾ ਦਈਏ ਜੀ ਇੱਕ ਨੰਬਰ ਵਾਲੇ ਭਰਾ ਵੜ ਕੇ ਐਨ ਅੱਜ ਵੀ ਖੇਡਣਾ ਤੁਸੀਂ ਫੇਰ ਦਿਨ ਦੇ ਵਿੱਚ ਜਾ ਕੇ ਜਿੰਨੀ ਹਿੰਮਤ ਨਾਲ ਮੈਚ ਕਰਵਾ ਲਈਏ ਆਪਾਂ ਆਪਣਾ ਹੀ ਫਾਇਦਾ ਵੀਰ ਜੀ ਆਪਣਾ ਹੀ ਫਾਇਦਾ ਹੈ ਕੱਲ ਫੇਰ ਚੇਂਜ ਐਨ 7-1 ਦੇ ਨਾਲ ਫੇਰ ਕਹਿੰਦੇ ਚੇਂਜ ਲੈ ਰਹੇ ਆ ਰਾਜਸਥਾਨ ਦੀ ਟੀਮ ਦੇ ਮੈਚ ਸ਼ੁਰੂ ਕਰਵਾ ਲਈਏ ਜੀ ਬੇਨਤੀ ਆ ਜੀ ਰੈਫਰੀ ਨੂੰ ਮੈਚ ਸ਼ੁਰੂ ਕਰਵਾ ਲਈਏ ਰਾਏਕੋਟ ਤੇ ਦੀਵਾਨ ਖੇੜਾ ਦੀਵਾਨ ਖੇੜਾ ਤੇ ਰਾਏਕੋਟ ਜਲਦੀ ਮੈਚ ਸ਼ੁਰੂ ਕਰ ਲਈਏ ਭਰਾ ਬਣ ਕੇ ਦੋਵੇਂ ਟੀਮਾਂ ਸਮਾਂ ਬਹੁਤ ਹੋ ਗਿਆ ਸਮਾਂ ਹੋ ਗਿਆ ਲਓ ਤਗੜੇ ਮੈਚ ਦੀ ਕਹਿੰਦੇ ਸ਼ੁਰੂਆਤ ਇੱਧਰ ਵੀ ਹੋ ਗਈ ਹੈ ਕਹਿੰਦੇ ਖੇਡਦੇ ਮੈਦਾਨ ਅੰਦਰ ਤੇ ਤੁਹਾਡੇ ਤਰਫੇ ਕਹਿੰਦੇ ਛੁਰੀਆਂ ਵਰਗੇ ਆ ਮੁੰਡੇ ਤੁਹਾਡੇ ਪਾਸੋਂ ਆਹ ਛੁਰੀਆਂ ਵਰਗੇ ਆ ਪਰ ਦੁਨੀਆਂ ਦੀ ਵੱਡੀ ਨਿਗਾਹ ਕਹਿੰਦੇ 2 ਨੰਬਰ ਗਰਾਊਂਡ ਤੇ ਚੁਰੀ ਹੋਈ ਆ 7-1 ਦਾ ਕਹਿੰਦੇ ਮੁਕਾਬਲਾ ਉਧਰ ਪਹਿਲਾ ਸੈਮੀ ਚੱਲ ਪਿਆ ਰਾਏਕੋਟ ਤੇ ਦੀਵਾਨ ਖੇੜੇ ਦਾ ਇਹਨਾਂ ਹੀ ਜੇਤੂ ਖੇਡੂ ਰਵੀ ਨਾਲ ਫਤਿਹਪੁਰ ਨਾਲ ਦੂਜਾ ਸੈਮੀ ਲਾਈਵ ਦੂਜਾ ਹੈ ਨੀ ਵੀਰੇ ਇੱਕੋ ਹੀ ਲਾਈਵ ਆ ਜੀ ਇੱਕ 7 ਦੇ ਨਾਲ ਸਰਵਜ ਜਿਹੜੀ ਫੇਰ ਚੇਂਜ ਕਰ ਦਿੰਦੀ ਹੈ ਬਹੁਤ ਚੋਟੀ ਪਟਾਕਾਂ ਦੇ ਗਰਮੀ ਗਰਮੀ ਹੋ ਗਏ ਆ ਤੇ ਟੀ ਸ਼ਰਟ ਵੀ ਲਾ ਕੇ ਰੱਖ ਦਿੰਦੀ ਆ ਵੀ ਹੁਣ ਜ਼ੋਰ ਪੂਰਾ ਲੱਗਣਾ ਮੈਚ ਦੇ ਵਿੱਚ ਖਿਡਾਰੀਆਂ ਦਾ ਜ਼ੋਰ ਕਹਿੰਦੇ ਪੂਰਾ ਲੱਗਣਾ ਕਿਉਂਕਿ ਦੋਵੇਂ ਟੀਮਾਂ ਹਾਰ ਪ੍ਰਵਾਨ ਦੀ ਕਹਿੰਦੇ
सत्ता यूपी हर गया ही दूजा राउंड प्रीतम सिंह लीर चक्कर प्राप्त शहीद 1965 की जंग ਉਹਦੀ ਯਾਦ ਨੂੰ ਸਮਰਪਿਤ ਕਿਤੇ ਵੱਡਾ ਮੇਲਾ ਕਰਵਾ ਦਿੱਤਾ ਪਿਆਰ ਚਰਚੇ ਪੱਟੇ ਅੰਤਮ ਜੇ ਮੈਚ ਕਿਤੇ ਖੇਡੇ ਜਾ ਰਹੇ ਆ ਕੁਝ ਕੁ ਮੈਚ ਇਸ ਟੂਰਨਾਮੈਂਟ ਦੇ ਬਾਕੀ ਆ ਤੇ ਫਿਰ ਪਤਾ ਲੱਗੇਗਾ ਵੀ ਕਿਹੜੀ ਟੀਮ 21,000 ਤੇ ਕਿਤੇ ਫਸਟ ਪ੍ਰਾਈਜ਼ ਜਿੱਤ ਕੇ ਇੱਥੋਂ ਬੰਨੇ ਬੱਲੇ ਕਰਵਾ ਕੇ ਵੜਦੀ ਆ ਫਿਰ ਪਤਾ ਲੱਗਣਾ ਹੈ ਔਰ ਇਹ ਸਭ ਕਹਿਣ ਦੀ ਗੱਲ ਨੇ ਜੀ ਜੋਗਾ ਜੀ ਵੀ ਮੈਚ ਆਪਣੇ ਕੋਲ ਇੱਕ ਦੋ ਹੀ ਬਾਕੀ ਨੇ ਆ ਪਰ ਇੱਕ ਦੋ ਮੈਚਾਂ ਨੇ ਮੇਰੇ ਮਿੱਤਰੋ पर सूरज नूं सलामां होणगीआं जिहड़े हिसाब नाल दो नंबर ग्राउंड दे विच काम चली आउंदा है ते मैनूं लगदा भी है साधन वास वाली कमेटी नूं आपां नूं इत्थे ना सद्दना पै जे वरिंदरा वी इत्थे करा दिंदे आ टूरनामेंट आपां मैच बड़ा टॉप का खेडा जा रहा है एक ते सत दी है जिहड़ी टक्कर है भी सूरज का टुकड़ा ना गिरता ते इत्थे धरती ना हुंदी है और साडे बजुर्गां ने अकल जे वरती ना हुंदी है ते जिंदगी कैसी होनी सी पशुआं दे जैसी होनी सी है नानक है भी हो सी तां शायद होनी ही नहीं सी है ते पत्थर ना पत्थर टकरा के जे अग दी खोज ना हुंदी है ते साडे घरां च पकदी रोटी है हुण हर रोज ना हुंदी है किड्डी शर्मिंदगी होणी सी है आपां सह किद्दां सकणी सी है मनुख जे कपड़े ना बुणदा ते इज्जत किद्दां ढकणी सी है भई कौण स्कूले जांदा जेकर उत्थे ज्ञान ना हुंदा ते शायरो शायरी ना हुंदी है ते इश्क बयान ना हुंदा फलां नूं कौण मूंह लाउंदा जे कच्चे रहिंदे पकदे ना हुसन दा की रुतबा हुंदा भई जेकर आशक तकदे ना हुसन दा की रुतबा हुंदा भई जेकर आशक तकदे ना इन्हां गल्लां दा आस विच आ गया पई वालिया खेडां दा खिडारियां दे नाल ग्राउंडां दे नाल लाओ पई वाले दे चौंटी ने ढाई ते कीती है पर दूजा नंबर मेरे मित्रो हुण जोड़ूगा ते जान चेंज हुंदी है ਇਹ ਵੀ ਮੇਰੇ ਮਿੱਤਰੋ ਥੋੜੇ ਟਾਈਮ ਨੂੰ ਪਤਾ ਲੱਗ ਜਾਣਾ ਹੈ ਮੈਚ ਇੱਕ ਨੰਬਰ ਗਰਾਊਂਡ ਤੇ ਵੀ ਹੈ ਪਹਿਲਾ ਸੈਮੀਫਾਈਨਲ ਜਿਹੜਾ ਸ਼ੁਰੂ ਹੋ ਚੁੱਕਿਆ ਹੈ ਇੱਕ ਪਾਸੇ ਢਾਬਾ ਵਾਲਾ ਕਹਿੰਦੇ ਸ਼ੇਰੂ ਹੈ ਅੱਜ ਦਵਾਨਖੇੜ ਦੀ ਟੀਮ ਦਾ ਵੱਡਾ ਹਿੱਸਾ ਬਣਿਆ ਹੋਇਆ ਹੈ ਲਓ ਸਾਹਮਣੇ 2-7 ਹੋ ਗਏ ਵੀਰੇ 2-7 ਜੀ ਦੂਜਾ ਹੋ ਗਿਆ ਜਾਂ ਸਰਵ ਚੇਂਜ ਹੋਈ ਹੈ ਸੁਣੀ ਦੋ ਹੋ ਗਏ ਪੁਆਇੰਟ 2-7 ਹੋ ਗਏ ਵੀਰੇ ਇਹ ਲਾਸਟ ਕੁਆਟਰ ਉਧਰ ਪਹਿਲਾ ਸੈਮੀ ਚੱਲ ਪਿਆ ਵੀਰੇ कमाल करनी पैणिया दस्यो कमाल ते नयो ना करनी पैणिया वापसी करती नजर आ रही है टीम कहते यूपी शास्त्री जी उन्हें नंबर कहते दो लै गए फील्ड के मैदान अंदर है चर्चे बढ़िया लग्या है जोर कहते खिलाड़ियों का लास्ट क्वार्टर खेलिया जा रहा उधर एक नंबर ग्राउंड पहले सैमी की कहते टक्कर हो गई है जितने वाली कहते फाइनल खेलेगी एक नंबर ग्राउंड चो जितने वाली फाइनल खेलेगी उधर रायकोट का गोपी दे जिंदर मेरे मित्रो है एंड कहते मुंडिया की जोड़ी बड़ी फिट है नाल बगेवाल का लाडी है आओ मोटा खेड दे मैदान दे विच तकदा मैं हैप्पी वर्गे ने लैवी भाई किन्ने किन्ने पॉइंट हो गए ग्राउंड नंबर एक दे जी चार उधर जीरो लाओ खाता नहीं खुलिया हले दबान खेड दी टीम दा चार नंबर जेड़े मैं तक रहे भी रायकोट दी टीम दे ने बहुत वधिया मैच मैं तकदा है इधर ग्राउंड नंबर एक दे विच खेड़ा जा रहा पहला सैमी है जितने वाली टीम ने एक पराई ते जिहड़ी मोहर ला देनी है पर इधरले पासे मेरे मित्रों लास्ट क्वार्टर ते ऐन बड़ा टॉप दा खेड़ा जा रहा है जिहड़ी जित गई है ते अगे फतेहपुर वाले डीकदे है मेरे मित्रों जिहड़े जित गए है ते अगे सुख दा साह फिर कोई नहीं है इधर दो
सत्त उधर जीरो ते चार दी टक्कर आ मैच टापदा बल्ले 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 नजारा वखरा दुनिया तकदी है पर रायसर वाले अज बहुत फिट होके ग्राउंड दे विच उतरे आ मेरे मित्रों आओ मुंडिया ने टीम इंटर करवाई है ते पहले राउंड तो ही दस्या है भी आए आज असी किसे गल करके आ सिरे दा मैच आ दो ते सत्त दी टक्कर है सिस्टम ही पुठा लवाले तो बजड़ी तो नींद आने लग गई है हूं ते सिस्टम ही पुठा ला गया एन हसया उधर तलवंडी वाला भी हूं ते धुप्पे धुप्पे सोई ना रात नु सुते ते छा हो गया बेनती करना प्रमोटर बीए पढ़ने के पिछे रह जाते हैं खिलाड़ी के बुलारी अगे आते हैं पर इन्हों की वही देना इन्होंने सरमान आप तो बद करिए लाई वाले वीर भावे रात की गल होवे धुप्पे बैठण की गल हो सब तो वह जोगदार हों रेस्ट भी कोई नहीं क्योंकि बुलारे से वो रेस्ट कर लेंगे खिलाड़ियों भी मिल जाते हैं पर लाई वाले जिथे बह गए उ बह जाते हैं खिलाड़ी दोनों ग्राउंड भिड़ गया मेरे वीडियो चरते बने इधर जुटी लीड घटाउणी पैणी आ पर एन दो पॉइंट दसा साइड चेंज कर लू नंबर दो ही रहते सत्ते हो गए जिहड़ी लीड मुंडे बनाई बैठे ने सत नंबर रायसर दे और दो नंबर जेडे आओ यूपी की टीम दे मेरे मित्रों भी कदे उत्ते कदे थले कदे पूरी बल्ले बल्ले कदे ता संभाले साथों जाते नोट ना कदे कखो हौले ना कमाइया रेंदियां ते सदा नहीं हालात रेंदे माड़े बंदे दे सदा नहीं उह बंदिया चढ़ाइया रेंदियां सत ते दो दी टक्कर है पानी चा ठीक है जी नहीं नहीं वीरे लास्ट क्वार्टर आ जी उधर पहला सेमीफाइनल पासे रायगढ़ दे जिद्दर ने पट्टी तोड़ती है जी ला भी कितने हो गए मोटे पॉइंट 6-0 रायगढ़ की टीम ने 6 कहते चर्चे करवा दिते बुटिया ने 6-0 की कहते लीड रह गई है रायगढ़ की टीम पानी भेज दो जी कि भरा साढ़े दोने पानी वाले इधर लाइव बच्चा जरूर पहुंच दी कर दी हां तीन चार गिलास रेफरिया के लिए लाइव वाले भरावा लिए सोनी तू चाह मंगना ਯਕੀਨ ਨਹੀਂ ਆਉਂਦੀ ਆ ਵੇਲੇ ਗੱਲ ਦੀ ਇਹ ਤੂੰ ਚਾਹ ਮੰਗ ਅੜੀ ਯਕੀਨ ਨਹੀਂ ਆਉਂਦੀ ਕਹਿੰਦਾ ਵੀ ਹੁਣ ਤੇ ਉੱਧਰ ਨੂੰ ਦੇਖ ਰਿਹਾ ਸੂਰਜ ਦੀ ਦਾ ਤੇ ਇੱਧਰ ਨੂੰ ਦੇਖ ਰਿਹਾ ਤਾਰੇ ਵੀ ਮੇਰੇ ਪਤਾ ਨਹੀਂ ਲੱਗ ਰਿਹਾ ਹਿਸਾਬ ਕਿਤਾਬ ਕਹਿੰਦਾ ਵਿਗੜਿਆ ਹੋਇਆ ਹਿਸਾਬ ਕਿਤਾਬ ਵਿਗੜਿਆ ਹੋਇਆ ਪਾਣੀ ਆ ਗਿਆ ਜੀ ਚਾਹ ਵੀ ਜ਼ਰੂਰ ਪਹੁੰਚਦੀ ਕਰਦੀ ਹੈ ਸਾਹਮਣੇ ਮੈਨੂੰ ਲੱਗਦਾ ਵੀ ਸੱਤ ਹੋ ਗਏ ਨੇ ਪਹਿਲੇ ਰਾਏਕੋਟ ਦੀ ਟੀਮ ਦੇ ਸੱਤ ਹੋ ਗਏ ਫਿਰ ਇੱਧਰਲੇ ਪਾਸੇ ਵਾਲੇ ਖਾਤਾ ਮੈਨੂੰ ਲੱਗਦਾ ਵੀ ਨਹੀਂ ਖੁੱਲਿਆ ਹੈ ਸੱਤ ਨੰਬਰ ਆ ਰਾਏਕੋਟ ਦੇ ਆ दबाण खेड़े वाले मुंडे मेरे मित्रों हदा सर हदा तू आए ने और पर खाता नहीं खुलिया ले जे मुंडे रायगढ़ वाले जो फाइनल जितन गए ते चन्नी खेड़ा भरा साडा वसदा यूएसए दे विच ओह कहिंदा वड्डे मान सन्मान जिहड़े आपां 10,000 दी नगद राशि नाल कर जांगे मुंडिया दा जे मुंडे फाइनल जितन गए ते 10,000 रुपया
ਚੰਨੀ ਖੇੜਾ ਸਾਡਾ ਵੀਰ ਵਸਦਾ ਯੂਐਸਏ ਵਾਲਾ ਉਹ ਭਰਾ ਕਹਿੰਦਾ ਆਪਾਂ 10,000 ਦੇ ਨਾਲ ਵੱਡੇ ਮਾਣ ਸਨਮਾਨ ਕਰ ਦਿਆਂਗੇ ਲੈ ਵੀ 7-2 ਇੱਧਰ ਸੁਣੀ 7-2 ਉਹ ਬਾਲ ਹੋਏ ਜੰਟੀ ਯਾਰ ਬਹੁਤ ਤਕੜੀ ਬਾਲ ਬਈ ਲਓ ਫੇਰ ਚੇਂਜ ਹੋ ਗਈ ਹੈ ਕਹਿੰਦੇ ਮੇਰੀ ਵੀ ਦੂਰ ਉੱਪਰ ਗਰਾਊਂਡ ਦੇ ਵਿੱਚ ਐ ਯਾਰ ਵਧੀਆ ਗੱਲ ਨਹੀਂ ਹੈਗੀ 10 ਵਾਰ ਚਾਹ ਨੂੰ ਬੋਲਦਾ ਲੈ ਕੋਈ ਸੁਣਦਾ ਹੀ ਨਹੀਂ ਯਾਰ ਹੈਗੀ ਉਹ ਕਮੇ ਹੋਰ ਕੀ ਪੀਂਦੇ ਆ ਕਮੇਟੀ ਚਾਹ ਹੀ ਪੀਂਦੇ ਸੀ ਉੱਪਰ ਯਾਰ ਬੰਦੇ ਨੇ 10 ਵਾਰ ਕਹਿਦਾ ਮਾੜਾ ਯਾਰ ਤੁਸੀਂ ਭੇਜ ਦੋ ਮਾੜਾ ਕਹਿਣਾ ਹੀ ਆ ਵੇਟਰ ਹੈਗੇ ਆ ਭਰਾ ਬਣ ਕੇ ਜ਼ਰੂਰ ਚਾਹ ਪਹੁੰਚਦੀ ਕਰਦੀ ਹੈ ਜੀ ਮੇਰੀ ਬੇਨਤੀ ਹੈ ਜਿਹੜੇ ਭਰਾ ਦੀ ਡਿਊਟੀ ਹੈ ਚਾਹ ਲੈ ਕੇ ਜ਼ਰੂਰ ਇੱਧਰ ਹਾਜ਼ਰੀ ਲਵਾ ਦੇ ਕਮੇਟੀ ਲੱਗਦੀ ਵਾਲੀ ਆ ਵਰਿੰਦਰ ਆ ਗਈ ਜਾਗ ਨਹੀਂ ਆਉਂਦੀ ਬਸ ਤੁਰਤੀ ਇੱਧਰ ਜਿਹੜੀ ਗੱਲ ਦੱਬੀ ਹੈ ਤੇ ਦੱਬੀ ਰਹਿਣ ਦੇ ਹੈ ਸਾਡੀ ਜਿੱਥੇ ਲੱਗੀ ਆ ਤੇ ਲੱਗੀ ਰਹਿਣ ਦੇ ਹੈ ਵੱਡਾ ਫਰਕ ਹੈ ਜੀ ਧੰਨਵਾਦ ਜੀ ਧੰਨਵਾਦ ਦੀਪ ਰਾਜ ਵੀਰੇ ਸ਼ੇਅਰ ਹੀ ਕਰ ਦਿਆ ਕਰੋ ਆਪਾਂ ਨੂੰ ਤਾਂ ਇੰਨਾ ਹੀ ਬਹੁਤ ਆ ਗੁਰਦੁਆਰਾ ਟਲਦੀਆਣਾ ਸਾਹਿਬ ਪੂਰੀ ਦੁਨੀਆ ਭਰ ਦੇ ਵਿੱਚ ਪ੍ਰਸਿੱਧ ਸ਼ੇਅਰ ਹੀ ਕਰ ਦਿਆ ਕਰੋ ਬਸ ਬਈ ਉਹੀ ਮਾਣ ਸਨਮਾਨ ਆਪਣੇ ਲਈ ਆਪਣੇ 9 ਨੰਬਰ ਰਾਏਕੋਟ ਦੇ ਤੇ ਪਰਲੇ ਪਾਸੇ ਵਾਲੇ ਖਾਤਾ ਜਵਾਨਖੇੜ ਦੀ ਟੀਮ ਦਾ ਜਿਹੜਾ ਨਹੀਂ ਖੁੱਲਿਆ ਮੇਰੇ ਮਿੱਤਰੋ ਹੱਦਾਂ ਸਰਹੱਦਾਂ ਤੋਂ ਟੀਮ ਜਿਹੜੀ ਆਈ ਹੈ ਪਰ ਦਵਾਨਖੇੜ ਵਾਲੇ ਸ਼ੇਅਰ ਹੀ ਕਰ ਰਿਹਾ ਕਰੋ ਉਹੀ ਮਾਣ ਸਨਮਾਨ ਆਪਣੇ ਲਈ ਦਾ ਬਈ ਲਿਆ ਚੱਲਦੇ ਟਾਈਮ ਦੇ ਵਿੱਚ ਬੜੀ ਵੱਡੀ ਮੰਗ ਆ ਵੀ ਢਾਬਾ ਵਾਲਾ ਸ਼ੇਰੂ ਸਾਡੇ ਪੁੱਜਣਾ ਚਾਹੀਦਾ ਹੈ ਪਰ ਮਿੱਤਰਾਂ 'ਚ ਆਇਆ ਵੀ ਹੈ ਤੇ ਲੋਕਾਂ ਨੂੰ ਜੇ ਕੁਝ ਕਰਕੇ ਰਾਣਾ ਦਿਖਾਇਆ ਤੇ ਗੱਲ ਨਹੀਂ ਬਣਨੀ ਹੈ ਔਰ ਨੰਬਰ ਕੋਈ ਨਾ ਕੋਈ ਦੇ ਜੋੜਨਾ ਪੈਣਾ ਆਪਣੀ ਟੀਮ ਦੇ ਲਈ ਹੈ ਲੈ ਵੀ 2-7 ਇਧਰਲੇ ਪਾਸੇ ਔਰ ਨੰਬਰ ਤੀਜੇ ਦੇ ਲਈ ਹੈ ਮੁੰਡੇ ਫੇਰ ਟਰਾਈ ਜਿਹੜੀ ਕਰ ਰਹੇ ਨੇ ਖੇਡ ਦੇ ਮੈਦਾਨ ਦੇ ਵਿੱਚ ਕਿਹੜਾ ਖਿਡਾਰੀ ਸਫਲ ਹੁੰਦਾ ਹੈ ਤੇ ਕਿਹੜੇ ਖਿਡਾਰੀ ਨੇ ਮੇਰੇ ਮਿੱਤਰੋ ਕੋਈ ਨਾ ਕੋਈ ਵੱਖਰੀ ਤਕਨੀਕ ਦੇ ਨਾਲ ਨੰਬਰ ਜੋੜਨਾ ਹੈ ਇਹ ਤੇ ਟਾਈਮ ਦੱਸੂਗਾ ਬਈਏ ਆਪਦਾ ਚੌਂਟੀ ਟਰਾਈ ਕਰਦਾ ਹੈ ਵੀ ਮੁੱਛ ਨੂੰ ਮਰੋੜਾ ਦੇ ਕੇ ਨਿਕਲਾ ਗਲੀ ਚ ਜਦੋਂ ਤੇ ਰੋਬ ਚੱਕ ਉੱਤੇ ਤੁੱਕਣਾ ਹੈ ਚੜਦਾ ਤੇ ਕੀਦੀ ਹੈ ਮਜਾਲ ਕਿਹੜਾ ਟੱਪ ਜੂਗਾ ਰਾਹ ਬਈ ਗੁੱਸਾ ਜੱਟ ਦਾ ਹਵਾ ਨਾਲ ਗੱਲਾਂ ਕਰਦਾ ਉਹ ਟਾਈਮ ਆਉਣ ਦੇ ਰੱਕਾਂ ਤੇ ਪਤਾ ਲੱਗ ਜੂ ਨੀ ਕਿਵੇਂ ਕਿੱਥੇ ਪੈਣ ਕੁੰਡੀਆਂ ਤੇ ਤੇਰੇ ਯਾਰ ਚ ਵੀ ਗੱਲ ਕੋਈ ਹੋਊਗੀ ਹੈ ਐਵੇਂ ਧਾਰੀ ਗੱਲਾਂ 3-7 ਹੋ ਗਏ ਵੀਰੇ 3-7 ਜੀ ਚ ਵੀ ਗੱਲ ਕੋਈ ਹੈ ਹੋਊਗੀ ਹੈ ਐਵੇਂ ਧਾਰੀ ਗੱਲਾਂ ਹੁੰਦੀਆਂ ਗੱਲਾਂ ਐਵੇਂ ਨਹੀਂ ਹੁੰਦੀਆਂ ਯੂਪੀ ਵਾਲੇ ਮੁੰਡਿਆਂ ਦੀਆਂ ਵੀ ਹੈ ਪਰ ਇਹਨਾਂ ਨੂੰ ਰੋਕਣਾ ਪੈਣਾ ਰਾਜਸੁਰ ਵਾਲਿਓ ਜੇ ਇੱਕ ਅੱਧਾ ਪੁਆਇੰਟ ਹੋਰ ਜੋੜਗੇ ਨਾ ਤੇ ਫਿਰ ਇਹਨਾਂ ਨੂੰ ਰੋਕਣਾ ਬਹੁਤ 3-7 ਹੋ ਗਏ ਵੀਰੇ ਕੋਈ ਚੱਕਰ ਨਹੀਂ ਦੀਪ ਵੀਰੇ ਧੰਨਵਾਦ ਜੀ ਪਤਾ ਹੈ ਲੈ ਵੀ ਸੋਨੀ 3 ਹੋ ਗਏ 3-7 ਹੁਣ ਤਾਂ ਚਾਹੀਦੀ ਹੁਣ ਸਭ ਚਾਹੀਦੀ ਉਧਰ ਰਾਏਕੋਟ ਵਾਲੇ ਮੁੰਡੇ ਧੰਨ ਧੰਨ ਕਰਾਈ ਆਉਂਦੇ ਆ ਲੀਡ ਲਾ ਕੇ ਕਾਫੀ ਦਵਾਨ ਖੇਡੇ ਨੂੰ ਸ਼ੇਰ ਦੂਰ ਲੈ ਵੀ ਸ਼ੇਰੂ ਤੋਸਲਾ ਭੈੜਾ ਪਰ ਰਾਏਕੋਟ ਵਾਲੇ ਬੱਲੇ ਬੱਲੇ ਕਰਵਾ ਰਹੇ ਆ ਵੀ ਢਾਪਾ ਲੰਬੀ ਦੂਰੀ ਤੈਅ ਕਰਕੇ ਆਏ ਆ ਚਰਤੇ ਹੁੰਦੇ ਆ ਕਹਿੰਦੇ ਅਜੇ ਫਾਜ਼ਿਲਕਾ ਅਬੋਹਰ ਪਾਕਿਸਤਾਨ ਦੇ ਬਾਰਡਰ ਦੇ ਏਰੀਏ ਦੇ ਮੁੰਡੇ ਆਏ ਆ ਪਰ ਬੱਲੇ ਬੱਲੇ ਰਾਏਕੋਟ ਵਾਲੇ ਕਿਤੇ ਬਨਸਾਈਡਰ ਕਰੀ ਤੁਰੇ ਆਉਂਦੇ ਆ ਮੁੰਡੇ
ਸੂਰਜ ਚੜੇ ਦੇ ਨੇ ਦੋਨੇ ਟੀਮ ਵਾਲੇ ਧੁੱਪ ਦੇ ਖੜੁਖੜੇ ਆ ਵੀ ਧੁੱਪੇ ਉਸੇ ਮੈਚ ਚੜਾ ਦੇਣੇ ਆ ਮੁੰਡੇ ਕਹਿੰਦੇ ਬੱਲੇ ਬੱਲੇ ਕਰਵਾਈ ਤੁਰੇ ਹੁੰਦੇ ਆ ਹਲੇ ਤੱਕ ਸਾਈਡਾਂ ਚੇਂਜ ਨੀ ਹੋਈਆਂ ਮੈਚ ਬੜਾ ਚੋਟੀ ਦਾ ਲੱਗਿਆ ਹੋਇਆ ਸਾਰੇ ਤਾਂ ਪੇਜ ਕਹਿੰਦੇ ਵਰਤ ਲਏ ਆ ਦੋਵੇਂ ਟੀਮਾਂ ਨੇ ਪਰ ਨੰਬਰ ਹਿੱਲ ਨੀ ਰਹੇ ਨੰਬਰ ਐਨ ਹਿੱਲੇ ਨੀ ਕਿਸੇ ਪਾਸੇ ਚਰਚੇ ਵੱਡਿਆ ਮੈਚ ਕਹਿੰਦੇ ਦੋ ਨੰਬਰ ਗਰਾਊਂਡ ਦੇ ਵਿੱਚ ਬੜਾ ਤਕੜਾ ਲੱਗ ਗਿਆ ਔਰ ਤਿੰਨ ਤੇ ਸੱਤ ਦੀ ਕਹਿੰਦੇ ਵੱਡੀ ਟੱਕਰ ਆ ਉਧਰਲੇ ਪਾਸੇ ਵੀ ਮੁੰਡੇ ਮੇਰੇ ਮਿੱਤਰੋ ਜਿੱਤਾਂ ਹਾਰਾਂ ਦੇ ਲਈ ਜੂਝ ਰਹੇ ਨੇ ਆ ਵੀ ਦੀਵਾਨ ਖੇੜੇ ਵਾਲਿਆ ਕਹਿੰਦੇ ਢਾਬਾ ਵਾਲੇ ਸ਼ੇਰੂ ਨੂੰ ਵੀ ਮਿੱਤਰਾ ਗੱਲਬਾਤ ਵੱਡੀ ਆ ਵੱਡੀ ਟੀਮ ਬਣ ਕੇ ਆਈ ਹੈ ਪਰ ਜਿਹੜੇ ਹਿਸਾਬ ਦੇ ਨਾਲ ਮੈਚ ਲੱਗਿਆ ਪਿਆ ਹੈ ਤੇ ਮੈਨੂੰ ਲੱਗਦਾ ਵੀ ਹੈ ਥੋੜੇ ਟਾਈਮ ਦੀ ਜਿਹੜੀ ਗੱਲਬਾਤ ਬਾਕੀ ਰਹਿ ਗਈ ਹੈ ਇਦੋਂ ਬਾਅਦ ਤੇ ਕੰਮ ਢਾਬਾ ਵਾਲਿਆ ਸਮਾਪਤੀ ਵਾਲੀ ਆ ਆਹ ਨੰਬਰ ਕੋਈ ਨਾ ਕੋਈ ਜੋੜ ਦੇ ਮਿੱਤਰਾ ਜੇ ਕਿਤੇ ਇੱਥੋਂ ਗੱਡੀਆਂ ਮੁੜ ਗਈਆਂ ਨਾ ਹੁਣ ਤੇ ਨਾ ਉਹ ਵੇਲਾ ਨਾ ਉਹ ਵੇਲਾ ਉਹ ਮਿੱਤਰਾ ਗੱਲਬਾਤ ਨੀ ਟਿਕਾਣੀ ਲੱਗਣੀ ਹੈ ਨੰਬਰ ਜੁੜ ਗਿਆ ਮੈਨੂੰ ਲੱਗਦਾ ਪਹਿਲਾਂ ਉਧਰ ਇੱਕ ਦਸ ਵੱਡਾ ਫਰਕ ਹੈ ਇੱਕ ਨੰਬਰ ਹੈ ਜਿਹੜਾ ਮੈਂ ਟੱਕ ਰਿਹਾ ਦੀਵਾਨ ਖੇਡ ਦੀ ਟੀਮ ਦਾ ਔਰ 10 ਨੰਬਰ ਜਿਹੜੇ ਰਾਏਕੋਟ ਦੀ ਟੀਮ ਦੇ ਨੇ ਹਾਂਜੀ ਹਾਂਜੀ ਦਲਜੀਤ ਚਾਹਲ ਜੰਗਲੀ ਕੀ ਵਾਲਾ ਜੀ ਬਈ ਜਿਹੜਾ ਇੱਥੇ ਮੈਚ ਹੋਇਆ ਉਹੀ ਲਾਈ ਹੁੰਦੇ ਆਪਾਂ ਆਓ ਸਾਹਮਣੇ ਢਾਬਾ ਵਾਲਾ ਸ਼ੇਰੂ ਕੋਸ਼ਿਸ਼ ਤੇ ਸ਼ੇਰੂ ਤੋਂ ਰਾਏਕੋਟ ਦੀ ਲੀਡ ਚੜ ਗਈ ਉਧਰ ਵੀਰੇ ਤੇ ਪਈ ਵਾਲੀ ਲਾਟੀ ਹੋਣੀ ਆ ਆ ਮੁੰਡੇ ਦੇ ਆ ਰਗ ਰਗ ਦੇ ਭੀਤੀ ਦੇ ਆ ਇਹ ਮੁੰਡੇ ਜਿਹੜੇ ਭੇਟ ਪਾਈ ਫਿਰਦੇ ਆ ਵੀ ਇੱਥੇ ਕੋਈ ਨਾ ਕਿਸੇ ਲਈ ਮਰਦਾ ਜੀ ਆ ਹਰ ਕੋਈ ਆਪਣੇ ਲਈ ਕਰਦਾ ਜੀ ਆ ਉਹੀ ਢਾਉਂਦਾ ਲਾਂਕਾ ਦਿਲ ਦੀ ਨੂੰ ਜਿਹੜਾ ਭੇਤੀ ਹੁੰਦਾ ਘੜਦਾ ਜੀ ਆ ਮੁੰਡੇ ਇੱਕ ਦੂਜੇ ਦੇ ਭੇਤੀ ਨੇ ਆ ਪਰ ਦੋ ਨੰਬਰ ਗੁੱਡ ਮਾਰਨਿੰਗ ਜੀ ਗੁੱਡ ਮਾਰਨਿੰਗ ਹਾਲੇ ਕਹਾਣੀ ਬਹੁਤ ਦੂਰ ਜਾ ਕੇ ਖਤਮ ਹੋਣੀ ਹੈ ਦੋ ਨੰਬਰ ਗਰਾਊਂਡ ਦੇ ਵਿੱਚ ਮੈਚ ਟਾਪ ਦਾ ਖੇਡਿਆ ਜਾ ਰਿਹਾ ਹੈ ਦੋਨਾਂ ਟੀਮਾਂ ਦੇ ਦਰਮਿਆਨ ਇੱਕ ਫਸਮੀ ਟੱਕਰ ਹੈ ਮੇਰੇ ਮਿੱਤਰੋ ਤਿੰਨ ਤੇ ਸੱਤ ਦਾ ਮੁਕਾਬਲਾ ਜਿਹੜਾ ਆਪਾਂ ਤੱਕ ਰਹੇ ਹਾਂ ਮੇਰੇ ਮਿੱਤਰੋ ਇਧਰਲੇ ਪਾਸੇ ਆਓ ਕਹਿੰਦੇ ਚੌਂਟੀ ਤੇ ਜੱਸੇ ਦਾ ਮੁਕਾਬਲਾ ਜੱਸੀ ਤੇ ਕਹਿੰਦੇ ਆਓ ਸ਼ਾਸਤਰੀ ਦੀ ਟੱਕਰ ਹੈ ਤੇ ਬੰਟੀ ਦਾ ਮੁਕਾਬਲਾ ਕਹਿੰਦੇ ਲਵ ਕੁਛ ਨਾਲ ਹੈ ਮੇਰੇ ਮਿੱਤਰੋ ਪਰ ਭੂਰਿਆ ਕਲਾਕਾਰੀ ਕੋਈ ਦਿਖਾਈ ਨਹੀਂ ਹੈ ਆਓ ਫੜਦੇ ਕੋਈ ਆਉਂਦੀ ਜਾਂਦੀ ਬਾਲ ਮਿੱਤਰ ਗੱਲ ਜਿਹੜੀ ਹੈ ਨੇੜੇ ਤੇੜੇ ਲੱਗ ਜੂਗੀ ਹੈ ਤਿੰਨ ਤੇ ਸੱਤ ਦੀ ਟੱਕਰ ਹੈ ਸਿਰੇ ਦਾ ਮੈਚ ਖੇਡਿਆ ਜਾ ਰਿਹਾ ਹੈ ਸ਼ੇਰੇ ਪੰਜਾਬ ਫੈਡਰੇਸ਼ਨ ਵਾਲੀਬਾਲ ਕੱਚੀ ਲਾਈਵ ਪੇਜ ਦੇ ਜ਼ਰੀਏ ਦੁਨੀਆ ਮੈਚਾਂ ਨਾਲ ਜੁੜੀ ਹੋਈ ਹੈ ਦੁਨੀਆ ਜੁੜੀ ਰਹੀ ਆ ਵੀ ਮੈਚ ਕਹਿੰਦਾ ਇੱਕਾਂ ਦਾ ਖੇਡਿਆ ਜਾ ਰਿਹਾ ਅੱਗੇ ਨਿਕਲ ਰਹੀ ਆ ਚਰਚੇ ਵੱਡੇ ਆ ਮੁੰਡਿਆਂ ਨੇ ਕਹਿੰਦੇ ਵੀ ਬਾਲ ਦੀ ਭੁਮੀਰੀ ਵੱਟ ਰੱਖੀ ਆ ਕਦੇ ਇੱਧਰ ਤੇ ਕਦੇ ਉੱਧਰ ਥੱਲੇ ਟਿਕਣ ਨੀ ਦਿੰਦੇ ਐਂ ਕਹਿ ਦਈਏ ਵੀ ਫਸ ਗਈ ਜਾਨ ਕੜਕੀ ਇੱਧਰ ਹੈ ਜੂ ਵੇਗਣ ਵਿੱਚ ਕੰਨਾ ਸ਼ਾਮ ਹਮਰਾ ਜੇ ਤੂੰ ਇੱਥੋਂ ਨਿਕਲੇ ਫੇਰ ਮੈਂ ਤੈਨੂੰ ਮੰਨਾ ਪੁਆਇੰਟ ਟੁੱਟ ਨਹੀਂ ਰਹੇ ਦੋਵੇਂ ਟੀਮਾਂ ਦਾ ਜ਼ੋਰ ਲੱਗਿਆ ਹੋਇਆ ਜਵਾਨੀ ਭੂਕਣੇ ਦੇ ਵਿੱਚ ਫਸ ਗਈ ਆ ਚਰਚੇ ਵੱਡੇ ਆ ਵੀ ਕੀ ਹੁੰਦਾ ਕੱਲ ਸਮੇਂ ਦੇ ਆ ਪਰ ਕਦੇ ਕਮਾਲ ਬੱਲੇ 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 ਮੁੰਡੇ ਨੇ ਕਰ ਦਿੱਤੀ ਆ ਵਾਹ ਯੂਪੀ ਵਾਲੇ ਆ ਇੱਕ ਵਧੀਆ ਵੱਲ ਮੋੜੀ ਆ ਮੁੰਡੇ ਨੇ ਕਹਿੰਦੇ ਤਕੜੀ ਡਿਫੈਂਸ ਦਿਖਾਈ ਹੈ ਲੈ ਵੀ ਰਾਜਸਰ ਵਾਲੇ ਆ ਕੁਝ ਕਰਨਾ ਭੈੜਾ ਹੈ ਨੰਬਰ 7 ਤੇ ਅੱਧਾ ਪੌਣਾ ਘੰਟਾ ਹੋ ਗਿਆ ਉੱਠੀ ਖੜ ਗਏ ਨੰਬਰ 7 ਤੇ ਹੀ ਫੜ ਗਏ 3-7 ਆ ਵੀਰੇ 3-7 3 ਯੂਪੀ 7 ਰਾਜਸਰ ਹੋਈ ਨੀ ਨੰਬਰ ਤੋੜਨਾ ਭੈਣਾ ਨੌਜਵਾਨ 7 ਤੇ ਜਾ ਕੇ ਐਨ ਨੰਬਰ ਖੜ ਗਏ ਆ ਲੈ ਵੀ ਇੱਧਰ ਸ਼ੇਰੂ ਤੈਨੂੰ ਵੀ ਇੱਕ ਨੰਬਰ ਗਰਾਊਂਡ ਦੇ ਵਿੱਚ ਨੌਜਵਾਨ ਆ ਢਾਬਾ ਵਾਲਿਆ ਕਲਾੜ ਕਰਕੇ ਦਿਖਾਉਣੀ ਭੈੜੀ ਆ ਦੁਨੀਆ ਕਹਿ ਰਹੀ ਹੈ ਵੀ ਮੈਚ ਰਾਏਕੋਟ ਦੀ ਟੀਮ ਆ ਤੱਪੀ ਤੁਰੀ ਆਉਂਦੀਆਂ ਬ੍ਰੇਕਾਂ ਲਵਾਉਣੀਆਂ ਪੈਣੀਆਂ ਨੇ ਢਾਬਾ ਵਾਲਿਆ ਪੱਟ ਦੂਰ ਦੀਆਂ ਹੁਣ ਤੇ ਤੁਰੇ ਵੀ ਦੁਪਹਿਰ ਤੱਕ ਪਹੁੰਚੋਗੇ ਪਿੰਡ ਬੜੀ ਦੂਰ ਆ ਪਿੰਡ ਬੜੀ ਦੂਰ ਆ ਨੌਜਵਾਨ ਕੁਝ ਕਰਕੇ ਦਿਖਾਉਣਾ ਪੈਣਾ ਹੈ ਪਰ ਇੱਧਰ ਦੋ ਨੰਬਰ ਗਰਾਊਂਡ ਦੇ ਵਿੱਚ ਬਾਲ ਹਲੇ ਚੱਲੀ ਜਾਂਦੀ ਆ ਲੰਬੇ ਸਮੇਂ ਬਾਅਦ ਕਿਤੇ ਚੇਂਜ ਹੁੰਦੀ ਹੈ ਮੇਰੀ ਵੀਰਿਓ ਦੁਨੀਆ ਟਿਕੀ ਬੈਠੀ ਆ ਵੀ ਮੁੰਡਿਆਂ ਨੇ ਆ ਮੈਚ ਨੇ ਕਹਿੰਦੇ ਸਾਰਿਆਂ ਦੇ ਦੁੱਖ ਤੋੜ ਦਿੰਦੇ ਆ ਲੈ ਵੀ ਚੌਂਟੀ ਐਲ ਈ ਡੀ ਲੱਗੀ ਹੋਈ ਆ ਜੇ ਚੱਟਾ ਇੱਥੋਂ ਮੈਚ ਦਾ ਨੇ ਤੇ
और मेरे मित्रों नेटमैन कच्ची दे विच टीम दी रीढ़ दी हड्डी मन्नी जांदे ने और सामने मेहनत भी बड़ी है मुंडिया की है सब तो वध जोर नेट वाले चोबरां दा लगदा है ते सामने कमाल जिहड़ी होई पई है तीन ते सत दा मुकाबला ग्राउंड नंबर दो दे विच है लावी तरसेम प्रधान एक नंबर ग्राउंड दा लेखा जोखा दस मित्रा वाह वे तेरे हैंडलां नहीं होई सां तेरियां कमाल जिहड़ी करी पई है और सामने दुनिया कहिंदे दयाल होई पई है मोटिया किन्ने हो गए नंबर मोटू पतलू किन्ने हो गए ठीक है जी 11 ते एक बड़ा फर्क है 11 नंबर ने रायकोट दे और सवा लाख है जी दवान खेड़े दा और इधर दे पासे 4-7 हो गए मेरे 4-7 जी ने कमाल करती है नंबर चौथा जोड़ देता है चौथा हो गया ना चेंज हो गया सोनी 4-7 नंबर कहते चौथा जोड़ दिता है पहली राज सर दस्या सुई सत ते खड़ गई यार सुई सत ते खड़ गई ਤੱਤੀ ਐਲਡੀ ਲੱਗੀ ਆ ਤੇ ਪਈਏ ਵਾਲਿਆ ਵੀ ਸਾਰਣ ਸਾਹ ਨਹੀਂ ਰਲਦਾ ਉਹ ਟੱਕ ਤੇ ਕਰਦ ਕੱਢੀ ਤੁਰਿਆ ਉਹਦਾ ਨੰਬਰ ਕਦੇ 4 ਕਰ ਦਿੰਦੇ ਆ ਐਨ ਨੰਬਰ ਕਦੇ 4 ਕਰ ਦਿੰਦੇ ਆ ਕਮਾਵਲ ਕਦੇ ਹੋਈ ਪਈ ਆ ਉਧਰ ਢਾਪ ਵਾਲਿਆ ਕੁਝ ਕਰਨਾ ਪੈਣਾ ਹਲੇ ਤੇ ਇੱਕ ਹੀ ਨੰਬਰ ਆ ਢਾਪ ਵਾਲਿਆ ਨੰਬਰ ਇੱਕ ਹੀ ਆ ਜੋਰ ਲਾਉਣਾ ਪੈਣਾ ਕਲਾਕਾਰੀ ਦਿਖਾਉਣੀ ਪੈਣੀ ਆ ਵੀ ਸ਼ੇਰੂ ਆਇਆ ਪਤਾ ਲੱਗੇ ਨੇ ਅਮਦਪੁਰ ਦੀ ਖੇਡ ਗਰਾਊਂਡ ਉੱਤੇ ਆ ਜਾ ਪਰ ਇਧਰ 2 ਨੰਬਰ ਦੀ ਗੱਲ ਆ ਲੈ ਵੀ ਰਾਜਸਰ ਵਾਲਿਆ ਕੱਲ 7 ਤੇ ਖੜ ਗਈ ਬੁੱਢੇ ਲੀਡ ਪੱਟੀ ਤੁਰੇ ਆਉਂਦੇ ਆ ਨੰਬਰ 4 ਜੋਤ ਧਾਲੀ ਵਾਲ ਕੈਨੇਡਾ ਕੀ ਵਾਲਾ ਜੋਤੀ ਵੀਰੇ ਉਧਰ ਜਿੰਨੇ ਵੀ ਭਰਾ ਇਹ ਲਾਸਟ ਕੁਆਟਰ ਚੱਲੀ ਜਾਂਦਾ ਵੀਰੇ ਉਧਰ ਪਹਿਲਾ ਸੈਮੀ ਚੱਲੀ ਜਾਂਦਾ ਸ਼ੇਰੂ ਦਾ ਰੈਕੋਰਡ ਨਾਲ ਰੈਕੋਰਡ ਵਾਲੇ ਮੁੰਡਾ ਦੀ ਲੀਡ ਹੈ 11-1 ਨਾਲ ਆਓ ਬੱਲੇ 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 ਖੇਡ ਦੇ ਲਾਣ ਅੰਦਰ ਬੁੱਢੇ ਕਹਿੰਦੇ ਕਰਾਉਂਦੇ ਹੋਏ ਆਓ ਵਾਹ ਉਹ ਤੇਰੇ ਨਾਲ ਹੋਣਾ ਹੈ 4-7 ਲੱਖ ਕਹਿੰਦੇ ਮੁਕਾਬਲਾ 2 ਨੰਬਰ ਗਰਾਊਂਡ ਦੇ ਵਿੱਚ ਤੇ ਬੱਲੇ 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 ਮੁੰਡਾ ਕਹਿੰਦੇ ਕਰਵਾ ਰਹੇ ਆ ਖੇਡ ਦੇ ਮੈਦਾਨ ਅੰਦਰ ਹਲੇ ਘਿਰੀ ਨਹੀਂ ਬਾਲ ਥੱਲੇ ਤੇ ਬੋਕਰੀ ਤੇ ਪਤਾ ਲੱਗ ਜਾਂਦਾ ਦੁਨੀਆ ਨੇ ਆ ਇਹਨਾਂ ਹੀ ਜੇਤੂ ਸੈਮੀ ਖੇਡੂ ਰਵੀ ਬਹਾਦਰਗੜ੍ਹ ਨਾਵਰੇ ਫਤਿਹਪੁਰ ਨਾਲ ਪਰਜੀ ਪਰ ਸਵਾਦ ਕਹਿੰਦੇ ਬੈਟ ਦਾ ਵੱਜਿਆ ਹੋਇਆ 2 ਨੰਬਰ ਦੇ ਵਿੱਚ ਮੁੰਡਿਆਂ ਨੇ ਪੂਰਾ ਜ਼ੋਰ ਲਾ ਰੱਖਿਆ ਜਿਹੜੀ ਮਰਜੀ ਜਿੱਤੇ ਪਰ ਮੁੰਡਿਆਂ ਨੇ ਕਦੇ ਸਵਾਦ ਵੱਜ ਰੱਖਿਆ ਮੈਚ ਦਾ ਉਹ ਬੱਲੇ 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 5-7 ਹੋ ਗਏ ਵੀਰੇ 5-7 ਜੀ ਲਾਵੀ ਬਈ 5-7 ਹੋ ਗਏ ਯਾਰ ਇੱਕ ਵਾਰੀ ਤਾੜੀ ਦੇ ਮਾਰੋ ਦੋਨੋਂ ਟੀਮਾਂ ਲਈ 5-7 ਦਾ ਮੁਕਾਬਲਾ ਹੈ 5 ਨੰਬਰ ਹੋ ਗਏ ਨੇ ਯੂਪੀ ਸ਼ਾਸਤਰੀ ਦੀ ਟੀਮ ਦੇ ਹੈ ਔਰ 7 ਦੇ ਟੱਕੇ ਜਾਮ ਕਰਦੇ ਆ ਰਾਇਸਰ ਵਾਲਿਆ ਹੱਲ ਕੋਈ ਕਰ ਲਾ ਮੁੰਡਿਆਂ ਦਾ ਔਰ ਨਹੀਂ ਤੇ ਮੈਨੂੰ ਲੱਗਦਾ ਵੀ ਮੁੰਡੇ ਹੌਸਲੇ ਦੇ ਵਿੱਚ ਹੋ ਗਏ ਨੇ ਆ ਮੈਚ ਟੌਪ ਦਾ ਜਿਹੜਾ ਖੇਡਿਆ ਜਾ ਰਿਹਾ 5-7 ਦੀ ਟੱਕਰ ਹੈ ਇੱਧਰ ਰਾਏਕੋਟ ਵਾਲੇ ਜਿੰਦਰ ਨੇ ਮੇਰੇ ਮਿੱਤਰੋ ਆ ਤੇ ਨਾਲ ਗੋਪੀ ਨੇ ਆ ਬਾਲਾਂ ਜਿਹੜੀਆਂ ਸਿਰੇ ਦੀਆਂ ਲਾ ਕੇ ਤੇ ਵੱਡੀ ਲੀਡ ਬਣਾਈ ਹੋਈ ਹੈ ਔਰ ਮੋਟਿਆ ਇੱਕ ਦਾ ਨੰਬਰ ਤੂੰ ਵੀ ਜੋੜ ਆਹ ਤੇਰੇ ਤੇ ਵੀ ਕੱਲੀ ਕੱਲੀ ਆਖਾ ਵੀ ਆਹ ਮੁੰਡੇ ਨੇ ਕਮਾਲ ਕਰ ਦੇਣੀ ਹੈ ਲਓ ਮੈਣੀ ਨੇ ਮੇਰੇ ਮਿੱਤਰੋ ਕਮਾਲ ਦਾ ਨੰਬਰ ਜੋੜਿਆ ਇੱਕ ਟੈਕਨੀਕਲ ਪੁਆਇੰਟ ਕਿੰਨੇ ਹੋ ਗਏ ਵੀਰੇ ਇੱਧਰ ਕੁਆਟਰ ਵੀਰੇ 11 ਠੀਕ ਹੈ ਜੀ ਉੱਥੇ ਆ ਜਾ ਮੈਂ ਤੇਰੀ ਗੋਦੀ ਚੜੀ ਉਹ ਕੁਰਸੀ ਲੈ ਲਾ ਉਹਦੇ ਪਈ ਵੇਲੀ ਪਈ ਆ ਉਹ ਆ ਦੇ ਕੁਰਸੀ ਆ ਜਾ ਕੁਰਸੀ ਆ ਚੱਕ ਲੈ ਓਏ ਚੱਲੇ ਜਿੰਦਰ ਦਾ ਮੈਚ ਉਧਰ ਸ਼ੇਰੂ ਨਾਲ ਚੱਲੀ ਜਾਂਦਾ ਵੀਰੇ ਦਵਾਨ ਖੇਡਣਾ ਜਿੰਦਰ ਦੀ ਲੀਡ ਹੈ ਛੇ 7 ਹੋ ਗਏ ਵੀਰੇ 6-7 ਜੀ 6-7 ਲੈ ਰਾਜਸਰ ਵਾਲਿਆ ਕੁਝ ਕਰਨਾ ਪੈਣਾ ਨੰਬਰ ਉੱਥੇ ਖੜ ਗਿਆ ਨੰਬਰ ਉੱਥੇ ਖੜ ਗਿਆ ਮੁੰਡੇ ਬਰਾਬਰੀ ਤੇ ਆ ਗਏ ਆ ਜੀਰੋ 7 ਤੋਂ ਕਹਿੰਦੇ 6-7 ਤੇ ਆ ਗਏ ਆ ਮੁੰਡੇ
ਬਰਾਬਰੀ ਪਲਕਾਂ ਦੇ ਤੁਰੇ ਆਉਂਦੇ ਆ ਪਲਕਾਂ ਦੇ ਕੜੀ ਤੁਰੇ ਆਉਂਦੇ ਆ ਮੁੰਡੇ ਖਿੱਚੋ ਖਿੱਚੋ ਹਾਈਡ ਚਰਚੇ ਆ ਜੋਰ ਬੜਾ ਲੱਗੇ ਵਾਲੇ ਜਿੱਤਣ ਵਾਲੀ ਸੈਂਪੀ ਵੀ ਖੇਡੇਗੀ ਹਲੇ ਤੇ ਜਿੱਤਣ ਵਾਲੀ ਸੈਂਪੀ ਖੇਡੇਗੀ ਬਾਟਾ ਦੂਰ ਦੀਆ ਹਲੇ ਤੇ ਬਾਟਾ ਦੂਰ ਦੀਆ ਦੂਰ ਉੱਪਰ ਹੈ ਗਰਾਊਂਡ ਦੇ ਅੰਦਰ ਦੋਵਾ ਦੂਰ ਆ ਕੱਪ ਚੱਕਣਾ ਕਿਤੇ ਸੌਖਾ ਪਿਆ ਗਿਆ ਨਿਚੋੜ ਦਿੰਦਾ ਅਗਲਾ ਨਿੰਬੂ ਵਾਂਗੂ ਫੇਰ ਕਹਦੇ ਹੁਣ ਖਿੱਚੋ ਖਿੱਚੋ ਸਕੋਰ 6-7 ਹੋ ਗਏ ਵੀਰੇ 6-7 ਜੀ 6 ਯੂਪੀ 7 ਰਹਿ ਸਰ 0-7 ਤੋਂ ਲੀਡ ਪੱਟੀ ਆ ਯੂਪੀ ਵਾਲਿਆਂ ਨੇ ਬਈ ਚਰਚੇ ਵੱਡੇ ਆ ਉਧਰ ਇੱਕ ਨੰਬਰ ਗਰਾਊਂਡ ਦੇ ਵਿੱਚ ਵੀ ਲੱਗੀ ਨੌਜਵਾਨਾਂ ਰਾਏਕੋਟ ਦੀ ਟੀਮ ਨੇ ਲੀਡ ਬਣਾ ਰੱਖੀ ਆ ਵਾਲਿਆ ਦੁਨੀਆਂ ਬੈਠੀ ਆ ਤੈਨੂੰ ਤੱਕਦੀ ਆ ਲੀਡ ਤੋੜਨੀ ਪੈਣੀ ਆ ਢੱਪ ਵਾਲਿਆ ਲੀਡ ਬਾਕੀ ਬਾਕੀ ਪੱਟਣੀ ਪੈਣੀ ਆ ਪਾਣੀ ਸਿਰੋਂ ਲੰਘ ਰਾਏਕੋਟ ਦਾ ਸ਼ੇਰੂ ਨਾ ਚੱਲੀ ਜਾਂਦਾ ਵੀਰੇ ਰਾਏਕੋਟ ਦੀ ਲੀਡ ਰਾਏਕੋਟ ਵੱਡੀ ਕੀਤੀ ਆ ਪਰ ਸਰਵਿਸ ਚੇਂਜ 7-6 ਲਵੀ ਲੰਬੇ ਸਮੇਂ ਬਾਅਦ ਚੇਂਜ ਆਈ ਆ ਕੁਝ ਕਰਨਾ ਪੈਣਾ ਜੱਸਿਆ ਕੁਝ ਲਾਈਵ ਹੈ ਨੀ ਉਹ ਗਰਾਊਂਡ ਚ ਵੀਰੇ ਨੀਂਦ ਚੋ ਜਾਗੇ ਵੀ ਕੁਝ ਹੋਇਆ ਨਿਆਮਤਪੁਰ ਦੀ ਗਰਾਊਂਡ ਦੇ ਅੰਦਰ ਹਾਂਜੀ ਹਾਂਜੀ ਜੋਤ ਵੀਰੇ ਸਵੇਰੇ ਅੱਜ ਨੈਟਵਰਕ ਹੈ ਨੀ ਸੀ ਇਹ ਹਰ ਰੈਸ ਵਾਲੀ ਤੋਂ 8-6 12-2 ਦੇ ਨਾਲ ਪੱਟੀ ਲੀਡ ਕਹਿੰਦੇ ਰੈਕੋਰਡ ਦੀ ਟੀਮ ਦੇ ਕੋਲ ਕੁਝ ਕਰਨਾ ਪੈਣਾ ਕੁਝ ਜਗਪਾਲ ਘੂੜੇ ਹੋਣਾ ਦੇ ਪਿੰਡਾਂ ਵੱਲ ਦੀ ਟੀਮ ਜਿਹੜੀ ਆਈ ਹੋਈ ਹੈ ਵੱਡਾ ਮਾਣ ਕਰਦੇ ਆ ਚੰਨੀ ਖੇੜੇ ਹੋਣੀ ਹੈ ਜੇ ਅੱਜ ਫਾਈਨਲ ਜਿੱਤਦੀ ਆ ਰਾਏਕੋਟ ਦੀ ਟੀਮ ਤੇ ਰੁਪਈਆ ਜਿਹੜਾ 10,000 ਦਿੱਤਾ ਜਾਣਾ ਹੈ ਵੱਡੇ ਮਾਣ ਹੋਣਗੇ ਆ 8-6 ਦੀ ਟੱਕਰ ਆ ਮੇਰੇ ਮਿੱਤਰੋ ਲੈ ਵੀ ਕਲਾਲੇ ਵਾਲਿਆ ਅੜਕ ਅੜਕ ਕੇ ਡਿੱਗਦਾ ਉਹ ਤੈਨੂੰ ਨਸ਼ਾ ਜਵਾਨੀ ਦਾ ਇਹ ਸਾਹਮਣੇ ਰਾਏਸਰ ਦੇ ਜੱਸੇ ਨੇ ਨੰਬਰ 9 ਜੋੜਨ ਦੇ ਲਈ ਟਰਾਈ ਤੇ ਕੀਤੀ ਹੈ ਪਰ 9 ਨੰਬਰ ਵੀ ਧੱਕੇ ਨਾਲ ਹੀ ਜੋੜਨਾ ਪੈਣਾ ਹੈ ਇੱਕ ਅੱਧੀ ਬਾਲ ਇਹਨਾਂ ਦੇ ਆਓ ਗੋਡਿਆਂ ਮੋਢਿਆਂ ਨੂੰ ਸਿੱਧੀ ਕਰਨੀ ਪੈਣੀ ਆ ਰਾਏਸਰ ਵਾਲਿਆ ਇਹਨਾਂ ਤਾਨਿਆਂ ਦੇਣਾ ਨਹੀਂ ਮੁੰਡੇ ਯੂਪੀ ਵਾਲਿਆਂ ਦਾ ਡਿਫੈਂਸ ਵੀ ਬੜਾ ਪੱਕਾ ਔਰ ਬੜਾ ਮੰਨਿਆ ਪਰ ਮੰਨਿਆ ਹੈ ਮੈਚ ਟੌਪ ਦਾ 8-6 ਦਾ ਮੇਰੇ ਮਿੱਤਰੋਂ ਮੁਕਾਬਲਾ ਹੈ 2 ਪੁਆਇੰਟਾਂ ਦਾ ਜਿਹੜਾ ਫਰਕ ਹੈ ਵੀ 1-1 2 ਹੁੰਦੇ ਨੇ ਆਹ 1-1 11 ਵੀ ਹੈ ਤੇ ਮਹਿਫਲ ਮਾੜੀ ਆ ਮਿੱਤਰੋ ਵਿਗੜੇ ਹੋਏ ਯਾਰਾਂ ਦੀ ਹੈ ਆਹ ਠਰਕੀ ਨੀ ਚੰਗਾ ਲੱਗਦਾ ਪਿਓ ਆ ਜੋ ਧੀਆਂ ਦਾ ਤੇ ਬਹੁਤਾ ਚਿਰ ਢਿੱਡ ਨੀ ਪਾਲਦਾ
करते हो जिया का रख के बनेरे उत्ते कसीदा नहीं मंजा हुए चक में जे बंदे तो पासा ही कीता चंगा हुए लै भी नौ सी हो गए ਸਾਈਡਾਂ ਨਹੀਂ ਚੇਂਜ ਹੋਣਗੀਆਂ ਬਾਈ 17 ਦਾ ਹੀ ਹੈ ਜੀ 19 ਦਾ 19 ਦਾ 19 ਦਾ ਫੇਰ ਤਾਂ ਠੀਕ ਆ ਐ ਤੇ ਚੜਤੇ ਵੱਡਿਆ ਚੜਤੇ ਵਾਟਾ ਹੋਰ ਦੂਰ ਦੀ ਹੋ ਗਈ ਹੈ ਕਿਸੇ ਗੱਲ ਵਾਲੇ ਤੇ ਵੱਡਦਾ ਉੜਤੇ ਆ ਫਿਰ ਚੜਤੇ ਵੱਡਿਆ ਬੁੱਢਿਆ ਨੇ ਕਿਤੇ ਕਮਾਲ ਕਰ ਦਿੱਤੀ ਆ ਚੇ ਲਓ ਚੇ ਐ ਤੇ ਸਪੀਡ ਵਧਾਉਣੀ ਪੈਣੀ ਆ ਮੈਚ ਦੀ इधर लग्या कोई पॉइंट जी रायकोट का जी 12 तो ही है 13 तो ਕਿਵੇਂ ਕੀ ਹੋ ਗਿਆ ਬਾਂਟੀ ਦੱਸੋ ਜੀ ਦੋ ਨੰਬਰ ਪਾਣੀ ਮੁੱਕ ਗਿਆ ਫਿਲਟਰ ਵਾਲਾ ਯਾਰ ਰੌਲਾ ਤਾਂ ਉਹ ਹੀ ਪੁੱਛੀ ਮੜਾ ਜਿਹਾ ਭਰਾ ਬਣ ਕੇ ਮੇਰੀ ਬੇਨਤੀ ਹੈ ਜੀ ਪਾਣੀ ਮੰਗਾ ਦੇ ਬਾਈ ਸਟੇਜ ਤੋਂ ਭੇਜ ਦੋ ਪਾਣੀ ਮੇਰਾ ਵੀਰੋ ਥੋੜਾ ਪਾਣੀ ਚ ਕੱਢ ਕੋਈ ਖਰਾਬੀ ਹੈ ਜੇ ਬੋਤਲ ਵਾਲਾ ਪਿਆ ਭਰਾ ਬਣ ਕੇ ਉਹ ਭੇਜ ਦੀ ਆਪਾਂ ਦੂਜਾ ਖਰਾਬ ਹੈ ਬੋਤਲਾਂ ਪਈਆਂ ਨੇ ਭੇਜ ਦੀਏ ਜੀ ਦੋ ਨੰਬਰ ਗਰਾਊਂਡ ਦੇ ਵਿੱਚ ਸਾਫ ਜਿਹਾ ਪਾਣੀ ਲਿਆ ਦੀਏ ਭਰਾ ਬਣ ਕੇ ਭੈਣ ਦੇ ਜਰ ਉਹਦਾ ਹਰ ਉਪਰੇ ਜਾਂ ਦਿੱਤੋ ਕਿ ਨਹੀਂ ਪੀ ਉਪਲਿੰਗੜਾ ਕਰ ਦਾਂਗੇ ਕਰ ਦਾਂਗੇ ਹੋਰ ਕੀ ਆ ਪਾਣੀ ਕਰਕੇ ਸਪਰੇ ਕਰਨੀ ਆ ਲੈ ਵੀ ਸਾਫ ਜਿਹਾ ਪਾਣੀ ਪਹੁੰਚਦਾ ਕਰ ਦਈਏ ਦੋ ਨੰਬਰ ਗਰਾਊਂਡ 'ਚ ਟੈਂਕੀ ਉਹਦਾ ਵਧੀਆ ਨਹੀਂ ਬਿਮਾਰ ਹੋਣ ਵਾਲਾ ਕੰਮ ਹੈ ਟੈਂਕੀ ਉਹਦਾ ਤਾਂ ਕੈਂਪਰ ਮੁੱਕ ਗਏ ਉਹ ਇੱਕ ਨੰਬਰ ਦੇ ਵਿੱਚ ਵੀ ਕਹਿੰਦੇ ਗਰਦ ਕੱਢ ਰਹੀ ਆ ਠੀਕ ਵੀ ਚੇਂਜ ਹੋ ਗਈ ਜਾਂ ਨੰਬਰ ਜੁੜਿਆ 15 ਹੋ ਗਏ 14 ਹੋ ਗਏ ਆ 17 ਦਾ ਮੈਚ ਆ ਬਾਈ ਚੜ੍ਹਤੇ ਵੱਡੇ ਅੰਮ੍ਰਿਤ ਵੇਲਾ ਹੋ ਗਿਆ 4:15 ਵੱਜ ਗਏ ਆ ਗੋਪੀ ਜੀ ਤੁਹਾਨੂੰ ਵੀ ਕੱਢਣੀ ਆ ਜੀ 4:15 ਦਾ ਟਾਈਮ ਹੋ ਗਿਆ ਚੜ੍ਹਤੇ ਵੱਡੇ ਆ ਉਧਰ ਨੰਬਰ ਕਹਿੰਦੇ 14 ਕਰ ਗਈ ਆ ਰਾਏਗੁੜ ਦੀ ਟੀਮ ਹੈਲੋ ਇੱਕ ਨੰਬਰ ਦੇ ਵਿੱਚ ਵੀ ਮੇਰੀ ਵੀਡੀਓ ਉਹਨੇ ਕਰਦ ਕੱਢੀ ਕਹਿੰਦੇ ਤੁਰੀ ਆਉਂਦੇ ਆ ਆ ਤੋਂ ਬਾਅਦ
ਸੁੱਟਣ ਲੱਗਿਆ ਪਰ ਅਲੇ ਸਿੰਗਲ ਹੈਡ ਦੀ ਮਾਰੀ ਜੀ ਲਓ ਸਾਈਡਾਂ ਜਿਹੜੀਆਂ ਤੇਜ਼ ਆ ਮੇਰੇ ਮਿੱਤਰੋ ਕਮਾਲ ਹੋਈ ਪਈ ਆ ਦਸ ਨੰਬਰ ਦੇ ਰਾਜਸਰ ਦੇ ਔਰ ਛੇ ਨੰਬਰ ਜਿਹੜੇ ਯੂਪੀ ਸ਼ਾਸਤਰੀ ਦੀ ਟੀਮ ਦੇ ਆ ਚਾਰਾਂ ਪੁਆਇੰਟਾਂ ਦਾ ਇੱਕ ਵਾਰ ਜਿਹੜਾ ਫਿਰ ਤੋਂ ਫਰਕ ਪੈ ਗਿਆ ਮੇਰੇ ਮਿੱਤਰੋ ਵੀ ਜਦੋਂ ਸੱਚ ਪਤਾ ਲੱਗਾ ਪਛਤਾਵੇਗਾ ਜ਼ਰੂਰ ਆਓ ਪਿੰਡ ਭਗਤ ਭਾਈ ਕੇ ਫੇਰਾ ਪਾਵੇਗਾ ਜ਼ਰੂਰ ਬੇਪੁਰੀ ਉਦੋਂ ਤਾਂ ਸਿਵੇ ਦੀ ਭੋਰਾ ਖਾਕ ਵੀ ਨਹੀਂ ਰਹਿਣੀ ਹੈ ਹੁਣ ਛੱਡ ਵੀ ਦੇ ਖੇੜਾ ਮੇਰੀ ਜਾਨ ਤੇ ਨਹੀਂ ਲੈਣੀ ਹੈ ਆ ਮੁੰਡਿਆਂ ਦਾ ਜ਼ੋਰ ਹੱਦੋਂ ਵੱਧ ਲੱਗਿਆ ਪਿਆ ਹੈ ਤੇ ਜੋਗਾ ਕਹਿੰਦਾ ਸਿੰਗਲ ਹੈਂਡ ਹਾਲੇ ਜੇ ਲੱਗੇ ਤੇ ਨਜ਼ਾਰਾ ਹੀ ਫੇਰ ਆਉਣਾ ਹੈ ਦਸ ਤੇ ਛੇ ਦੀ ਟੱਕਰ ਹੈ ਚਾਰਾਂ ਪੁਆਇੰਟਾਂ ਦਾ ਫਰਕ ਹੈ ਦਸ ਏ ਤੋਂ ਸਾਈਡਾਂ ਚੇਂਜ ਆਵਰੇ ਦਸ ਏ ਤੋਂ ਚੇਂਜ ਤੇ ਉਹਨੂੰ ਆਪਣੇ ਸਵਾਦ ਦੀ ਪਈ ਹੈ ਮੇਰੇ ਮਿੱਤਰੋ ਜੋਗਾ ਐਨ ਮੁੰਡਾ ਕਹਿੰਦੇ ਕਮਾਲ ਕਰੀ ਤੁਰਿਆ ਆਉਂਦਾ ਹੈ ਲੈ ਵੀ ਦਸ ਤੇ ਛੇ ਆ ਨਾ ਜੋਗੇ ਜਾਂ ਸੱਤ ਨੇ ਮੇਰਾ ਵੀ ਦੱਸੋ ਪੁੱਛ ਕੇ ਤੇਜ ਕਰਤੀ ਆ ਗੇਮ ਵੀ ਹੁਣ ਇਧਰੋਂ ਸਵਾਰੀ ਦੌੜਾ ਬੁੱਢਿਆਂ ਨੇ ਗੇਮ ਕਹਿੰਦੇ ਤੇਜ ਕਰ ਦਿੱਤੀ ਆ ਲੈ ਵੀ ਛੋਟੀ ਸਪੀਡ ਤੇ ਪੈਰ ਧਰ ਦਿੱਤਾ ਮੁੰਡਿਆਂ ਨੇ ਵਾਪਸੀ ਕਰਨੀ ਪੈਣੀ ਆ ਗਰਾਊਂਡ ਦੇ ਵਿੱਚ ਆਓ ਬੱਲੇ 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 ਦੱਸਿਆ ਵੀ ਹੁਣ ਸਪੀਡ ਤੇ ਪੈਰ ਧਰ ਲਿਆ ਰਾਜਸਰ ਵਾਲੇ ਕਹਿੰਦੇ ਵੀ ਇੱਕ ਸਿਰਾ ਟਾਈਮ ਦੇ ਨਾਲ ਕਰ ਹੀ ਦੇਣਾ ਵੀ ਸਮਾਂ ਬਹੁਤ ਹੋ ਗਿਆ ਵੀ ਸਮਾਂ ਵੱਡਾ ਹੋ ਗਿਆ ਮੈਚ ਝੜਦੇ ਨੂੰ ਮੁੰਡਿਆਂ ਨੇ ਕਹਿੰਦੇ ਸਪੀਡ ਫੜ ਲਈ ਆ ਪਾਲ ਕਹਿੰਦੇ ਉਹਨਾਂ ਦੀ ਗੋਲੀ ਨਾਲ ਦੋਨੇ ਪਾਸਿਓਂ ਚੱਲ ਰਹੀ ਆ ਆਓ ਬੱਲੇ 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 ਐਨ ਕਹਿੰਦੇ ਮੁੰਡੇ ਕਰਵਾਈ ਤੁਰੇ ਆਉਂਦੇ ਆ ਮੁੰਡੇ ਕਹਿੰਦੇ ਬੱਲੇ ਬੱਲੇ ਆਓ ਕਰਾਈ ਕਹਿੰਦੇ ਤੁਰੇ ਆਉਂਦੇ ਆ ਦੋ ਨੰਬਰ ਗਰਾਊਂਡ ਦੇ ਵਿੱਚ ਲੈ ਵੀ ਇੱਧਰ ਸ਼ੇਰੂ ਲੀਡ ਪੱਟਣੀ ਪੈਣੀ ਆ ਇੱਕ ਨੰਬਰ ਗਰਾਊਂਡ ਦੇ ਵਿੱਚ ਬੁੱਢੇ ਰਾਏਕੋਟ ਵਾਲੇ ਫਾਈਨਲ ਵੱਲ ਨੂੰ ਵੱਧਦੇ ਨਜ਼ਰ ਆ ਰਹੇ ਆ ਆਓ ਬੱਲੇ ਬੱਲੇ ਕਹਿੰਦੇ ਹੁੰਦੀ ਹੋਈ ਖੇਡ ਮੈਦਾਨ ਦੇ ਅੰਦਰ ਲੱਗਿਆ ਹੋਇਆ ਜ਼ੋਰ ਮੇਰੇ ਵੀਰੋ ਕਹਿੰਦੇ ਖਿਡਾਰੀਆਂ ਦਾ ਮੁੰਡਿਆਂ ਨੇ ਕਹਿੰਦੇ ਕਮਾਲ ਕਰ ਦਿੱਤੀ ਹੈ ਐਨ ਕਹਿੰਦੇ ਮੈਚ ਤਗੜੇ ਖੇਡੇ ਗਏ ਆ ਪਰ ਆਹ ਮੈਚ ਸਭ ਤੋਂ ਹੀ ਤਗੜਾ ਲੱਗੇ ਆ ਦੋਨੇ ਟੀਮਾਂ ਦੇ ਖਿਡਾਰੀਆਂ ਦਾ ਕਹਿੰਦੇ ਪੂਰਾ ਜ਼ੋਰ ਲੱਗਿਆ ਹੋਇਆ ਆਓ ਭਾਵੇਂ ਤੇਰੇ ਨੌਜਵਾਨ ਆਓ ਬੱਲੇ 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 ਪਰਵਾਰ ਆਊਟ ਦੇ ਫੈਸਲੇ ਤੇ ਛੇ ਦਸ ਦੀ ਕਹਿੰਦੇ ਚੇਂਜ ਹੈ ਛੇ ਦਸ ਦੀ ਕਹਿੰਦੇ ਚੇਂਜ ਹੋ ਗਈ ਹੈ ਔਰ ਜਿਹੜੇ ਰੈਫਰੀ ਸਾਹਿਬ ਬੈਠੇ ਨੇ ਵੀ ਸੋਚਦੇ ਹੋਣਗੇ ਵੀ ਪੁੱਠਾ ਪੰਗਾ ਲੈ ਲੈ ਜੱਟੀਏ ਐਵੇਂ ਲੋਕ ਦੇ ਸਿੰਘਾਂ ਨੂੰ ਹੱਥ ਪਾ ਕੇ ਚਾਹ ਪਾਣੀ ਆ ਗਿਆ ਜੀ ਤੁਹਾਡੇ ਕੋਲ ਸ਼ੁਕਰੀਆ ਜੀ ਬਹੁਤ ਧੰਨਵਾਦ ਮਿਹਰਬਾਨੀ ਹੈ ਜਿਹੜੇ ਭਰਾਵਾਂ ਨੇ ਸਾਡਾ ਸਾਥ ਦਿੱਤਾ ਹੈ ਚਾਹੇ ਉਹ ਰੈਫਰੀ ਨੇ ਚਾਹੇ ਸਕੂਟਰ ਵੀਰ ਨੇ ਹੈ ਕੱਲੇ ਕੱਲੇ ਭਰਾ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਹੈ ਲਓ ਛੇ ਤੇ ਦਸ ਦੀ ਟੱਕਰ ਹੈ ਮੇਰੇ ਮਿੱਤਰੋ ਚਾਰਾਂ ਪੁਆਇੰਟਾਂ ਦਾ ਫਰਕ ਹੈ ਔਰ ਨੰਬਰ ਜੇ ਸੱਤਵਾਂ ਜੁੜ ਗਿਆ ਤੇ ਕਹਾਣੀ ਜਿਹੜੀ ਮੇਰੇ ਮਿੱਤਰੋ ਫੇਰ ਐਨ ਰੋਮਾਂਚਕ ਜੀ ਸਥਿਤੀ ਵੱਲ ਆ ਜਾਣੀ ਹੈ ਹੁਣ ਜੱਸੀ ਹੈ ਤਕੜਾ ਰਹੀ ਹੈ ਆ ਸਾਰਿਆਂ ਦੀ ਅੱਖ ਯੂਪੀ ਆਇਆਂ ਦੀ ਹੈ ਮੈਨੂੰ ਤੇਰੇ ਤੇ ਲੱਗਦੀ ਹੈ ਪਰ ਸਾਹਮਣੇ ਗਗਨ ਹੈ ਮੁੰਡਾ ਰਾਏਸਰ ਵਾਲਾ ਇਹਦੇ ਨੇੜੇ ਰਹਿਣ ਵਾਲੇ ਨੂੰ ਹੈਂਡਲ ਕਹਿੰਦੇ ਕਿਉਂਕਿ ਸਾਰੀ ਟੀਮ ਨੂੰ ਕੰਟਰੋਲ ਕਰਕੇ ਰੱਖਦਾ ਹੈ ਇਹ ਮੁੰਡੇ ਦਾ ਵੀ ਮੇਰੇ ਮਿੱਤਰੋਂ ਵੱਡਾ ਬੋਲਬਾਲਾ ਹੈ ਲਓ ਦਸ ਤੇ ਛੇ ਇੱਕ ਵਾਰ ਫਿਰ ਤੋਂ ਸਰਬ ਜਿਹੜੀ ਚੀਜ਼ ਹੈ ਉੱਧਰ ਇੱਕ ਨੰਬਰ ਗਰਾਊਂਡ ਤੇ ਵੀ ਹੈ ਬਹੁਤ ਜ਼ੋਰ ਲੱਗਿਆ ਪਿਆ ਟੀਮਾਂ ਦੇ ਖਿਡਾਰੀਆਂ ਦਾ ਇਹ ਵੀ ਕਿੰਨੇ ਕਿੰਨੇ ਹੋ ਗਏ ਯਾਰ ਇੱਧਰ ਨੌਜਵਾਨ ਕਮਾਲ ਕਰ ਦਿੱਤੀ ਆ ਗੁੱਡਿਆਂ ਨੇ ਪੁਆਇੰਟ ਜੁੜ ਗਿਆ ਜੀ ਗਿਆਰਾਂ ਤੇ ਛੇ ਅੱਧੋ ਅੱਧਾ ਫੇਰ ਫਰਕ ਪੈ ਗਿਆ ਗਿਆਰਾਂ ਨੰਬਰ ਨੇ ਰਾਜਸਰ ਦੇ ਔਰ ਛੇ ਨੰਬਰ ਜਿਹੜੇ ਮੈਂ ਤੱਕ ਰਿਹਾ ਇਧਰਲੇ ਪਾਸੇ ਯੂਪੀ ਦੀ ਟੀਮ ਦੇ ਨੇ ਇੱਧਰ 14 ਦੇ 3 ਹੈ ਔਰ 15ਵੇਂ ਨੰਬਰ ਦੇ ਅੱਖ ਹੈ ਇੱਧਰਲੇ ਪਾਸੇ ਰਾਏਕੋਟ ਦੇ ਗੋਪੀ ਵਰਗੇ ਜਿੰਦਰ ਵਰਗੇ ਹੈ ਇੱਧਰ ਕਹਿੰਦੇ ਲਾਡੀ ਵਰਗੇ ਬੜਾ ਜ਼ੋਰ ਲਾ ਰਹੇ ਨੇ ਹੈ ਉੱਧਰ ਰਾਜੂ ਹੈ ਮੁੰਡਾ ਕਹਿੰਦੇ ਦੀਵਾਨ ਖੇਡੇ ਵਾਲਾ ਇੱਕ ਮੰਨਿਆ ਪਰਮੰਨਿਆ ਡਿਫੈਂਸਰ ਹੈ ਪਰ ਗਲਤੀ ਵੱਡੀ ਕਰ ਗਿਆ ਹੈ ਔਰ ਮੈਨੂੰ ਲੱਗਦਾ ਵੀ ਨੰਬਰ ਜਿਹੜਾ 15ਵਾਂ ਜੁੜ ਗਿਆ ਹੈ ਲਾਸਟ ਆ ਗਿਆ ਲਾਸਟ ਨੰਬਰ ਹੈ ਜੀ ਜਿੱਦਾਂ ਹਾਰਾਂ ਦੇ ਫੈਸਲੇ ਨੇ ਹੈ ਇੱਕ ਪੁਆਇੰਟ ਦੀ ਖੇਡ ਜਿਹੜੀ ਬਾਕੀ ਹੈ ਮੁੰਡੇ ਫਾਈਨਲ ਤੋਂ ਇੱਕ ਕਦਮ ਦੀ ਦੂਰੀ 'ਤੇ ਨੇ ਹੈ ਲਓ 11
ਤੋਂ 12 ਕਰਦੇ ਲਈ ਹੈ ਰਾਇਸਰ ਵਾਲੇ ਮੁੰਡੇ ਨੇ ਸਰਬ ਜਿਹੜੀ ਕਰ ਦਿੱਤੀ ਹੈ ਆਓ ਖੇਡ ਦੇ ਮੈਦਾਨ ਦੇ ਵਿੱਚ ਬਾਲ ਓਏ ਜੱਸਿਆ ਸਰਾ ਵਾਲੇ ਅੰਡ ਗੱਲ ਬਾਤ ਪਾਲੀ ਵਾਲੀ ਆ ਤੋਬਾ ਮੁੰਡੇ ਨੇ ਸਿੰਗਲ ਐਂਡ ਦੀ ਬਾਲ ਮਾਰੀ ਆ ਪੁਆਇੰਟ ਪੈ ਗਿਆ ਜੀ 12 ਹੋ ਗਏ ਖੇਡ ਦੇ ਮੈਦਾਨ ਅੰਦਰ ਜਨਰਲ ਹਰਗੀ ਸੀ ਵੀਰੇ ਹਰਗੀ ਸੀ ਜੀ ਉਧਰ ਮੈਚ ਸਮਾਪਤਾ ਰਾਏਕੋਟ ਦੀ ਟੀਮ ਜਿਹੜੀ ਫਾਈਨਲ ਚ ਪਹੁੰਚ ਗਈ ਆ ਬਹੁਤ ਬਹੁਤ ਮੁਬਾਰਕਾਂ ਨੇ ਰਾਏਕੋਟ ਦੀ ਟੀਮ ਜਿਹੜੀ ਫਾਈਨਲ ਚ ਪੁੱਜ ਗਈ ਹੈ ਉਧਰੋਂ ਰਾਏਕੋਟ ਫਾਈਨਲ ਚ ਪਹੁੰਚ ਗਈ ਵੀਰੇ ਸ਼ੇਰੂ ਨੂੰ ਹਰਾ ਕੇ ਦੀਵਾਨ ਖੜੀ ਨੂੰ ਹਰਾ ਕੇ ਵੱਡੀ ਦੂਰੀ ਤੈਅ ਕਰ ਗਿਆ ਅੱਜ ਦੇ ਇਸ ਟੂਰਨਾਮੈਂਟ ਦੇ ਵਿੱਚ ਹਾਜ਼ਰੀ ਭਰੀ ਹੈ ਜਿਲੋ ਧੰਨਵਾਦ ਬਹੁਤ ਬਹੁਤ ਮੁਬਾਰਕਾਂ ਨੇ ਰਾਏਕੋਟ ਵਾਲੇ ਮੁੰਡੇ ਜਿਹੜੇ ਫਾਈਨਲ ਦੇ ਵਿੱਚ ਪਹੁੰਚ ਗਏ ਔਰ ਜੋ ਫਾਈਨਲ ਜਿੱਤਦੇ ਆ ਮੁੰਡੇ ਤੇ 10,000 ਰੁਪਇਆ ਚੰਨੀ ਖੇੜਾ ਸਾਡਾ ਯਾਨੀ ਇਹ ਕੈਂਪਰ ਵਾਲਾ ਪਾ ਲਿਆ ਪਾਣੀ ਕੈਂਪਰ ਵਾਲਾ ਪਾ ਲਿਆ ਤਾਂ ਜਾਣਾ ਵੱਡੇ ਮਾਣ ਕੀਤੇ ਜਾਣਗੇ ਲੈ ਵੀ 12 ਹੋ ਗਏ ਸੋਨੀ 12 ਤੇ 6 ਹੁਣ ਪਿਆ ਦੀ ਪਹਿਲਾਂ ਤਾਂ ਖਰਾਬ ਆ ਸਾਰੀ ਕਹਿੰਦੇ ਉਹ ਵੱਡੀ ਮੁਬਾਰਕਾਂ ਰਾਏਕੋਟ ਦੀ ਟੀਮ ਕਹਿੰਦੇ ਫਾਈਨਲ ਚ ਆ ਗਈ ਹੈ ਜੇ ਫਾਈਨਲ ਜਿੱਤਦੇ ਆ ਤੇ 10,000 ਉੱਪਰੋਂ ਟਿੱਕੀ ਪ੍ਰਾਈਜ਼ ਆ ਕੰਨਾ ਕਹਿੰਦੇ ਕੱਤੀ ਤੇ ਬਣ ਜਾਣੀ ਉਹਨੇ ਕੰਨਾ ਕਹਿੰਦੇ ਬਸ ਕਿਉਂ ਟੈਨਸ਼ਨ ਲੈਣਾ ਪਰ ਫਾਈਨਲ ਖੇਡੇਗੀ ਕਿਹੜੀ ਮੈਨੂੰ ਨਹੀਂ ਪਤਾ ਜੇ ਕਮੈਂਟਰੀ ਅਨਾਉਂਸ ਹੋਵੇ ਫਿਰ ਸੈਲੀ ਆਵੇਗਾ ਫੇਰ ਫੜਾ ਦੇ ਆਇਆ ਕੀ ਕਹਿਣਾ ਦੱਸਦੇ ਦਸਵੇਂ ਰੂਹਾਂ ਲਾਉਣਾ ਕੰਨ ਕਹਿੰਦੇ ਫੇਰ ਹੋਣੀ ਹੈ ਨਾ ਉਹਨਾਂ ਦੀ ਨਹੀਂ ਬਾਈ ਪਣੀ ਹੈ ਬਾਬਾ ਜੀ ਇੱਕ ਮਿੰਟ ਵੀਰ ਸਾਰੀ ਜਾਤੀ ਬੈਠ ਕਰਕੇ ਪਹਿਣਾ ਜੀ ਸੋਨੇ ਪਿੱਛੇ ਪਿੱਛੇ ਖੜ ਦੋ ਤੁਸੀਂ ਹਾਂ ਬਾਬਾ ਜੀ ਨਾ ਫੜ ਯਾਰ ਆਪਣਾ ਉਹ ਮੁੰਡਾ ਗੁਰੀ ਆਉਂਦਾ ਤੂੰ ਕਹਿੰਦਾ ਮੈਂ ਜੱਸੀ ਨਹੀਂ ਠੀਕ ਹੈ ਗੁਰੀ ਰੋਲ ਕਰ ਹਲੋ ਬਾਈ ਮਸ਼ੀਨ ਕਰ ਲਿਆ ਯੂਪੀ ਦੇ 6 ਆ ਇੱਧਰ 12 ਹੋ ਗਏ 12 ਹੋ ਗਏ 12 6 ਹੋ ਗਏ ਵੀਰੇ ਰੈਸਰ ਦੇ 12 ਯੂਪੀ ਦੇ 6 ਬੱਲੇ ਵਾਹ ਨੌਜਵਾਨਾ ਮੁੰਡਾ ਕਗਰ ਕਦੇ ਕਮਾਲ ਕਰ ਰਿਹਾ ਸਮੇਂ ਨੈਟ ਦੇ ਉੱਤੇ ਪਰ ਇੱਧਰ ਬੱਲੇ ਬੱਲੇ ਹੋ ਰਹੀ ਆ ਉਸਤਾਦ ਜੀ ਕੁਝ ਨਾ ਕੁਝ ਕਲਾਕਾਰੀ ਕਰਨੀ ਪੈਣੀ ਆ ਸ਼ਾਸਤਰੀ ਜੀ ਕਦੇ ਹੁੰਦੀ ਹੋਈ ਮੇਰੇ ਵੀਰੋ ਟੀਮਾਂ ਦਾ ਵੱਡਾ ਜ਼ੋਰ ਲੱਗਿਆ ਜਾਂਦੇ ਫੈਸਲੇ ਆਓ 13ਵਾਂ ਨੰਬਰ ਰਾਈਸਰ ਦੀ ਟੀਮ ਕਹਿੰਦੇ ਜੋੜ ਗਈ ਆ ਸਮੇਂ 13 ਨੰਬਰ ਕਰ ਗਈ ਆ ਟੀਮ ਰਾਈਸਰ ਦੀ ਲਾਓ 13 ਤੇ ਕਹਿੰਦੇ 6 ਦੀ ਟੱਕਰਾਂ ਦੀ ਸੌਖੇ ਨਹੀਂ ਉਹ ਯਾਰ ਖੱਟਣੀ ਜਹਾਨ ਦੇ ਆ ਲਾਉਣੇ ਪੈਂਦੇ ਆ ਬਿਆਨੇ ਬੀਬਾ ਜਿੰਦ ਜਾਣਦੇ ਆ ਤੇ ਭੁਗਤਣੇ ਪੈਂਦੇ ਪਰਚੇ ਤੇ ਖਰਚੇ ਆ ਆਓ ਫੇਰ ਜਾ ਕੇ ਮੈਦਾਨਾਂ 'ਚ ਹੁੰਦੇ ਚਰਚੇ ਆ ਖੜਦੀ ਨੀ ਪੁੱਛ ਦੀ ਖੜਾਉਣੀ ਪੈਂਦੀ ਆ ਆਓ ਬੱਲੇ ਬੱਲੇ ਹੁੰਦੀ ਨੀ ਕਰਾਉਣੀ ਪੈਂਦੀ ਆ ਬੱਲੇ ਬੱਲੇ ਹੁੰਦੀ ਨੀ ਕਰਾਉਣੀ ਪੈਂਦੀ ਹੈ ਇੱਧਰ ਬੱਲੇ ਬੱਲੇ ਹੈ ਰਾਇਸਰ ਦੇ ਜੱਸੇ ਨੇ ਕਰਵਾ ਦਿੱਤੀ ਹੈ ਬਾਲਾ ਟੌਪ ਦੀਆਂ ਲਾ ਗਿਆ ਜੋਟੀ ਹੈ ਹੁਣ ਮਿੱਤਰਾ ਵਾਪਸੀ ਜਿਹੜੀ ਕਰਨੀ ਪੈਣੀ ਹੈ ਇੱਕ ਵੱਡਾ ਫਰਕ ਮੇਰੇ ਮਿੱਤਰੋਂ ਪੈ ਚੁੱਕਿਆ ਹੈ 13 ਨੰਬਰ ਦੇ ਰਾਇਸਰ ਦੇ ਹੈ ਔਰ 6 ਦੇ ਚੱਕੇ ਜਿਹੜੇ ਜਾਮ ਕਰੇ ਪਏ ਹੈ ਉਹਨੇ ਖੇਡ ਦੇ ਮੈਦਾਨ ਦੇ ਵਿੱਚ ਜ਼ੋਰ ਜਿਹੜਾ ਲਾ ਰਹੇ ਨੇ ਹੁਣ ਵੇਖਾਂਗੇ 14ਵਾਂ ਜੁੜ ਗਿਆ ਤੇ ਕੰਮ ਜਿਹੜਾ ਨੇੜੇ ਤੇੜੇ ਲੱਗ ਜਾਣਾ ਹੈ ਪਰ ਬਾਲ ਲਾ ਕੇ ਹੈ ਪੁਆਇੰਟ ਤੇ ਫੇਰ ਹੀ ਜੁੜਨਾ ਯੂਪੀ ਵਾਲਿਆ ਏਦਾਂ ਦੇ ਸਾਰੇ ਮੋੜੀ ਆਉਂਦੇ ਆ ਜਿਵੇਂ ਹੁਣ ਮੋੜਨ ਲੱਗ ਪਏ ਹੋ ਪਰ ਕੋਈ ਨਾ ਕੋਈ ਦੇ ਬਾਲ
ਮਿੱਤਰਾਂ ਲਾਉਣੀ ਪੈਣੀ ਹੈ ਫਿਰ ਕਿਤੇ ਜਾ ਕੇ ਜਿੱਤਾਂ ਹਾਰਾਂ ਦੇ ਫੈਸਲੇ ਆ ਉਹ ਨੇੜੇ ਤੇੜੇ ਹੋਣਗੇ ਆਹ ਰਾਏ ਸਰਦਾਰ ਜੱਸਾ ਮੇਰੇ ਮਿੱਤਰੋ ਐਨ ਮੁੰਡਾ ਕੱਲਾ ਹੀ ਕਮਾਲ ਕਰੀ ਤੁਰਿਆ ਆਉਂਦਾ ਵਨਮੈਨ ਆਰਮੀਆ ਹੈ ਬੜਾ ਕਹਿੰਦੇ ਮੁੰਡੇ ਨੇ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ ਪਰ ਵੇਖੋ ਜਿੱਤਾਂ ਹਾਰਾਂ ਕਿਹਦੇ ਹਿੱਸੇ ਆਉਣਗੀਆਂ ਤੇਰਾਂ ਤੇ ਛੇ ਲਓ ਤੇਰਾਂ ਤੇ ਛੇ ਦਾ ਕਹਿੰਦੇ ਮੁਕਾਬਲਾ ਮੇਰੇ ਵੀਰਿਓ ਰਾਜਸਵਰ ਦਾ ਜੱਸਾ ਕਹਿੰਦੇ ਕਮਾਲ ਕਰੀ ਆਉਂਦਾ ਜਾ ਰਿਹਾ ਮੇਰੇ ਵੀਰਿਓ ਉਹਨੇ ਨੇ ਵੱਡੀ ਲੀਡ ਲੈ ਲਈ ਹੈ ਉਧਰ ਸ਼ਾਸਤਰੀ ਆਪ ਕਹਿੰਦੇ ਸੈਂਟਰ ਦੇ ਵਿੱਚ ਆ ਗਏ ਆ ਐਨ ਵੱਡਾ ਤੇਰਵਾ ਕਹਿੰਦੇ ਹਿੱਡ ਵਾਲੀ ਵਾਲਾ ਨੌਜਵਾਨ ਨੂੰ ਪਰ ਬੱਲੇ ਬੱਲੇ ਕਹਿੰਦੇ ਰਾਜਸਵਰ ਦੀ ਟੀਮ ਆਹੋ ਖੱਬਿਆ ਉਹਨੀ ਟਰਾਈ ਕੀਤੀ ਆ ਬੁੱਢੇ ਨੇ ਪਰ ਚਰਚੇ ਕਹਿੰਦੇ ਵੱਡੇ ਆ ਤੇਰਾ ਡੱਬਲ ਆ ਹਾਲੇ ਵੀ ਟੀਮ ਦੁਨੀਆਂ ਨੂੰ ਉਮੀਦ ਆ ਵੀ ਯੂਪੀ ਦੀ ਇੱਥੋਂ ਵੀ ਵਾਪਸੀ ਕਰ ਸਕਦੀ ਹੈ ਵੀ ਇੱਥੋਂ ਵੀ ਸੈਮੀ ਹੋ ਗਿਆ ਰੈਕੋਰਡ ਦੀ ਟੀਮ ਪਹੁੰਚ ਗਈ ਫਾਈਨਲ ਜਬਰੇ ਸ਼ੇਰ ਨੂੰ ਹਰਾ ਕੇ ਲਾਸਟ ਕੁਆਟਰ ਖੇਡਿਆ ਜਾ ਰਹੇ ਆ ਅਭੀ ਆਇਆ ਬਾਈ ਸੈਂਟਰ ਮੇ ਸ਼ਾਸਤਰੀ ਅਭੀ ਆਇਆ ਆਓ ਬੱਲੇ ਬੱਲੇ ਬਾਹ ਤੇਰੇ ਨਾਲ ਆਇਆ ਬਾ ਇਹ ਬੱਲੇ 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 ਇਸ ਮੇਰਾ ਕੌਣ ਸੈੱਟ ਕਰਨਾ ਮੈਦਾਨ ਦੇ ਵਿੱਚ ਜਿਹੜੀ ਕਮਾਲ ਹੋਈ ਪਈ ਆ ਵੀ ਘੜਿਆ ਕਿਨਾਂ ਤੋਂ ਮੈਨੂੰ ਲਾ ਦੇ ਪਾਰਵੇ ਹੈ ਕਿੱਥੇ ਆ ਕੇ ਕਰਮਾਂ ਨੇ ਦਿੱਤੀ ਹਾਰਵੇ ਹੈ ਚੌਦਵਾਂ ਨੰਬਰ ਵੀ ਹੈ ਰਾਜਸਰ ਦੀ ਟੀਮ ਦੇ ਖਾਤੇ ਵਿੱਚ ਜਾ ਜੁੜ ਗਿਆ ਹੈ ਲੈ ਵੀ ਜੁਣਦੀ ਹੈ ਆ ਹੁਣ ਤੱਕ ਦੇ ਮੈਚ ਦਾ ਮੇਰੇ ਮਿੱਤਰੋ ਇੱਕ ਪਾਸੇ ਹੀ ਕਰਿਆ ਪਿਆ ਰਾਜਸਰ ਵਾਲਿਆਂ ਔਰ ਜੇ ਮਿੱਤਰੋ ਇੱਥੋਂ ਚੇਂਜ ਕਰ ਗਏ ਹੈ ਤੇ ਦੋ ਚਾਰ ਪੁਆਇੰਟ ਲਾ ਗਏ ਹੈ ਤੇ ਮੈਚ ਦੇ ਵਿੱਚ ਮੇਰੇ ਮਿੱਤਰੋ ਫੇਰ ਪਹਿਲਾਂ ਦੀ ਤਰ੍ਹਾਂ ਰੋਮਾਂਚ ਬਣ ਜਾਣਾ ਹੈ ਲਓ ਸਾਹਮਣੇ ਪੱਧਰ ਬੰਦ ਪਰ ਜੋੜਨ ਦੇ ਲਈ ਹੈ ਮੁੰਡਿਆਂ ਨੇ ਤਿਆਰੀ ਫੜੀ ਹੋਈ ਹੈ ਔਰ ਵਾਟਰ ਬ੍ਰੇਕ ਜਿਹੜੀ ਹੋਈ ਹੈ 14-6 ਦਾ ਮੁਕਾਬਲਾ ਹੈ ਕਲਿੱਕ ਟੂ ਸੀ ਸਟਾਰਸ ਆ ਗਿਆ ਇਹ ਦੇਖ ਬਸ ਤੋਂ ਕਲਿੱਕ ਕਰਨਾ ਪੜੇਗਾ ਜਾਂ ਨਹੀਂ ਮਸਤ ਮਰ ਗਏ ਇਹ ਸਹੀ ਹੈ ਕੈਨ ਯੂ ਸੀ ਆਲ ਸਟਾਰਸ ਕਮੈਂਟਸ ਇਨ ਸਟ੍ਰੀਮ ਇਨ ਕਲਿੱਕ ਕਰ ਲਿਖੋ ਸੰਕੇਤ ਉੱਤਰ ਅਗਰ ਆਪ ਆਪਣੀ ਕਮੈਂਟ ਕੋ ਪਿਨ ਕਰਨਾ ਚਾਹਤੇ ਹੋ ਸਟਾਰ ਦੀ ਸੈਂਡ ਕਰਨੇ ਪੜੇਗਾ ਬਸ ਪੈਸੇ ਭੇਜਾ ਕੇ ਨਹੀਂ ਆਪਣੀ ਫਿਰ ਉੱਪਰ ਆ ਗਿਆ ਹਾਈਲਾਈਟ ਹੋ ਗਿਆ ਰਹੀ ਕਮੈਂਟ ਉਹਨੇ ਹਾਂਜੀ ਹਾਂਜੀ ਵੀਰੇ ਡੇਢ ਘੰਟੇ ਦੇ ਕਰੀਬ ਹੋ ਗਿਆ ਹੋਣਾ ਚੱਲਦੇ ਨੂੰ ਮੈਚ ਪੁਆਇੰਟ ਬਈ ਮੇਰੇ ਹਿਸਾਬ ਨਾਲ 14-6 ਹੋ ਗਏ ਰੈਸਰ ਦੇ 14 ਹੋ ਗਏ ਸੋਨੀ 14-6 ਹੋ ਗਏ ਵੀਰੇ ਰੈਸਰ 14 ਯੂਪੀ ਸੇ ਲਓ 14-6 ਦਾ ਮੇਰੇ ਵੀਰੇ ਮੁਕਾਬਲਾ ਪੰਦਰਾਂ ਜੀ ਪੰਦਰਾਂ ਹੋ ਗਏ ਜੀ ਪੰਦਰਾਂ ਸੋਨੀ ਭਰਾ ਦੱਸਦਾ ਵੀ 15 ਹੋ ਗਏ ਆ ਕਰਦੇ ਵਧਿਆ ਰੈਫਰੀ ਵੀ ਦੋ ਬਦਲ ਗਏ ਪਰ ਮੈਚ ਮੁੱਕਿਆ ਨੀ ਮੈਚ ਹਾਲੇ ਮੁੱਕਿਆ ਨੀ ਸੋਲਾਂ ਨੰਬਰ ਹੋ ਗਿਆ ਜੀ ਸਮੇਂ ਕਹਿੰਦੇ ਰਾਜਸਰ ਦੀ ਟੀਮ ਦੇ ਯੂਪੀ ਵਾਲੇ ਉਹ
ਬਾਟਾ ਦੂਰ ਦੀਆਂ ਬਾਟਾ ਦੂਰ ਦੀਆਂ ਵਾਪਸੀ ਕਰਨੀ ਪੈਣੀ ਹੈ ਮੈਚ ਦੇ ਵਿੱਚ ਪਿਛੜਦੀ ਨਜ਼ਰ ਆ ਰਹੀ ਹੈ ਉਸ ਵੀ ਯੂਪੀ ਦੀ ਟੀਮ ਬਾਕੀ ਕਮੇਟੀ ਤੋਂ 10,000 ਰੁਪਏ ਲਾਈਵ ਕਰਨਾ ਚਾਹੀਦਾ ਨਾ 70,000 ਸਟਾਰ ਆ ਗਿਆ 40,000 60,000 ਬਣ ਗਿਆ 10,000 ਦਿਹਾੜੀ ਹੁਣ ਤੇ ਕਰਨ ਦੀ ਜੇਤੂ ਰਵੀ ਨਾਲ ਦੂਜਾ ਸੈਮੀ ਵੀਰੇ ਫਤਿਹਪੁਰ ਨਾਲ ਠੀਕ ਹੈ ਜੀ 17-6 ਔਰ ਜਿਹੜੀ ਟੀਮ ਜਿੱਤ ਗਈ ਉਹਦਾ ਸੈਮੀ ਫਾਈਨਲ ਮੈਚ ਖੇਡਿਆ ਜਾਵੇਗਾ ਫਤਿਹਪੁਰ ਦੀ ਟੀਮ ਦੇ ਨਾਲ ਇੱਕ ਦੋ ਪੁਆਇੰਟਾਂ ਦੀ ਖੇਡ ਜਿਹੜੀ ਬਾਕੀ ਹੈ ਮੇਰੇ ਮਿੱਤਰੋ ਔਰ ਜਿੱਤਾਂ ਹਾਰਾਂ ਦੇ ਫੈਸਲੇ ਜਿਹੜੇ ਹੋ ਜਾਣਗੇ ਹੈ ਵੇਖਦੇ ਹਾਂ ਕਿਹੜੀ ਟੀਮ ਨੇ ਜਿੱਤਣਾ ਹੈ ਔਰ ਕਿਹੜੀ ਟੀਮ ਦਾ ਸੈਮੀ ਫਾਈਨਲ ਹੋਵੇਗਾ ਮੇਰੇ ਮਿੱਤਰੋ ਵੱਡੀਆਂ ਸਾਮੀਦਾਂ ਲੋਕਾਂ ਦੀਆਂ ਸੀਗੀਆਂ ਵੀ ਆਹ ਮੈਚ ਬੜਾ ਤਗੜਾ ਹੈ ਔਰ ਸਮਾਂ ਬਹੁਤ ਲੱਗਿਆ ਹੈ ਔਰ ਹਾਲੇ ਵੀ ਫੈਸਲੇ ਜਿਹੜੇ ਬਾਕੀ ਨੇ ਹੈ ਹਾਲੇ ਵੀ ਕੁਝ ਨਹੀਂ ਕਿਹਾ ਜਾ ਸਕਦਾ ਹੈ ਲਾਸਟ ਪੁਆਇੰਟ ਆ ਗਿਆ ਰੈਸਰ ਵਾਲਿਆਂ ਦਾ ਲਾਸਟ ਪੁਆਇੰਟ ਵੀਰੇ ਦੱਸੇ ਦਾ ਜਿੱਤਾਂ ਹਾਰਾਂ ਦੇ ਫੈਸਲੇ ਨੇ ਮੇਰੀ ਬੇਨਤੀ ਹੈ ਜੀ ਸੂਬੇਦਾਰ ਸਰਦਾਰ ਜਸਪਾਲ ਸਿੰਘ ਜੀ ਕਿਰਪਾ ਕਰਕੇ ਸਟੇਜ ਤੇ ਆ ਜਾਣ ਉਧਰ ਕੀ ਪਾ ਲਾ ਬਿਲਕੁਲ ਬਿਲਕੁਲ ਵੀਰੇ ਲੱਡੂ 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 ਆਊਟ ਬਾਲ ਫੈਸਲੇ 6-18 ਸਰਵ ਚੇਂਜ ਆਏ 6-18 ਆਓ ਬੱਲੇ ਬੱਲੇ ਕਹਿੰਦੇ ਕਰਾਉਂਦੇ ਇਹ ਖਿਡਾਰੀ ਮੇਰੇ ਵੀਡੀਓ 6-18 ਕਹਿੰਦੀ ਜੇ ਇੱਥੋਂ ਲੀਡ ਪੱਟ ਗਏ ਜੋ ਟੀ ਤੇ ਚੜਦੇ ਵੱਡੇ ਉੜ ਗਏ ਜੇ ਇੱਥੋਂ ਲੀਡ ਪੱਟ ਗਏ ਤੇ ਚੜਦੇ ਪਰ ਵਾਹ ਉਹ ਚੁੱਸਿਆ ਨਹੀਂ ਉੜੀਸਾ ਸਰਵ ਖੇਡ ਚੇਂਜ ਲੈ ਲਈ ਖਿਡਾਰੀ ਨੇ ਲਾਸਟ ਨੰਬਰ ਹੈ ਜੀ ਸ਼ਾਸਤਰੀ ਕਾ ਹੀ ਚੱਲ ਰਿਹਾ ਮੈਚ ਬਾਈ ਸ਼ਾਸਤਰੀ ਕੇ 6 ਪੁਆਇੰਟ ਹੈ ਜੱਸੇ ਕਾ ਲਾਸਟ ਪੁਆਇੰਟ ਹੈ ਵੀਰੇ ਲਓ ਜੀ ਰੈਸਰ ਦੀ ਟੀਮ ਜਿੱਤ ਚੁੱਕੀ ਹੈ ਜੀ ਦੂਜਾ ਸੈਮੀਫਾਈਨਲ ਮੈਚ ਰਵੀ ਵਰਸੇ ਜੱਸੇ ਦਾ ਹੋਣਾ ਜੀ ਨੈਕਸਟ ਮੈਚ ਕਾਫੀ ਲੰਬਾ ਮੈਚ ਲੱਗਿਆ ਰੈਸਟ ਲੈਣੀ ਹੈ ਜੀ 7 ਮਿੰਟਾਂ ਦੀ 10 ਮਿੰਟਾਂ ਦੀ ਰੈਸਟ ਆ ਉਸ ਤੋਂ ਬਾਅਦ ਮੈਚ ਹੋਣਾ ਰੈਸਰ ਤੇ ਫਤਿਹਪੁਰ ਫਤਿਹਪੁਰ ਤੇ ਰਵੀ ਬਹਾਦਰਗੜ ਦੇ ਨਾਲ ਸੈਮੀ ਖੇਡਿਆ ਜਾਵੇਗਾ 10 ਮਿੰਟ ਦੀ ਰੈਸਟ ਹੋਵੇਗੀ ਉਸ ਤੋਂ ਬਾਅਦ ਸੈਮੀ ਮੈਚ ਹੋਵੇਗਾ ਜੀ ਪਤਾ ਲੱਗ ਜੂਣਾ ਹੈ ਨਾ ਕੀ ਹੋ ਗਿਆ ਕੰਮ ਲਾਈਵ ਕੱਟ ਕੇ ਕਰਦੇ ਆ ਵੀਰੇ 10 ਮਿੰਟ ਮੈਚ ਨਹੀਂ ਚੱਲਣਾ ਜੀ ਪਹਿਲਾ ਸੈਮੀ ਆਪਣੇ ਕੋਲੇ ਹੋ ਗਿਆ ਰੈਕੋਰਡ ਦੀ ਟੀਮ ਫਾਈਨਲ 'ਚ ਪਹੁੰਚ ਗਈ ਲਾਈਵ ਕੱਟ ਕੇ ਕਰਦੇ ਆ ਜੀ ਮਿਲਦੇ ਆ ਦੂਜੇ ਸੈਮੀਫਾਈਨਲ 'ਚ ਰਵੀ ਤੇ ਜੱਸੇ ਦੀ ਟੱਕਰ ਆ ਜੀ ਕੱਟ ਕੇ ਕਰਦੇ ਆ ਵੀਰੇ 10 ਮਿੰਟ ਅਜੇ ਨਹੀਂ ਚੱਲਣਾ ਲਾਈਵ ਨਹੀਂ ਚਲੋ ਹੁਣੀ ਚਲਾ ਦਿੰਦੇ ਹਾਂ ਕੱਟ ਕੇ ਆਪਾਂ ਕੋਈ ਚੱਕਰ ਨਹੀਂ ਕੱਟ ਕੇ ਚਲਾਉਣਾ ਲਾਈਵ ਵੀਰੇ ਥੋੜ੍ਹਾ ਜਿਹਾ ਮੈਂ ਚੇਂਜ ਕਰੀ ਆ ਕੁਛ ਫੇਸਬੁੱਕ ਦੇ ਸੈਟਿੰਗ ਕਰੀ ਆ ਉਹ ਦੇਖਣੀ ਆ ਵੀ ਹੋ ਗਈ ਜਾਂ ਨਹੀਂ ਹੋਈ ਵੀਰੇ 17 ਵਾਲੀ ਕਰੀ ਆ ਸੈਟਿੰਗ ਆਪਾਂ ਓਕੇ ਜੀ